ओने संगदी संगदी आख्या करे इजहार मोहब्बत दा। मैं कहता नैनू पढ़ ले तू इकरार मोहब्बत दा। ओ हसे ओ दे हसे ना जग सोना लगदा है, और उस दी मेरा होना भी ना होना लगदा है। ओ दी चुप च भी एक वादा एक सार मोहब्बत दा। मैं कहता नैनू पढ़ ले तू इकरार मोहब्बत दा। ओने संगदी संगदी आख्या करे इजहार मोहब्बत दा। मैं कहता नैनू पढ़ ले तू इकरार मोहब्बत दा। ओने संगदी संगदी आख्या। सत श्री अकाल, मैं रुपिंदर संधू, तुहाडा सारिआं दा स्वागत है प्रोग्राम मुहब्बतनामा 'च। जदों दो जीआं दा रिश्ता तय हुंदा है तां परिवार वाले बहुत कुछ देखदे ने। रिश्ता करन वेले रुतबा देखिआ जांदा है, खानदान वेखे जांदे ने, पर रिश्ता निभाउण वाले ओह दो जी हुंदे ने जिन्हां दे जुड़न नाल कहा जांदा है कि दो परिवार जुड़दे ने। तो इस रिश्ते निभाउण वेले जदों ये सोचा जाए कि असी इक्को गड्डी दे दो पहिए आ, इक्को बराबर दा बोझ लैके असी चलना है, तो एक दूजे दे नाल नाल चलना है, फिर उस वक्त एक दूजे की मुहब्बत नूं जिन्नी शिद्दत नाल कबूलिया जाता है उन्नी ही शिद्दत नाल उसकी नाराजगी नूं भी कई बार कबूलना पैंदा है। तो इहो जिहे ही रिश्ते फिर लोगों लई कहानियां बनते हैं, लोगों लई उम्मीदां बनते हैं। एवें दा एक रिश्ता लैके फिर तो अज हाजिर हाँ। तो वो रिश्ते निभाउण वाले ने प्रसिद्ध लोक गायिका जसविंदर बराड़ जी ते उन्हां दे जीवन साथी रणजीत सिंह सिद्धू जी। अज आपां उन्हां दी जिंदगी बारे गल करांगे। जेकर तुसीं उन्हां दे प्रोफेशन नूं लैके जुड़ियों हुईआं गल्लां बातां सुनना चाहुंदे हो तां इसे चैनल दे उप्पर गुरदीप गरेवाल हुणां वल्लों कीती इंटरव्यू तुसीं वेख सकदे हो। पर अज दी इस इंटरव्यू दे विच आपां सिर्फ उन्हां दे परिवार बारे, उन्हां दी जिंदगी बारे, उन्हां दे जीवन साथी बारे गल्लां करांगे। उन्हां दा स्वागत करदे हां। सत श्री अकाल मैम। सत श्री अकाल भाजी। सत श्री अकाल पिंडर जी। सत श्री अकाल। बहुत सारिया इंटरव्यूज तुहाडियां देखियां ने अज तक, पर मैनू माण महसूस हो रहा कि दोवां जीआं नूं अज मैं लोकां नूं मिलवा रही हाँ क्योंकि तुसीं दस्सिया कहिंदे भाजी नाल पहलां भी तुहाडी इक गल्लबात कदी पेश होई होणी आ, पर बहुत थोड़ा मौका मिले उन्हां नूं गल्लबात। हाँ जी, वो इंटरव्यू अजकल चल रही है कनेडा तो लश्कारा टीवी वालिया ने की सी। वो है 10-11 साल मतलब पुरानी है, पर उन्होंने यूट्यूब पर हूँ चढ़ाई है। तो उदो मेरा ख्याल दो शब्द इन्होंने बोले ने। हाँ जी, देखो हुण तक बहुत सारिया हस्तियों नूं पेश किया, कदी ना लत्तां कंबियां ने ना हथ कंबे ने, तो मैं लगता तुहाडा सच्ची तुहाडा औरा इदां दा है कि गल करते वक्त बहुत सोचना पैंदा है ना, क्योंकि असी कई बार स्टूडियो तुहाडियां गल्लां करदे हुंदे आ तो प्रीत मैम कहिंदे हुंदे ने कि जसविंदर भुआ जी बहुत टिका के गल करदे ने, है ना। नहीं, इन्ना नहीं मैनू पता, ये तुसी नोट करदे हो जां मैनू सुनन वाले जां मैनू प्यार करन वाले ये गल्लां नूं नोट करदे, पर मैं मेरा तरीका बस शुरू तो यही है। ਭਾਜੀ ਜਦੋਂ ਆਪਾਂ ਆਏ ਸੀਗੇ ਤਾਂ ਤੁਸੀਂ ਕਿਹਾ ਸੀਗੇ ਕਿ 20 ਸਾਲ ਦਾ ਅਰਸਾ ਹੋ ਗਿਆ ਤੁਹਾਡੇ ਵਿਆਹ ਨੂੰ, ਹੈ ਨਾ। ਤਾਂ ਮਤਲਬ 20 ਸਾਲ, ਅੱਜ ਤੁਹਾਨੂੰ ਮੌਕਾ ਜ਼ਿਆਦਾ ਦੇਣਾ ਮੈਂ, ਸੌਖਿਆਂ ਲੰਘ ਗਏ ਤੁਹਾਡੇ? ਹਾਂ ਨਹੀਂ, ਮਾੜਾ ਮੋਟਾ ਹੁੰਦਾ ਵੀ, ਖੜਕਾ ਦੜਕਾ ਵੀ ਹੁੰਦਾ, ਪਰ ਸੌਖੇ ਵੀ ਲੰਘੇ ਅਤੇ ਬਹੁਤ ਵਧੀਆ ਵੀ ਕਹਿ ਸਕਦਾ ਮੈਂ, ਬਹੁਤ ਵਧੀਆ ਲੰਘੇ ਜੀ। ਹਾਂਜੀ, ਅਤੇ ਜਦੋਂ ਤੁਸੀਂ ਮਤਲਬ ਆਪਣੇ ਲਈ ਸੋਚਦੇ ਹੁੰਦੇ ਸੀਗੇ, ਇੱਕ ਏਜ ਹੁੰਦੀ ਆ ਜਦੋਂ ਅਸੀਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਨਾ ਵੀ ਮੇਰਾ ਜਦੋਂ ਵਿਆਹ ਹੋਵੇ ਤਾਂ ਮੇਰੇ ਲਈ ਐਵੇਂ ਦੀ ਕੁੜੀ ਹੋਵੇ ਜਾਂ ਮੈਂ ਐਵੇਂ ਦੀ ਕੁੜੀ ਨਾਲ ਨਿਭਾ ਸਕਦਾ, ਤਾਂ ਕੀ ਸੋਚਦੇ ਸੀ ਤੁਸੀਂ ਵਿਆਹ ਤੋਂ ਪਹਿਲਾਂ? ਮੈਂ ਵਿਆਹ ਤੋਂ ਪਹਿਲਾਂ ਇਹ ਬਾਹਲਾ ਤਾਂ ਨਹੀਂ ਡੀਪਲੀ ਸੋਚਦਾ ਸੀਗਾ ਜੀ, ਪਰ ਅਸੀਂ ਤੁਹਾਨੂੰ ਇਹ ਦੱਸਦਾ ਮੈਂ ਜੀ, ਪਹਿਲਾਂ ਪਰਿਵਾਰ ਇੱਕ ਦੂਜੇ ਨੂੰ ਜਾਣਦੇ ਸੀ ਅਤੇ ਪਾਪੇ ਦੇ ਮਤਲਬ ਪਾਪਾ ਜੀ ਦੋਸਤ ਸੀਗੇ, ਮਿਲਵਰਤਨ ਸੀਗਾ ਪੂਰਾ। ਪਰ ਉਹਦੇ ਆਉਂਦੇ ਦੇਖਿਆ ਜਦੋਂ ਮਤਲਬ ਇਹਨਾਂ ਦੇ ਜਦੋਂ ਵਿਆਹ ਦੀ ਗੱਲ ਚੱਲੀ ਉਦੋਂ ਫਿਰ ਮੈਂ ਜ਼ਰੂਰ ਕਹਿਤਾ ਸੀਗਾ ਜੀ, ਪਹਿਲਾਂ ਹੀ ਕਹਿਤਾ ਸੀ ਕਿ ਮੈਂ ਵੀ ਹੁਣ ਕਹੀ ਦਿਓ ਜੀ, ਮੁੜ ਕੇ ਫਿਰ ਕਿਤੇ ਰਹਿ ਨਾ ਜਾਵੇ ਜੀ, ਬਾਜੀ ਹੱਥ 'ਚ ਜਾਣ ਲੱਗੀ ਸੀ, ਬਾਜੀ ਹੱਥ 'ਚ ਜਾਣ ਲੱਗੀ ਸੀ ਜੀ। ਪਰ ਦੇਖਿਆ ਪਹਿਲਾਂ ਹੀ ਸੀਗਾ ਜੀ, ਵੀ ਸਾਰੇ ਘਰ 'ਚ ਨਿਪੁੰਨ ਵਗੈਰਾ ਸਾਰਾ ਦੇਖਿਆ ਸੀ,
ਤੇ ਬਾਲਾ ਡੀਪਲੀ ਨਹੀਂ ਸੋਚਿਆ ਸੀਗਾ ਜੀ ਤੇ ਹੌਲੀ ਹੌਲੀ ਜੋ ਸੋਚਿਆ ਸੀ ਉਹ ਵੱਧ ਕੇ ਮਿਲਿਆ ਜੀ ਮਤਲਬ ਸਾਡੇ ਵਿਆਹ ਨੂੰ ਤੁਸੀਂ ਇਹ ਕਹਿ ਸਕਦੇ ਹੋ ਨਾ ਅਰੇਂਜ ਮੈਰਿਜ ਨਾ ਲਵ ਮੈਰਿਜ ਜਿਵੇਂ ਵੀ ਦੋ ਪੰਥ ਹੀ ਕਾਫੀ ਦੇਰ ਤੁਰਦੇ ਰਹਿੰਦੇ ਆ ਦੋ ਪਰਿਵਾਰ ਇੱਕ ਦੂਜੇ ਨਾਲ ਤੁਰਦੇ ਰਹਿੰਦੇ ਆ ਉਹ ਤੁਰਨ 'ਚ ਸ਼ਾਇਦ ਸਿੱਧੂ ਸਾਹਿਬ ਨੂੰ ਲੱਗਿਆ ਹੋਣਾ ਵੀ ਯਾਰ ਮੇਰੀ ਬਿਹਤਰੀਨ ਜੀਵਨ ਸਾਥੀ ਬਣ ਸਕਦੀ ਹੈ ਅਤੇ ਮੈਂ ਵੀ ਉਸ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦੀ ਹਾਂ ਵੀ ਮੈਨੂੰ ਇਸ ਕਾਬਿਲ ਸਮਝਿਆ ਇਹ ਕਾਬਲੀਅਤ ਵੀ ਪਰਮਾਤਮਾ ਹੀ ਬਖਸ਼ਦਾ ਵੀ ਇੱਕ ਔਫਰ ਆਉਣੀ ਇੱਕ ਪਰਿਵਾਰ ਵੱਲੋਂ ਵੀ ਜੀ ਨਹੀਂ ਸਾਨੂੰ ਤੁਹਾਡੀ ਕੁੜੀ ਪਸੰਦ ਹੈ ਸਾਨੂੰ ਪਰਫੈਕਟ ਹੈ ਵੀ ਜੋ ਚੀਜ਼ ਬਸ ਇਹਦਾ ਰਿਸ਼ਤਾ ਕਿਤੇ ਹੋਰ ਨਹੀਂ ਕਰਨਾ ਅਤੇ ਦੇਖੋ ਫਿਰ ਝੱਟ ਮੰਗਣੀ ਪੱਟ ਵਿਆਹ ਹੀ ਹੋਇਆ ਸੀ ਜੀ ਸਿੱਧੂ ਸਾਹਿਬ ਨੇ ਦੱਸਿਆ ਵੀ ਸਾਡੇ ਦੋਨੇ ਪਰਿਵਾਰ ਇੱਕ ਦੂਜੇ ਨੂੰ ਮੇਰੇ ਪਾਪਾ ਤੇ ਇਹਨਾਂ ਦੇ ਪਾਪਾ ਕਾਫੀ ਅੱਛੇ ਦੋਸਤ ਸੀਗੇ ਮੇਲ ਜੋਲ ਵੀ ਕਾਫੀ ਸੀਗਾ ਤੇ ਇਹ ਮੈਨੂੰ ਮੈਡਮ ਕਹਿੰਦੇ ਹੁੰਦੇ ਸੀ ਜੇ ਮਤਲਬ ਕਦੇ ਬ੍ਰਦਰ ਮੇਰੇ ਨਾਲ ਪ੍ਰੋਗਰਾਮਾਂ 'ਤੇ ਜਾਂਦੇ ਹੁੰਦੇ ਸੀ ਉਹਨਾਂ ਨੂੰ ਕੋਈ ਕੰਮ ਹੋ ਜਾਂਦਾ ਜਾਂ ਕੋਈ ਪ੍ਰੋਬਲਮ ਹੁੰਦੀ ਫਿਰ ਸਿੱਧੂ ਸਾਹਿਬ ਗੱਡੀ ਲੈ ਕੇ ਆਉਂਦੇ ਮੈਂ ਪੱਪੂ ਹੀ ਕਹਿੰਦੀ ਸੀ ਅਤੇ ਇਹਨਾਂ ਨੇ ਮੈਨੂੰ ਮੈਡਮ ਕਹਿਣਾ ਮੈਂ ਪੱਪੂ ਕਹਿਣਾ ਕਿਉਂਕਿ ਉਦੋਂ ਕਿਹੜਾ ਪਤਾ ਸੀ ਵੀ ਅਸੀਂ ਜੀਵਨ ਸਾਥੀ ਬਣਨਾ ਜਾਂ ਪਰਮਾਤਮਾ ਨੇ ਸਾਡੇ ਹੀ ਸੰਯੋਗ ਲਿਖੇ ਹੋਏ ਨੇ ਅਤੇ ਮੈਂ ਕਹਿਣਾ ਪੱਪੂ ਅੱਜ ਗੱਡੀ ਤੂੰ ਲੈ ਕੇ ਜਾਏਗਾ ਕਹਿਣਾ ਮੈਡਮ ਕੋਈ ਨਹੀਂ ਸੀ ਹੈ ਨਾ ਅਤੇ ਮੈਨੂੰ ਨਹੀਂ ਪਤਾ ਸੀ ਵੀ ਗੱਡੀ ਲਿਜਾਉਂਦੇ ਲਿਜਾਉਂਦੇ ਘਰ ਅਪ ਡਾਊਨ ਕਰਦੇ ਕਰਦੇ ਮੈਨੂੰ ਪਰਖ ਰਹੇ ਆ ਹੈ ਨਾ ਆਪਦੀ ਜ਼ਿੰਦਗੀ 'ਚ ਲਿਆਉਣ ਨੂੰ ਮੈਨੂੰ ਜਗ੍ਹਾ ਦੇ ਰਹੇ ਆ ਅਤੇ ਇਹ ਲਾ ਲਓ ਜੀ ਵੀ ਰਿਸ਼ਤੇ ਵੀ ਆਉਣੇ ਸ਼ੁਰੂ ਹੋ ਗਏ ਇੱਕ ਰਿਸ਼ਤਾ ਤਾਂ ਫਾਈਨਲੀ ਇਹ ਲਾ ਲਓ ਵੀ ਸ਼ਗਨ ਪੈਣ ਹੀ ਵਾਲਾ ਹੀ ਸੀਗਾ ਇੱਕ ਅੱਧੇ ਦਿਨ 'ਚ ਅਤੇ ਜਦੋਂ ਸਿੱਧੂ ਸਾਹਿਬ ਨੂੰ ਪਤਾ ਲੱਗਿਆ ਸਿੱਧੂ ਸਾਹਿਬ ਨੇ ਤਾਂ ਬਸ ਇੱਕੋ ਹੀ ਇਹ ਲਾ ਲਓ ਵੀ ਉੱਚੀ ਆਵਾਜ਼ ਆਪਦੀ ਆਹ ਲਾ ਲਓ ਦਿਲ ਦੀ ਆਵਾਜ਼ ਆਪਦੇ ਪੇਰੈਂਟਸ ਤੱਕ ਪਹੁੰਚਾਈ ਅਤੇ ਪੇਰੈਂਟਸ ਨਾਲ ਦੀ ਨਾਲ ਹੀ ਫੈਮਿਲੀ ਦੂਸਰੇ ਦਿਨ ਹੀ ਆ ਗਈ ਅਤੇ ਉਦੋਂ ਕੱਚਾ ਸ਼ਗਨ ਪਿਆ ਜੀ ਅਤੇ ਮੇਰੇ ਕੋਲ ਟਾਈਮ ਨਹੀਂ ਹੁੰਦਾ ਸੀ ਪ੍ਰੋਗਰਾਮ ਬਹੁਤ ਹੁੰਦੇ ਸੀ ਦਿਨ ਦੇ ਦੋ ਦੋ ਤਿੰਨ ਤਿੰਨ ਹੁੰਦੇ ਸੀ ਅਤੇ ਫਿਰ ਸਾਡਾ ਬੜਾ ਸਾਦਾ ਜਿਹਾ ਵਿਆਹ ਹੋਇਆ ਕੁਛ ਮੇਰੀ ਸ਼ੁਰੂ ਤੋਂ ਆਦਤ ਰਹੀ ਹੈ ਮੈਨੂੰ ਐਂ ਹੁੰਦਾ ਵੀ ਜਿਹੜਾ ਕੰਮ ਸਾਦੇਪਨ ਨਾਲ ਹੋ ਜੇ ਉਹ ਬਹੁਤ ਵਧੀਆ ਮੈਂ ਵੇਸਟ ਆਫ ਮਨੀ 'ਚ ਵਿਸ਼ਵਾਸ ਨਹੀਂ ਰੱਖਦੀ ਹੈ ਨਾ ਅਤੇ ਬੜੇ ਸਾਦੇ ਢੰਗ ਨਾਲ ਮੈਂ ਵਿਆਹ ਕੀਤਾ ਅਤੇ ਤੁਸੀਂ ਲਾ ਲਓ ਵੀ ਜਿੰਨੇ ਕੁ ਸਾਡੇ ਕੋਲ ਪੈਸੇ ਬਚੇ ਸੀ ਵੀ ਜਿਹੜੇ ਅਸੀਂ ਇਹ ਸੋਚ ਲਿਆ ਸੀ ਵੀ ਜਿਹੜੇ ਵਿਆਹ 'ਤੇ ਲਾਉਣੇ ਆ ਅਤੇ ਉਹ ਅਸੀਂ ਕਹਿਣਾ ਨਹੀਂ ਚਾਹੀਦਾ ਕਹਿੰਦੇ ਜੇ ਦਾਨ ਕਰਕੇ ਸੁਣਾ ਦਿਓ ਅਤੇ ਸਿਆਣੇ ਕਹਿੰਦੇ ਆ ਵੀ ਉਹ ਦਾਨ ਲੱਗਦਾ ਨਹੀਂ ਅਤੇ ਉਹ ਪੈਸੇ ਅਸੀਂ ਮਤਲਬ ਕਾਫੀ ਗੁੱਡੀਆਂ ਦੇ ਵਿਆਹਾਂ 'ਤੇ ਲਾਏ ਵੀ ਆਪਦੀ ਪਾਰਟੀ 'ਤੇ ਲਾਉਣ ਨਾਲੋਂ ਜਾਂ ਹਨੀਮੂਨ 'ਤੇ ਜਾਣ ਨਾਲੋਂ ਅਤੇ ਉਹ ਪੈਸੇ ਅਸੀਂ ਮਤਲਬ ਹੋਇਆ ਦੋਨਾਂ ਦੀ ਰਜ਼ਾਮੰਦੀ ਨਾਲ ਦੋਨਾਂ ਪਰਿਵਾਰਾਂ ਦੀ ਰਜ਼ਾਮੰਦੀ ਨਾਲ ਉਹ ਪੈਸੇ ਫਿਰ ਅਸੀਂ 11 ਵਿਆਹ ਅਹਿਮਦਗੜ੍ਹ ਮੰਡੀ ਕੀਤੇ ਸੀ ਉਹ ਪੈਸੇ ਅਸੀਂ ਉੱਥੇ ਲਾਏ ਹਾਂਜੀ ਨਹੀਂ ਬਹੁਤ ਚੰਗੀ ਸ਼ੁਰੂਆਤ ਤੁਸੀਂ ਰਿਸ਼ਤੇ ਦੀ ਕੀਤੀ ਆ ਹੈ ਨਾ ਅਤੇ ਮੈਂ ਤਾਂ ਬਹੁਤ ਛੋਟੀ ਸੀ ਜਦੋਂ ਦੀ ਤੁਹਾਨੂੰ ਟੀ ਵੀ 'ਤੇ ਦੇਖਦੀ ਹਾਂ ਅਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਸਿੱਧੂਆਂ ਖੁਰਦ ਪੜ੍ਹਦੀ ਹੁੰਦੀ ਸੀ ਅਤੇ ਮੇਰੇ ਇੱਕ ਮਾਸੀ ਜੀ ਦੇ ਬੇਟੇ ਸੀਗੇ ਉਹ ਮਤਲਬ ਉਹਨਾਂ ਦੇ ਅੱਜ ਮੈਂ ਤੁਹਾਡੇ ਸਾਹਮਣੇ ਬੈਠੀ ਹਾਂ ਨਾ ਉਦੋਂ ਸਾਨੂੰ ਲੱਗਦਾ ਉਹਨਾਂ ਤੋਂ ਕੀ ਸਾਰਾ ਦਿਨ ਇੱਕੋ ਬੰਦੇ ਨੂੰ ਕਿਵੇਂ ਸੁਣਿਆ ਜਾ ਸਕਦਾ ਹੈ ਨਾ ਤਾਂ ਉਹ ਸੁਣਦੇ ਹੁੰਦੇ ਸੀਗੇ ਤੁਹਾਨੂੰ ਅਤੇ ਜਦੋਂ ਮੈਂ ਅੱਜ ਆ ਕੇ ਤੁਹਾਨੂੰ ਮਿਲੀ ਸੱਚੀ ਤੁਸੀਂ ਮੈਨੂੰ ਐਂ ਲੱਗਦਾ ਵੀ ਜਿਵੇਂ ਨਾ ਅੰਦਰੋਂ 16 ਸਾਲ ਦੀ ਇੱਕ ਕੁੜੀ ਨਾਲ ਮੈਂ ਗੱਲਬਾਤ ਕਰ ਰਹੀ ਹਾਂ ਅਤੇ ਐਵੇਂ ਦੀ ਕੁੜੀ ਕਿਸੇ ਦੀ ਵੀ ਜ਼ਿੰਦਗੀ 'ਚ ਆਉਣੀ ਬਹੁਤ ਵੱਡੀ ਚੀਜ਼ ਹੈ ਕਿ ਮੈਨੂੰ ਲੱਗਦਾ ਵੀ ਬਹੁਤ ਮੁਰਾਦਾਂ ਮੰਗੀਆਂ ਹੋਣੀਆਂ ਇਹ ਤਾਂ ਹੁਣ ਸਿੱਧੂ ਸਾਹਿਬ ਦੱਸ ਸਕਦੇ ਜੀ ਦੱਸੋ ਮੁਰਾਦਾਂ ਮੰਗੀ ਬਸ ਮੁਰਾਦਾਂ ਮੰਗੀਆਂ ਵੀ ਸੀ ਅਤੇ ਤਾਂ ਹੀ ਪੂਰੀਆਂ ਹੋਈਆਂ ਸਹੀ ਤੁਸੀਂ ਮੈਮ ਤੁਸੀਂ ਕਦੀ ਸੋਚਿਆ ਸੀ ਜਿਵੇਂ ਤੁਸੀਂ ਕਿਹਾ ਵੀ ਅਸੀਂ ਇੱਕ ਦੂਜੇ ਦੇ ਨਾਲ ਹੀ ਚੱਲਦੇ ਸੀ ਹੈ ਨਾ ਕਦੀ ਸੋਚਿਆ ਸੀ ਵੀ ਐਵੇਂ ਦਾ ਕੋਈ ਮੁੰਡਾ ਜ਼ਿੰਦਗੀ 'ਚ ਨਹੀਂ ਨਹੀਂ ਮੈਂ ਨਹੀਂ ਸੋਚਿਆ ਸੀ ਮੈਂ ਗੁੰਮਰਾਹ ਨਹੀਂ ਕਰਨਾ ਚਾਹੁੰਦੀ ਨਹੀਂ ਮੈਂ ਨਹੀਂ ਸੋਚਿਆ ਸੀ ਮੈਂ ਇਹ ਮੇਰੇ ਕੋਲ ਬੈਠੇ ਨੇ ਵੀ ਮੈਂ ਆਪਦੇ ਪ੍ਰੋਫੈਸ਼ਨ 'ਚ ਆਪਦੀਆਂ ਸਟੇਜਾਂ 'ਚ ਇੰਨੀ ਕੁ ਬਿਜ਼ੀ ਸੀ ਵੀ ਮੈਨੂੰ ਹੋਰ ਸੋਚਣ ਦਾ ਤਾਂ ਟਾਈਮ ਹੀ ਨਹੀਂ ਮਿਲਦਾ ਸੀ ਲਾ ਲਓ ਦੋ ਤਿੰਨ ਸਟੇਜਾਂ ਲਾਉਣੀਆਂ ਘੰਟਾ ਦੋ ਘੰਟੇ ਨੀਂਦ ਦੇ ਮਿਲਣੇ ਉਹ ਵੀ ਮੈਂ ਆਪਦੇ ਮੰਮਾ ਨੂੰ ਕਹਿ ਦੇਣਾ ਵੀ ਬਸ ਦੋ ਘੰਟਿਆਂ ਬਾਅਦ ਮੈਨੂੰ ਉਠਾ ਦਿਓ ਅਤੇ ਕਈ ਵਾਰ ਤਰਸ ਕਰਕੇ ਉਹਨਾਂ ਨੇ ਮੈਨੂੰ ਅੱਧਾ ਘੰਟਾ ਪੌਣਾ ਘੰਟਾ ਜੇ ਲੇਟ ਆਉਣਾ ਵੀ ਚਲੋ ਸੁੱਤੀ ਪਈ ਹੈ ਮੇਰਾ ਮੂੰਹ ਦੇਖ ਕੇ ਉਹਨਾਂ ਨੇ ਕਹਿਣਾ ਠਾਉਣ ਨੂੰ ਜੀ ਨਹੀਂ ਕੀਤਾ ਫਿਰ ਮੈਂ ਕਹਿਣਾ ਨਹੀਂ ਮੰਮੀ ਇਹੀ ਅੱਧਾ ਪੌਣਾ ਘੰਟਾ ਸਾਡੇ 'ਤੇ ਭਾਰੂ ਪੈ ਜਾਂਦਾ ਅਗਲਿਆਂ ਦੇ ਵਿਆਹ 'ਚ ਜਦੋਂ ਅਸੀਂ ਲੇਟ ਪਹੁੰਚਦੇ ਹਾਂ ਅਤੇ ਇਹ ਚੀਜ਼ਾਂ ਸੋਚਣ ਦਾ ਸੱਚੀ ਮੇਰੇ ਕੋਲ ਹੈ ਨਹੀਂ ਸੀ ਟਾਈਮ ਹੀ ਹੈ ਨਹੀਂ ਸੀ ਇਹ ਇਸ ਗੱਲ ਦੇ ਗਵਾਹ ਨੇ ਮੈਂ ਇਹਨਾਂ ਚੀਜ਼ਾਂ ਦੇ ਨੇੜੇ ਤੇੜੇ ਵੀ ਹੈ ਨਹੀਂ ਸੀ
बस प्रोग्राम लाने है, गीत तैयार करने है, प्रोग्राम लाने है, गीत तैयार करने है। उदो टेपा भी ज़्यादा होंदिया सी, कंपनी का दबाव भी होंदा सी साढ़े ते भी जी जदों पांच चार दिन वेले रखो तो थोड़ी रिकॉर्डिंग करनी है। मतलब चारे पासे जिहड़ा सर्कल सी काम वाला सी। भिंदड़ा वाली साहब ने सानू रिकॉर्ड मैनू करदे सीगे, कंपनी गोयल कंपनी, वह भी हमेशा काम वाले ध्यान दे ही रखते कलाकार। मैनू नहीं लगता भी ब्याह तो बाद भी साडा कोई मतलब यह जहाँ पल आया होना भी असं घूमन गए हुए। एक बार ही गए सी, दसदा सी घूमन भी नहीं गए, प्रकाश सिंह बादल साहब होर की रैली। तो उदो ये परमात्मा ने ला लो भी खिताब दिता हों, जिते भी वड्डी रैली होंदी सी उत्थे जसविंदर नूं बुक कर लो। तो वह मैं जिंदगी की बहुत वड्डी भुल भी की, जां इह ला लो भी एक चा सी जिस चा नाल जां नवां कपल नहीं हुंदा भी नवां विआह होया सी उहदे च। तो असीं घरों निकल गए, देखो मेरे ब्लैक सूट पाया होया सी, इन्हां दे होर मतलब टी शर्ट पाई हुई सी। मैं कहा पप्पू आपां बाज़ार चों टी शर्ट लईए मेरे सूट नाल दी, किन्ना गुड लगेगा है ना जी। तो असी धोबी बाज़ार च गए जी, साढ़े बठिंडे धोबी बाज़ार है, असी उत्थे गए तो टी शर्ट खरीदते ने सानू घंटा लग गया भी मैचिंग पूरी आपकी ड्रैस ना मैं करनी सी। तो जदों नूं असी रैली पर पहुँचे कहते जी बादल साहब तो रैली करके अगले पिंड भी चले गए, प्रोग्राम कैंसल हो गया। प्रोग्राम कैंसल हो गया। तो पर मैं अफसोस नहीं है ना भी वह पल जिहड़ा असी घंटा डेढ़ घंटा एक दूजे लिए गुजारिया नवें नवें विआह च, तो वह मैनू वधिया भी लगता। तो वो चीज़ हले भी असं कई बार याद कर लें। मैं पप्पू बचपने दल्ला से ना भी एक टी शर्ट लैनी जरूरी सी, रैली तो प्रोग्राम लाना जरूरी सी, बस भी दोनों एको जे गड्डी उतरा मेरे भी काली ड्रैस होगी थोड़े भी काली ड्रैस होगी आप किन्ने गुड लगा। मैंने लगता भाजी अज इन्होंने तो नहीं कहा भी अज भी टी शर्ट थोड़ी जी मैचिंग हो गई। ਮੈਨੂੰ ਇਹ ਲੱਗਦਾ ਵੀ ਹਸਮੁੱਖ ਤੁਸੀਂ ਵੀ ਬਹੁਤ ਹੋ ਤੁਸੀਂ, ਪਰ ਭੋਲੇ ਲੱਗਦੇ ਭਾਜੀ ਹਸਮੁੱਖ ਜ਼ਿਆਦਾ ਨੇ। ਹਾਂ ਹਸ ਇਹ ਚੀਜ਼ ਨੂੰ ਦਿਮਾਗ 'ਤੇ ਲੈਂਦੇ ਨੇ ਪਰ ਘੱਟ ਸਮੇਂ ਲਈ ਲੈਂਦੇ ਨੇ, ਮੁੜ ਕੇ ਕਹਿੰਦੇ ਹੁੰਦੇ ਜੋ ਮਾਲਕ ਕਰੂ ਦੇਖੀ ਜਾਊ। ਦੇਖੋ ਹੈਂਡਸਮ ਉਹ ਵੀ ਬਹੁਤ ਨੇ, ਮੈਂ ਫੋਟੋ ਦੇਖੀ ਹੈ ਨਾ, ਰਿਸ਼ਤੇ ਤੋਂ ਤੁਹਾਨੂੰ ਵੀ ਭਾਜੀ ਬਹੁਤ ਆਏ ਹੋਣਗੇ। ਆਏ ਸੀਗੇ ਜੀ, ਫਾਈਨਲੀ ਡਰੋ ਨਾ ਤੁਸੀਂ, ਮੰਨ ਲਓ ਆਉਂਦੇ ਸੀ, ਆਉਂਦੇ ਸੀ ਕਿਉਂਕਿ ਅਸੀਂ ਫੈਮਲੀਆਂ ਇੱਕ ਦੂਜੇ ਨਾਲ ਵਰਤਦੀਆਂ ਸੀ ਨਾ, ਸਾਨੂੰ ਪਤਾ ਸੀ ਬਹੁਤ ਕੁੜੀਆਂ ਦੇ ਰਿਸ਼ਤੇ ਆਉਂਦੇ ਸੀਗੇ। ਜਿਹੜੇ ਰਿਸ਼ਤੇ ਇਹਨਾਂ ਦੇ ਘਰ ਆਏ ਹੋਏ ਆ ਉਹਨਾਂ ਦੇ ਪਰਿਵਾਰਾਂ 'ਚੋਂ ਵੀ, ਕਿਉਂਕਿ ਉਹਨਾਂ ਦੀਆਂ ਬੇਟੀਆਂ ਵੀ ਸੌਖੀਆਂ ਸੀ, ਉਹਨਾਂ ਨੂੰ ਵੀ ਲੱਗਦਾ ਸੀ ਵੀ ਸਾਡੇ ਪਰਿਵਾਰ ਦੀ ਇੱਕ ਅੱਧਾ ਬੱਚਾ ਹੋਰ ਇਹਨਾਂ ਦੇ ਪਰਿਵਾਰ 'ਚ ਚਲਿਆ ਜਾਵੇ। ਬਾਹਰੋਂ ਵੀ ਆਏ ਸੀ ਪਰਿਵਾਰ ਦੇ, ਪਰਿਵਾਰ ਦੇ ਬਾਹਰੋਂ ਵੀ ਆਏ। ਅਤੇ ਵਿਆਹ ਜਿਵੇਂ ਤੁਹਾਡਾ ਦੋਵਾਂ ਦਾ ਹੋਇਆ ਜਦੋਂ ਹੈ ਨਾ, ਜਿਵੇਂ ਤੁਸੀਂ ਕਿਹਾ ਵੀ ਮੌਕਾ ਹੀ ਨਹੀਂ ਮਿਲਿਆ ਸਾਨੂੰ, ਬਹੁਤ ਥੋੜ੍ਹੇ ਟਾਈਮ 'ਚ ਵਿਆਹ ਹੋ ਗਿਆ, ਸ਼ੋਪਿੰਗ ਸ਼ੂਪਿੰਗ ਕਰਨ ਦਾ ਵੀ ਮੈਨੂੰ ਲੱਗਦਾ ਤੁਹਾਨੂੰ ਨਹੀਂ। ਬਿਲਕੁਲ ਬਿਲਕੁਲ ਕੋਈ ਸ਼ੋਪਿੰਗ ਨਹੀਂ, ਕੋਈ ਕੱਪੜੇ ਨਹੀਂ ਜਿਹੜੇ ਮੇਰੇ ਸਹੁਰਿਆਂ ਵੱਲੋਂ ਆਏ ਸੀਗੇ ਜਾਂ ਮੇਰੇ ਮੰਮਾ ਹੋਰਿਆਂ ਨੇ ਆਪਣੇ ਆਪ ਹੀ ਜਿਹੜੇ ਖਰੀਦੇ। ਮਤਲਬ ਪੱਪੂ ਮੈਂ ਜਦੋਂ ਰੋਜ਼ ਪਾਉਂਦੀ, ਇਹ ਚੋਰ ਨੇ ਬਹੁਤ ਤਕੜੇ, ਇਹਨਾਂ ਨੂੰ ਪਤਾ ਸੀ ਵੀ ਜਸਵਿੰਦਰ ਇੱਦਾਂ ਦੇ ਕੱਪੜੇ ਪਾਉਂਦੀ ਹੈ। ਅਤੇ ਮੇਰੀ ਮਦਰ ਇਨ ਲਾਅ ਨੂੰ ਇਹ ਸੀ ਵੀ ਥੋੜ੍ਹੀ ਜਿਹੀ ਕਢਾਈ ਕਢੂਈ ਵਾਲੀ ਵੀ ਹੁਣ ਬਰੀ ਜਾਣੀ ਆ ਅਕਸਰ ਹੈ ਨਾ, ਅਤੇ ਇਹ ਕਹਿੰਦੇ ਨਹੀਂ ਤੂੰ ਲੈ ਕੇ ਦੇ ਦੇਂਗੀ ਤਾਂ ਉਹਨੇ ਪਾਉਣੇ ਤਾਂ ਹੈ ਨਹੀਂ ਹੈ ਨਾ, ਵੀ ਉਹਨੂੰ ਕੱਪੜੇ ਉਹੋ ਜਿਹੇ ਲੈ ਕੇ ਦੇ ਜਿਹੜੇ ਉਹ ਪਾ ਸਕੇ। ਅਤੇ ਵਾਕਈ ਸੀ ਜਿਹੜੀ ਮੇਰੀ ਬਰੀ ਆਈ ਨਾ ਉਹ ਜਿਹੋ ਜਿਹੇ ਸੂਟ ਮੈਂ ਪਸੰਦ ਕਰਦੀ ਸੀ, ਅਤੇ ਜਿਹੜੀ ਜਵੈਲਰੀ ਮੇਰੀ ਖਰੀਦੀ, ਅਤੇ ਉਹ ਬਾਅਦ 'ਚ ਮੈਨੂੰ ਪਤਾ ਲੱਗਿਆ ਕਹਿੰਦੇ ਸਿੱਧੂ ਸਾਹਿਬ ਨਾਲ ਨਾਲ ਸੀਗੇ ਵੀ ਉਹੀ ਜਿਹੀ ਜਵੈਲਰੀ ਪਾਉਂਦੀ ਹੈ ਇਹੋ ਜਿਹੇ ਕੱਪੜੇ ਪਾਉਂਦੀ ਹੈ। ਅਤੇ ਉਹ ਜਵੈਲਰੀ ਵੀ ਮੇਰੀ ਪਸੰਦ ਦੀ ਸੀ, ਅਤੇ ਜਿਹੜੀ ਮੇਰੀ ਬਰੀ ਸੀ ਉਹ ਵੀ ਮੇਰੀ ਪਸੰਦ ਦੀ ਸੀ। ਤੁਸੀਂ ਕੁਛ ਖਾਸ ਖਰੀਦਿਆ ਭਾਜੀ ਫਿਰ ਉਸ ਵਕਤ ਇਹਨਾਂ ਲਈ, ਕਿਉਂਕਿ ਦੇਖੋ ਤੁਸੀਂ ਤਾਂ ਨਾਲ ਰਹਿੰਦੇ ਸੀਗੇ ਹੈ ਨਾ, ਅਤੇ ਤੁਹਾਨੂੰ ਲੱਗਦਾ ਸੀ ਵੀ ਤੁਹਾਡੇ ਲਈ ਇਹ ਸਿਰਫ ਜਸਵਿੰਦਰ ਸੀਗੇ, ਅਤੇ ਉਸ ਵਕਤ ਪੂਰੇ ਪੰਜਾਬ ਸਾਰੇ ਪੰਜਾਬੀਆਂ ਲਈ ਜਿੱਥੇ ਵੀ ਲੋਕ ਇਹਨਾਂ ਨੂੰ ਸੁਣਦੇ ਸੀ ਤਾਂ ਸਾਡੇ ਵਰਗੇ ਲੋਕਾਂ ਲਈ ਤਾਂ ਇਹ ਅਖਬਾਰਾਂ 'ਚ ਆਉਣ ਵਾਲੇ ਜਾਂ ਹੈ ਨਾ ਉਹ ਜਿਹਨਾਂ ਨੂੰ ਮਤਲਬ ਲੋਕ ਇੱਕ ਵਾਰੀ ਦੇਖਣ ਨੂੰ ਤਰਸਦੇ ਸੀਗੇ। ਤਾਂ ਤੁਸੀਂ ਫਿਰ ਦੇਖਿਆ ਵੀ ਐਵੇਂ ਦੀ ਕੁੜੀ ਨਾਲ ਵਿਆਹ ਹੋ ਰਿਹਾ, ਮੈਂ ਕੁਛ ਖਾਸ ਖਰੀਦਾਂ ਉਹਨਾਂ ਲਈ? ਬਸ ਉਹ ਵਿਆਹ ਹੋਣ ਦਾ ਹੀ ਚਾਅ ਵਾਲਾ ਸੀ, ਖਰੀਦਣ ਦਾ ਕੁਛ ਆ ਹੀ ਨਹੀਂ ਸੀਗਾ ਜੀ। ਬਾਜੀ ਵਿਆਹ ਹੋ ਗਿਆ, ਫਿਰ ਉਦੋਂ ਬਾਅਦ ਸ਼ੋਪਿੰਗਾਂ ਵੀ ਕਰਦੇ ਰਹੇ ਲਿਮਿਟ ਮੁਤਾਬਕ, ਕੰਮ ਅਸੀਂ ਕੰਮ 'ਤੇ ਵੀ ਜਾਂਦੇ ਸੀ ਅਤੇ ਕੋਈ ਚੀਜ਼ ਲੈ ਵੀ ਲੈਣੀ ਜੀ, ਮੰਨ ਲਓ ਪ੍ਰੋਗਰਾਮ ਲਾਉਣ ਜਾਣਾ ਜੀ, ਰਸਤੇ 'ਚ ਕੋਈ ਸ਼ਹਿਰ ਪੈ ਗਿਆ ਕੋਈ ਚੀਜ਼ ਲੈ ਵੀ ਲਈ। ਲੁਧਿਆਣੇ ਤੋਂ ਤਾਂ ਡਰਨ ਲੱਗ ਗਏ ਸੀ ਪੱਪੂ, ਕਿਉਂਕਿ ਜਦੋਂ ਨਵਾਂ ਸ਼ਹਿਰ ਵੱਲ ਉੱਧਰ ਫਗਵਾੜੇ ਵੱਲ ਪ੍ਰੋਗਰਾਮ 'ਤੇ ਜਾਣਾ ਤਾਂ ਉਹ ਮੇਨ ਬਾਜ਼ਾਰ ਹੁੰਦਾ ਸੀ ਜਿੱਥੋਂ ਕਿਹੜੀ ਮਾਰਕੀਟ ਸੀ, ਕੁਮਾਰ ਮੰਡੀ, ਕੁਮਾਰ ਮੰਡੀ 'ਚ ਉਹਦੇ 'ਚ ਬੜੀਆਂ ਸੋਹਣੀਆਂ ਸ਼ੋਪ ਆ, ਅਤੇ ਇਹਨਾਂ ਨੇ ਫਟਾਫਟ ਕਰਕੇ ਸਫਾਰੀ ਦਵਾ ਲੈਣੀ ਵੀ ਹੁਣ ਇਹ ਇੱਥੇ ਉਤਰੂਗੀ, ਟਾਈਮ ਵੇਸਟ ਕਰੂ, ਫਿਰ ਸਵੇਰੇ ਕੱਲ੍ਹ ਨੂੰ ਤੰਗ ਹੋਊਗੀ, ਕਿਉਂਕਿ ਡੇਲੀ ਪ੍ਰੋਗਰਾਮ ਹੁੰਦੇ ਸੀ ਅਤੇ ਘੰਟਾ ਦੋ ਘੰਟੇ ਉੱਥੇ ਲੱਗ ਹੀ ਜਾਂਦੇ ਸੀ।
ਫਿਰ ਮੈਂ ਕਹਿੰਦਾ ਉਰਲੇ ਪਾਸੇ ਦੀ ਗਲੀ ਹੈ, ਉੱਧਰ ਦੀ ਗੱਡੀ ਕਈ ਵਾਰੀ ਕੱਢੀ, ਇਹਨੂੰ ਪਤਾ ਲੱਗ ਗਿਆ, ਫਿਰ ਘੁੰਮ ਕੇ ਫਿਰ ਉੱਥੇ ਜਾਣਾ ਪੈਂਦਾ ਸੀ। ਨਹੀਂ ਫਿਰ ਨਾਰਾਜ਼ਗੀ ਨਹੀਂ ਚੱਲੀ ਤੁਸੀਂ ਕਦੀ ਇਸ ਗੱਲ? ਥੋੜ੍ਹੀ ਬਹੁਤੀ ਹੁੰਦੀ ਸੀ, ਪਰ ਫਿਰ ਹੁੰਦੀ ਹੈ ਨਾਰਾਜ਼ਗੀ ਵੀ ਹੁੰਦੀ ਹੈ। ਇਹ ਨਹੀਂ ਹੈ ਵੀ ਵੈਸਟ ਕਪਲ 'ਚ ਮੈਂ ਕਹਿੰਦੀ ਲੜਾਈ ਹੋਣੀ ਵੀ ਜ਼ਰੂਰੀ ਹੈ। ਲੜਾਈ ਉੱਥੇ ਹੁੰਦੀ ਹੈ ਜਿੱਥੇ ਆਪਣਾ ਹੱਕ ਹੁੰਦਾ। ਮੈਂ ਇੱਕ ਗੱਲ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਬਹੁਤ ਹੀ ਸ਼ਾਂਤੀ 'ਚ ਵੀ ਬਹੁਤ ਕੁਛ ਲੁਕਿਆ ਪਿਆ ਹੁੰਦਾ। ਜੇ ਆਪਾਂ ਸੋਚੀਏ ਨਾ ਵੀ ਮਾਹੌਲ ਫਲਾਣਾ ਘਰ ਦਾ ਬੜਾ ਸ਼ਾਂਤ ਹੈ, ਉਹ ਸ਼ਾਂਤ 'ਚ ਵੀ ਬਹੁਤ ਕੁਛ ਲੁਕਿਆ ਪਿਆ ਹੁੰਦਾ। ਅਤੇ ਮੈਨੂੰ ਐਂ ਹੁੰਦਾ ਵੀ ਲੁਕਿਆ ਕੁਛ ਨਾ ਰਹੇ, ਉਹ ਭਾਵੇਂ ਲੜਾਈ ਰਾਹੀਂ ਬਾਹਰ ਆ ਜਾਵੇ। ਲੜਦੇ ਵੀ ਹਾਂ, ਕਾਫੀ ਲੜਦੇ ਇਹਨਾਂ ਦਾ ਤਾਂ ਫਿਰ 10 ਮਿੰਟ ਹੀ ਹੁੰਦਾ ਮਾੜਾ ਜਿਹਾ ਬੋਲਣਾ, ਅਤੇ ਫਿਰ ਮੇਰੀ ਚੁੱਪ 10 ਦਿਨਾਂ ਦੀ ਹੁੰਦੀ ਹੈ। ਮੈਨੂੰ ਲੱਗਦਾ ਚੁੱਪ ਜ਼ਿਆਦਾ ਖਤਰਨਾਕ ਹੁੰਦੀ ਆ ਨਾ। ਫਿਰ ਮੈਨੂੰ ਕਹਿੰਦੇ ਰਹਿਣਗੇ ਅੱਗੇ ਪਿੱਛੇ ਹੋ ਕੇ, ਜਸਵਿੰਦਰ ਘਰ ਸੁਣਨਾ ਸੁਣਾ ਹੋਇਆ ਪਿਆ, ਹੁਣ ਤੂੰ ਬੋਲ ਲਾ ਨਾ। ਮੈਂ ਕੋਈ ਨਹੀਂ, ਤੁਸੀਂ ਫਲਾਣੀ ਗੱਲ ਮੈਨੂੰ ਬੋਲੀ, ਹੈ ਨਾ, ਮੈਂ ਬੋਲਦੀ ਹਾਂ, ਮੈਂ ਤਾਂ ਚੁੱਪ ਹਾਂ, ਦੇਖੋ ਮੈਂ ਤੁਹਾਨੂੰ ਕੁਛ ਕਹਿ ਰਹੀ ਹਾਂ, ਮੈਂ ਤਾਂ ਚੁੱਪ ਹਾਂ। ਕਹਿਣਗੇ ਤੇਰੀ ਚੁੱਪ ਹੀ ਤਾਂ ਖਤਰਨਾਕ ਹੈ। ਦੇਖੋ ਤੁਸੀਂ ਕਿਸਮਤ ਵਾਲੇ ਹੋ ਕਿ ਉਹ ਖੁਦ ਤੁਹਾਨੂੰ ਮਨਾ ਰਹੇ ਨੇ, ਨਹੀਂ ਤਾਂ ਕੁੜੀਆਂ ਨੂੰ ਤਾਂ ਇਹੀ ਸ਼ਿਕਾਇਤ ਹੁੰਦੀ ਆ ਵੀ ਮੈਨੂੰ ਚਾਹੇ ਕੋਈ ਜਿੰਨਾ ਮਰਜ਼ੀ ਚੰਗਾ ਖਾਣ ਨੂੰ ਲਿਆ ਦੇਵੇ, ਪਾਉਣ ਨਹੀਂ ਲਿਆ ਦੇਵੇ, ਮੈਨੂੰ ਇਹ ਸ਼ਿਕਾਇਤ ਹੈ ਨਹੀਂ, ਮੈਨੂੰ ਕਦੀ ਮਨਾਇਆ ਨਹੀਂ। ਪਰ ਮੇਰਾ ਅੰਦਾਜ਼ ਵੀ ਬਹੁਤ ਖਤਰਨਾਕ ਹੈ ਮਨਾਉਣ ਦਾ, ਜਦੋਂ ਮੈਨੂੰ ਪਤਾ ਲੱਗੇ ਵੀ ਹਾਂ ਮੈਂ ਗਲਤ ਹਾਂ, ਵੀ ਨਹੀਂ ਮੇਰੇ ਤੋਂ ਵੀ ਜ਼ਿਆਦਾ ਹੋ ਗਿਆ, ਫਿਰ ਇਹਨਾਂ ਦਾ ਇਹ ਰੂਮ ਡਿਵਾਈਡ ਕਰ ਲੈਂਦੇ ਨੇ। ਅੱਛਾ ਜੀ, ਚੁੱਪ ਚਾਪ ਇੱਕ ਰੂਮ ਮੱਲ ਲੈਂਦੇ ਨੇ, ਉਹ ਵਾਲਾ ਰੂਮ ਮੱਲ ਕੇ ਫਿਰ ਮੈਂ ਰਾਤ ਨੂੰ 8:30-9 ਵਜੇ ਮੈਂ ਫਿਰ ਫੋਨ ਕਰਦੀ ਹਾਂ, ਮੈਂ ਪੁੱਛਦੀ ਹਾਂ ਵੀ ਸੌਂ ਗਏ? ਇਹ ਕਹਿਣਗੇ ਨਾ, ਮੈਨੂੰ ਇਹਨਾਂ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਵੀ ਹੁਣ ਜਸਵਿੰਦਰ ਦਾ ਫੋਨ ਆ ਗਿਆ। ਮੈਂ ਕਿਹਾ ਫਿਰ ਚਾਹ ਹੀ ਬਣਾ ਲਓ, ਪੀ ਲਈਏ। ਅੱਛਾ, ਬਸ ਸਾਡਾ ਕੰਪਰੋਮਾਈਜ਼ ਦਾ ਸਭ ਤੋਂ ਵੱਡਾ ਪੁਆਇੰਟ ਇਹ ਹੈ ਵੀ ਕਿਤੇ ਐਂ ਤਾਂ ਨਹੀਂ ਹੁੰਦਾ ਵੀ ਹੁਣ ਇਹ ਜਾਣ ਕੇ ਰੂਮ ਮੱਲ ਲੈਂਦੇ ਨੇ ਵੀ ਫੋਨ ਆਊਗਾ ਫਿਰ, ਉਹ ਕਿਤੇ 2-4 ਸਾਲਾਂ ਬਾਅਦ। ਹਾਂਜੀ, ਨਹੀਂ ਚਲੋ ਇਹ ਵੀ ਹੈ ਕਿ ਤੁਹਾਡੀ ਵੀ ਗੱਲ ਸਹੀ ਹੈ ਨਾ ਵੀ ਲੜਾਈਆਂ ਵੀ ਹੋਣੀਆਂ ਚਾਹੀਦੀਆਂ ਨੇ ਉਹ ਵੀ, ਨਹੀਂ ਤਾਂ ਬਹੁਤ ਸਾਰੇ ਮੈਨੂੰ ਲੱਗਦਾ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਜਿਹੜੇ ਕਪਲ ਨੇ 15-20 ਸਾਲ ਇਕੱਠਿਆਂ ਗੁਜ਼ਾਰ ਲਏ ਇਹ ਸ਼ਾਇਦ ਕਦੀ ਲੜੇ ਹੀ ਨਹੀਂ ਹੋਣਗੇ। ਆਪਾਂ ਗਲਤੀਆਂ ਦੇ ਪੁੱਤਲੇ ਹਾਂ, ਹਸਬੈਂਡ ਤੋਂ ਵੀ ਕਈ ਵਾਰ ਗਲਤੀ ਹੋ ਜਾਂਦੀ ਹੈ, ਕਈ ਵਾਰ ਮੇਰੇ ਤੋਂ ਵੀ ਹੋ ਜਾਂਦੀ, ਕਈ ਵਾਰ ਸਮਾਂ ਹੀ ਇਹੋ ਜਿਹਾ ਹੁੰਦਾ, ਗਲਤ ਦੋਨੇ ਹੀ ਨਹੀਂ ਹੁੰਦੇ, ਹੈ ਨਾ, ਕਈ ਵਾਰ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਹੈ ਨਾ, ਅਤੇ ਕਈ ਵਾਰ ਕੁਛ ਹੁੰਦਾ ਇਹੋ ਜਿਹਾ ਜਦੋਂ ਆਪਾਂ ਬੇਵਜ੍ਹਾ ਵੀ ਲੜਾਈ ਹੋ ਜਾਂਦੀ। ਪਰ ਸਾਡੀ ਸੋਚ ਇਹੀ ਰਹੀ ਹੈ ਵੀ ਅਸੀਂ ਉਹ ਸਮੇਂ ਨੂੰ ਆਸ ਵਿੱਚ ਹੀ ਐਡਜਸਟਮੈਂਟ ਕਰਕੇ ਉਹਨਾਂ ਨੂੰ ਨਿਬੇੜ ਲਈਦਾ ਜੀ। ਹਾਂਜੀ, ਉਹ ਵੀ ਜ਼ਿਆਦਾ ਵਧੀਆ ਹੁੰਦਾ ਜੀ। ਭਾਅ ਜੀ ਜਿਵੇਂ ਤੁਹਾਡਾ ਜੁਆਇੰਟ ਹੈ ਨਾ ਫੈਮਿਲੀ ਆ, ਮਤਲਬ ਬਹੁਤ ਵੱਡਾ ਪਰਿਵਾਰ ਆ, ਅਤੇ ਬਹੁਤ ਸਾਰੀਆਂ ਕੁੜੀਆਂ ਹੁਣ ਦੇ ਦੌਰ ਦੀਆਂ ਕੁੜੀਆਂ ਇਹ ਸੋਚਦੀਆਂ ਨੇ ਕਿ ਜਦੋਂ ਬਹੁਤ ਸਾਰੇ ਵੱਡੇ ਪਰਿਵਾਰ ਹੁੰਦੇ ਆ ਤਾਂ ਉਹਨਾਂ 'ਚ ਮਸਲੇ ਜ਼ਿਆਦਾ ਹੁੰਦੇ ਆ ਕਿਉਂਕਿ ਉੱਥੇ ਮਾਂ ਦੀ ਇੰਟਰਫੇਰੈਂਸ ਹੋ ਜਾਂਦੀ ਆ। ਇੱਥੇ ਤੱਕ ਵੀ ਕੁੜੀਆਂ ਇਹ ਵੀ ਸੋਚਦੀਆਂ ਨੇ ਕਿ ਕਈ ਵਾਰੀ ਸਾਡੇ ਪਾਉਣ 'ਤੇ, ਸਾਡੇ ਖਾਣ 'ਤੇ ਜਾਂ ਕਿਤੇ ਆਉਣ ਜਾਣ 'ਤੇ ਵੀ ਹਦਾਇਤਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ ਕਿਉਂਕਿ ਪੂਰੇ ਪਰਿਵਾਰ ਦਾ ਸੋਚਣਾ ਪੈਂਦਾ ਹੈ ਨਾ। ਅਤੇ ਮੈਮ ਦਾ ਪ੍ਰੋਫੈਸ਼ਨ ਵੀ ਜਿਵੇਂ ਉੱਦਾਂ ਦਾ ਸੀਗਾ ਵੀ ਇਹਨਾਂ ਦਾ ਬਿਜ਼ੀ ਰਹਿਣਾ, ਇਹਨਾਂ ਨੂੰ ਜਿਵੇਂ ਤੁਹਾਨੂੰ ਪਤਾ ਜਦੋਂ ਤੁਸੀਂ ਗਲੈਮਰ ਫੀਲਡ ਦੇ ਵਿੱਚ ਹੁੰਦੇ ਤੁਹਾਨੂੰ ਬਣ ਫੱਬ ਕੇ ਵੀ ਰਹਿਣਾ ਪੈਂਦਾ, ਕਦੀ ਤੁਹਾਨੂੰ ਵੀ ਇਹ ਚੀਜ਼ਾਂ ਲਈ ਪਰਿਵਾਰ ਨੂੰ ਮਨਾਉਣਾ ਪਿਆ ਵੀ ਨਹੀਂ ਉਹ ਜਸਵਿੰਦਰ ਨੂੰ ਉਨੀ ਖੁੱਲ੍ਹ ਚਾਹੀਦੀ ਆ ਜਾਂ ਉਹਨਾਂ ਨੂੰ ਉਸ ਤਰੀਕੇ ਨਾਲ ਮਤਲਬ ਪਰਿਵਾਰ 'ਤੇ ਇਹਨਾਂ 'ਚ ਐਡਜਸਟ ਕਰਨ 'ਚ ਪ੍ਰੋਬਲਮ ਹੋਈ? ਸਾਡੇ ਪਰਿਵਾਰ ਨੇ ਤਕਰੀਬਨ ਮੇਰੇ ਮਾਤਾ ਜੀ ਨੇ ਤਾਂ ਸਪੈਸ਼ਲ ਕਹਿੰਦੇ ਹੁੰਦੇ ਸੀ ਵੀ ਤਿਆਰ ਹੋ ਕੇ ਰਿਹਾ ਕਰ ਜੀ, ਵੀ ਪੂਰਾ ਤਿਆਰ ਬਣ ਠਣ ਕੇ ਪਤਾ ਲੱਗੇ, ਮਤਲਬ ਵੀ ਸੋਹਣਾ ਲੱਗਦਾ ਤਿਆਰ ਹੋਇਆ ਬੰਦਾ ਵੀ ਜਸਵਿੰਦਰ ਤਿਆਰ ਹੋ ਕੇ ਘਰ। ਮੇਰੀ ਮਦਰ ਇਨ ਲਾ ਦਾ ਬਹੁਤ ਤਕੜਾ ਸ਼ੌਕ ਸੀ ਜੀ। ਮੈਂ ਕੀ ਹੁੰਦਾ ਵੀ ਮੈਂ ਸਟੇਜ 'ਤੇ ਆਪਾਂ ਮੇਕਅਪ ਕਰ ਲੈਂਦੇ ਹਾਂ, ਸਾਰਾ ਦਿਨ ਤੜੇ ਰਹਿੰਦੇ ਹਾਂ, ਸੂਟ ਵੀ ਹੁੰਦੇ ਆਪਣੇ ਕਢਾਈ ਵਾਲੇ, ਅਤੇ ਮੈਂ ਆਮ ਕਰਕੇ ਲੋਅਰ ਅਤੇ ਟੀ ਸ਼ਰਟ 'ਚ ਹੀ ਘਰ ਰਹਿੰਦੇ ਹਾਂ, ਅਤੇ ਉਹਨਾਂ ਨੇ ਮੇਰੇ ਕੋਲ ਸਾਲ ਸਾਲ ਇੱਥੇ ਲਾ ਜਾਣਾ, ਅਤੇ ਜਾਂ ਮੈਂ ਪਿੰਡ ਜਾਣਾ ਇੱਕ ਦੋ ਵਾਰੀ, ਮੈਂ ਮਤਲਬ ਪਹਿਲਾਂ ਮੈਂ ਸੂਟਾਂ 'ਚ ਜਾਂਦੀ ਰਹਿੰਦੀ ਪਿੰਡ 'ਚ ਸੂਟ ਪਾ ਲੈਣੇ, ਅਤੇ ਬਾਅਦ 'ਚ ਫਿਰ ਮੈਨੂੰ ਜਦੋਂ ਪਤਾ ਲੱਗ ਗਿਆ ਵੀ ਨਹੀਂ ਇਹ ਪਰਿਵਾਰ ਮੇਰੇ ਵਰਗਾ ਹੀ ਹੈ, ਮੈਨੂੰ ਕੁਛ ਨਹੀਂ ਕਹਿੰਦਾ, ਫਿਰ ਮੈਂ ਲੋਅਰ ਟੀ ਸ਼ਰਟ 'ਚ, ਹੁਣ ਵੀ ਮੈਂ ਲੋਅਰ ਟੀ ਸ਼ਰਟ 'ਚ ਚਲੀ ਜਾਂਦੀ ਹਾਂ, ਅਤੇ ਕਈ ਵਾਰ ਦਬਮੀ ਜੀ ਆਵਾਜ਼ 'ਚ ਕਹਿ ਦਿੰਦੇ ਪੁੱਤ ਸੂਟ ਪਾਇਆ ਹੁੰਦਾ, ਅਤੇ ਮੈਂ ਕਹਿੰਦੀ ਮੰਮੀ ਮੈਂ ਸੌਖੀ ਹਾਂ, ਚੱਲ ਕੋਈ ਨਹੀਂ ਠੀਕ ਹੈ। ਅੱਛਾ, ਇੰਨਾ ਗਲੈਮਰ ਮੈਂ ਘਰ ਵਿਖਾਇਆ ਵੀ ਨਹੀਂ, ਇੰਨਾ ਐਟੀਟਿਊਡ ਮੈਂ ਘਰ ਵਿਖਾਇਆ ਵੀ ਨਹੀਂ, ਮੈਂ ਨੂੰਹ ਦੀ ਥਾਂ 'ਤੇ ਨੂੰਹ ਬਣ ਕੇ ਰਹੀ, ਦਰਾਣੇ ਜਠਾਣੇ ਦੀ ਥਾਂ 'ਤੇ ਉਹਨਾਂ ਦੀ ਭੈਣ ਬਣ ਕੇ ਰਹੀ, ਅਤੇ ਇਹਨਾਂ ਦੇ ਵੱਡੇ ਬ੍ਰਦਰ ਸੀ, ਮੈਂ ਉਹਨਾਂ ਨੂੰ ਹਮੇਸ਼ਾ ਵੀਰ ਜੀ ਕਹਿੰਦੀ ਸੀ, ਅਤੇ ਸਹੁਰਾ ਸਾਹਿਬ ਨੂੰ ਤਾਂ ਮੈਂ ਕਦੇ ਇਹ ਸਮਝਿਆ ਨਹੀਂ ਵੀ ਇਹ ਮੇਰੇ ਸਹੁਰਾ ਸਾਹਿਬ ਨੇ ਜਾਂ ਪੱਪੂ ਦੇ ਪਾਪਾ ਨੇ, ਅਤੇ ਜਦੋਂ ਬਿਮਾਰ ਹੁੰਦੇ ਮੈਂ ਆਪਦੇ ਹੱਥਾਂ ਨਾਲ ਹੀ ਨਵਾਨ ਮੂੰਹ ਦਿੰਦੀ, ਹੈ ਨਾ ਜੀ, ਅਤੇ ਉਹਨਾਂ ਦੇ ਮੰਜੇ 'ਤੇ ਬਹਿ ਜਾਣਾ, ਪਾਪਾ ਹੈ ਨਾ ਆਏ ਕਿਵੇਂ ਆਏ, ਉਸ ਜਿਵੇਂ ਜਿਵੇਂ ਮੈਂ ਢਾਲੀ ਗਈ ਉਹ ਪਰਿਵਾਰ ਮੇਰੇ ਮਗਰ ਢਲੀ ਗਿਆ,
मतलब मैनू एक कदे प्रॉब्लम नहीं आई भी मैं सिंगर लाइन सी मैं दुनिया च घूमती सी जां मैं नहीं। एक बहुत वड्डा सच है, ये नहीं भी मैं कैमरे सामने ये सच भी जान के बोल दी हाँ। मैं जिमें जिमें उस फैमिली नू ढाली गई वो फैमिली मेरे मुताबिक ही ढली गई, तो मैं कदे गलत भी नहीं ढालिया सी। ਅਸੀਂ ਮਤਲਬ ਜਦੋਂ ਜਿੱਤੇ ਵੀ ਜਾ ਵੜ ਗਏ ਮਤਲਬ ਸਾਨੂੰ ਐਂ ਸਪੈਸ਼ਲ ਜਿਹੇ ਹੋ ਕੇ ਨਹੀਂ ਜਾਣਾ ਪੈਂਦਾ ਜੀ, ਹਾਂਜੀ ਬਸ ਸਾਰੇ ਐਡਜਸਟਮੈਂਟ ਸਹੀ ਹੈ ਜੀ, ਘਰੇ ਗਏ ਹਾਂ ਅਤੇ ਬਸ ਬਹਿ ਕੇ ਬਹਿ ਗਏ, ਕਦੇ ਆਏ ਨਹੀਂ ਵੀ ਹਾਂਜੀ ਸਾਨੂੰ ਕੁਰਸੀਆਂ ਡਾਓ, ਜੇ ਉਹ ਮਤਲਬ ਤਵੀ 'ਤੇ ਰੋਟੀਆਂ ਬਣੀ ਜਾਂਦੀਆਂ ਨਾਲ ਹੀ ਜਾ ਕੇ ਪੇੜੇ ਕਰਨ ਲੱਗ ਜਾਣੇ, ਨਾਲ ਹੀ ਮਤਲਬ ਰੋਟੀਆਂ ਬਣਾਉਣ ਲੱਗ ਜਾਣੀਆਂ, ਕਿਉਂਕਿ ਉਹ ਵੀ ਤਾਂ ਵਿਚਾਰੀਆਂ ਕੰਮ ਕਰਦੀਆਂ ਨੇ ਨਾ। ਜੇ ਮੈਂ ਕੰਮ ਕਰਦੀ ਹਾਂ ਤਾਂ ਉਹ ਘਰ ਸਾਂਭਦੀਆਂ ਹੈ ਨਾ, ਖੇਤੀ ਦਾ ਕੰਮ ਹੈ ਤੁਸੀਂ ਦੇਖੋ ਖੇਤੀ ਦਾ ਕੰਮ ਕਿੰਨਾ ਔਖਾ ਹੁੰਦਾ, ਅਤੇ ਜੇ ਮੈਂ ਜਾ ਕੇ ਚੇਅਰ 'ਤੇ ਬਹਿ ਜੂੰ ਕਿਤੇ ਨਾ ਕਿਤੇ ਉਹ ਭਾਵੇਂ ਮੂੰਹ ਨਾ ਕਹਿਣਗੇ ਤਾਂ ਉਹਨਾਂ ਨੂੰ ਐਂ ਲੱਗੂਗਾ ਵੀ ਨਹੀਂ ਇਹ ਆਪਦਾ ਐਟੀਟਿਊਡ ਦਿਖਾਉਂਦੀ। ਮੈਂ ਉਹਨਾਂ ਦੀ ਭੈਣ ਬਣ ਕੇ ਰਹੀ, ਹਾਂਜੀ ਬੇਟੀ ਬਣ ਕੇ ਰਹੀ। ਨਹੀਂ ਇਸ ਗੱਲੋਂ ਜਿਵੇਂ ਤੁਹਾਡੇ ਸਾਰੇ ਪਰਿਵਾਰ 'ਚ ਬਹੁਤ ਸਾਦਗੀ ਹੈ ਨਾ, ਅਤੇ ਤੁਹਾਡੇ ਬਾਰੇ ਜਿੱਦਾਂ ਉੱਥੇ ਬੱਚੇ ਆਪਣੇ ਮੋਹਾਲੀ ਗੱਲਾਂ ਕਰਦੇ ਹੁੰਦੇ ਕਹਿੰਦੇ ਵੀ ਫੁੱਫੜ ਜੀ ਨੂੰ ਚਾਹੇ ਸਕੂਟਰ 'ਤੇ ਬਿਠਾ ਕੇ ਕਿਤੇ ਲੈ ਜਾਓ, ਵੀ ਉਹ ਮਤਲਬ ਬਿਲਕੁਲ ਹੀ ਨਹੀਂ ਉਹਨਾਂ 'ਚ ਕੋਈ ਈਗੋ ਨਹੀਂ ਹੈ ਜਾਂ ਉਹਨਾਂ ਨੂੰ ਬਿਲਕੁਲ ਨਹੀਂ ਲੱਗਦਾ ਵੀ ਸਾਡਾ ਤਾਂ ਐਡਾ ਵੱਡਾ ਨਾਂ ਹੈ ਪੰਜਾਬ 'ਚ, ਹੈ ਨਾ। ਤਾਂ ਉਹ ਮੈਨੂੰ ਲੱਗਦਾ ਵੀ ਉਸ ਚੀਜ਼ ਨਾਲ ਵੀ ਤੁਸੀਂ ਸ਼ਾਇਦ ਜ਼ਿਆਦਾ ਸੌਖੇ ਰਹੇ। ਸਾਡੀ ਫੈਮਿਲੀ 'ਚ ਇੱਥੋਂ ਛੋਟੇ ਬੱਚਿਆਂ ਤੋਂ ਲੈ ਕੇ ਚਲੋ ਉੱਥੇ ਤਾਂ ਖੂਨ ਹੈ ਭਤੀਜੇ ਭਤੀਜੀਆਂ ਨੇ, ਹੈ ਨਾ, ਸਹੁਰਿਆਂ 'ਚ ਸਾਰੇ ਪਾਪਿਆਂ ਬੱਚਿਆਂ ਨੇ ਕੋਈ ਚੀਜ਼ ਮੰਗਣੀ, ਕੋਈ ਖਾਣ ਵਾਲੀ ਚੀਜ਼ ਮੰਗਣੀ ਹੈ, ਸ਼ਾਇਦ ਕਿਸੇ ਤੋਂ ਨਹੀਂ ਮੰਗਣੀ, ਪੱਪੂ ਪਾਪਾ ਆਉਣਗੇ ਉਹਨਾਂ ਤੋਂ ਲਵਾਂਗੇ। ਛੋਟੇ ਛੋਟੇ ਬੱਚੇ ਇਹਨਾਂ ਦੇ ਢਿੱਡ 'ਤੇ ਲਿਟਦੇ ਨੇ, ਹੈ ਨਾ, ਇਹਨਾਂ ਨਾਲ ਪੂਰਾ ਖੁੱਲ੍ਹ ਕੇ ਖੇਡਦੇ ਨੇ। ਕਹਿੰਦੇ ਜਦੋਂ ਬੱਚਿਆਂ ਦਾ ਪਿਆਰ ਕਿਸੇ ਨੂੰ ਮਿਲਦਾ ਨਾ, ਇਹ ਸਮਝੋ ਵੀ ਉਹ ਇਨਸਾਨ ਬਹੁਤ ਵਧੀਆ ਹੁੰਦਾ। ਕਦੀ ਨਾਰਾਜ਼ ਹੋਏ ਨੇ ਤੁਹਾਡੇ ਨਾਲ ਵੀ ਤੁਸੀਂ ਤਾਂ ਤਿਆਰ ਹੋਣ ਨੂੰ ਬਹੁਤ ਟਾਈਮ ਲਾਉਂਦੇ ਹੋ? ਨਹੀਂ ਨਾਰਾਜ਼ ਤਾਂ ਨਹੀਂ ਹੋਏ, ਪਰ ਮੈਨੂੰ ਇਹ ਕਹਿ ਦਿੰਦੇ ਹੁੰਦੇ ਜਸਵਿੰਦਰ ਵੀ ਆਮ ਮੈਂ ਲਾਈਫ 'ਚ ਕਦੇ ਤਿਆਰ ਨਹੀਂ ਹੋਈ, ਕਦੇ ਵੀ ਬਸ ਕੋਟਨ ਦਾ ਸੂਟ ਪਾਉਣਾ, ਗੁੱਤ ਕਰਨੀ ਹੈ, ਜੇ ਲਿਪਸਟਿਕ ਲਾਉਣ ਦੀ ਕਿਤੇ ਲੋੜ ਹੈ ਤਾਂ ਨੈਚੁਰਲੀ ਜੀ ਪਿੰਕ ਲਿਪਸਟਿਕ ਲਾ ਲੈਣੀ। ਆਮ ਲਾਈਫ 'ਚ ਮੈਂ ਕਦੇ ਵੀ ਮੇਕਅਪ ਦੇ ਨੇੜੇ ਨਹੀਂ ਗਈ। ਅਤੇ ਪ੍ਰੋਗਰਾਮ 'ਤੇ ਜਾਣਾ ਹੈ ਅਤੇ ਇਹਨਾਂ ਨੇ ਮੈਨੂੰ ਟਾਈਮ ਪਹਿਲਾਂ ਹੀ ਦੱਸ ਦੇਣਾ ਜਸਵਿੰਦਰ ਸਵੇਰੇ 8 ਵਜੇ ਚੱਲਣਾ, ਅਤੇ ਉਸ ਹਿਸਾਬ ਨਾਲ ਹੀ ਤੂੰ ਆਪਦਾ ਰੈਡੀ ਹੋ ਜਾਈ। ਇਹ ਮੇਰਾ ਰੂਟੀਨ ਹੈ ਜੀ ਵੀ ਮੈਂ ਨਾਈਟ ਸੂਟ 'ਚ ਜਾਣਾ, ਆਪਦਾ ਸਟੇਜ ਵਾਲਾ ਸੂਟ ਨਾਲ ਲੈ ਲੈਣਾ, ਘਰੋਂ ਜਿਹੜੀ ਮਾੜੀ ਮੋਟੀ ਟਿਕਟ ਉਪਣੀ ਹੈ ਸਟੇਜ ਵਾਲੀ ਉਹ ਘਰੋਂ ਕਰਕੇ ਫਿਰ ਮੈਂ ਉਹ ਟਾਈਮ ਟੇਬਲ ਬਣਾਇਆ ਹੋਇਆ। ਜੇ ਮਤਲਬ 8 ਵਜੇ ਤੁਰਨਾ ਤਾਂ ਮੈਂ 5 ਵਜੇ ਉੱਠ ਖੜ੍ਹਨਾ, ਜੇ ਮਤਲਬ ਤੁਰਨਾ ਹੀ 5 ਵਜੇ ਫਿਰ ਮੈਂ 3 ਵਜੇ ਉੱਠ ਖੜ੍ਹਨਾ। ਮਤਲਬ ਇਹ ਚੀਜ਼ ਮੈਂ ਕਦੇ ਵੀ ਆਪਦੀ ਲਾਈਫ 'ਚ ਨਹੀਂ ਕੀਤਾ ਵੀ ਮੈਂ ਪ੍ਰੋਗਰਾਮ 'ਤੇ ਜਾਣਾ ਅਤੇ ਮੈਂ ਆਲਸ ਕਰਕੇ ਪਈ ਰਹਾਂ। ਸਾਰੀਆਂ ਚੀਜ਼ਾਂ ਮੇਰੀਆਂ, ਇਹਨੂੰ ਮੇਰੀ ਬੇਚੈਨੀ ਲਾ ਲਓ, ਮੇਰਾ ਡਿਪਰੈਸ਼ਨ ਲਾ ਲਓ, ਜਾਂ ਮੇਰਾ ਕਾਲਾਪਨ ਲਾ ਲਓ, ਜਾਂ ਮੇਰੀ ਸਿਆਣਪ ਲਾ ਲਓ, ਮੈਨੂੰ ਨਹੀਂ ਪਤਾ। ਪਰ ਸੁਬਹਾ ਜਿਹੜੇ ਕੱਪੜੇ ਪਾਉਣੇ ਹੋ ਇਹਨਾਂ ਦੇ ਵੀ ਕਿੱਲੀ 'ਤੇ ਹੋਣਗੇ ਅਤੇ ਮੇਰੇ ਵੀ ਹੋਣਗੇ, ਵੀ ਸੁਬਹਾ ਉੱਠ ਕੇ ਬੋਦਰੇਸ਼ਨ ਨਾ ਹੋਵੇ, ਵੀ ਸੁਬਹਾ ਉੱਠ ਕੇ ਕੋਈ ਚੀਜ਼ ਲੱਭਣੀ ਨਾ ਪਵੇ। ਹੁਣ ਆਪਾਂ 10 ਮਿੰਟ ਲੇਟ ਸੌਂ ਜਾਵਾਂਗੇ। ਬਿਲਕੁਲ ਭਾਅ ਜੀ, ਜਿਵੇਂ ਮੈਮ ਨੂੰ ਤਾਂ ਇਹੀ ਹੈ ਕਿ ਸਾਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਇਹ ਮਤਲਬ ਸ਼ੋਅ ਕਰਦੇ ਹੋਣਗੇ ਆ ਕੇ, ਬਹੁਤ ਵਧੀਆ ਲਗਜ਼ਰੀ ਲਾਈਫ 'ਚ ਆਉਂਦੇ ਹੋਣਗੇ, ਹੈ ਨਾ। ਪਰ ਜਦੋਂ ਉਹਨਾਂ ਨੂੰ ਮਿਲਦੇ ਆ ਤਾਂ ਬੇਹੱਦ ਘਰੇਲੂ ਨੇ, ਮਤਲਬ ਉਹਨਾਂ ਬਾਰੇ ਇਹੀ ਗੱਲਾਂ ਕੀਤੀਆਂ ਜਾਂਦੀਆਂ ਨੇ। ਤੁਸੀਂ ਜਦੋਂ ਇੰਟਰਵਿਊ ਸੁਣੋ ਵੀ ਆਪਣੇ ਸਾਰੇ ਕੰਮ ਆਪ ਕਰਦੇ ਨੇ, ਕੋਈ ਉਹਨਾਂ 'ਚ ਸ਼ਾਨੋ ਸ਼ੌਕਤ ਵਾਲੀ ਚੀਜ਼ ਨਹੀਂ ਹੈਗੀ। ਤਾਂ ਤੁਹਾਨੂੰ ਉਮੀਦ ਸੀ ਵਿਆਹ ਤੋਂ ਪਹਿਲਾਂ ਵੀ ਇਹ ਤਾਂ ਐਡੇ ਵੱਡੇ ਸਿੰਗਰ ਨੇ ਪਤਾ ਨਹੀਂ ਰੋਟੀ ਬਣਾ ਕੇ ਖਵਾਊਗੀ, ਪਤਾ ਨਹੀਂ ਨਹੀਂ ਕੁਛ ਇੱਦਾਂ ਦਾ ਸੀ? ਜਿਵੇਂ ਬਹੁਤ ਸਾਰੇ ਲੋਕ ਤਾਂ ਅੱਜ ਕੱਲ੍ਹ ਹੁਣ ਵੀ ਕਹਿ ਦਿੰਦੇ ਆ ਵੀ ਜੇ ਖੇਤੀਬਾੜੀ ਵਾਲੇ ਮੁੰਡੇ ਨੂੰ ਵੀ ਨੌਕਰੀ ਵਾਲੀ ਘਰ ਵਾਲੀ ਮਿਲ ਜਾਏ ਤਾਂ ਕਹਿਣਗੇ ਤੈਨੂੰ ਸਾਰੀ ਉਮਰ ਦੱਬ ਕੇ ਰਹਿਣਾ ਪਊਗਾ, ਇਹਨੇ ਤੇਰੀ ਸੁਣਨੀ ਨਹੀਂ। ਤਾਂ ਇਹੋ ਜਿਹਾ ਕੋਈ ਖਿਆਲ ਜਾਂ ਇਹਨਾਂ ਦੇ ਨਾਲ ਇੰਨੇ ਸਾਲਾਂ 'ਚ ਰਹਿੰਦਿਆਂ ਤੁਹਾਨੂੰ ਲੱਗਿਆ ਕਦੀ? ਨਹੀਂ ਨਹੀਂ ਮੈਨੂੰ ਨਹੀਂ ਲੱਗਿਆ ਜੀ। ਮਤਲਬ ਇਹ ਕਿਉਂਕਿ ਮੈਂ ਪਹਿਲਾਂ ਦੱਸਦੇ, ਪਹਿਲਾਂ ਅਸੀਂ ਇਕੱਠੇ ਜਾਣਦੇ ਸੀ ਪਰਿਵਾਰ ਇੱਕ ਦੂਜੇ ਨੂੰ, ਉਦੋਂ ਮਤਲਬ ਮੈਨੂੰ ਸਾਰਾ ਕੁਝ ਹੀ ਪਤਾ ਲੱਗ ਗਿਆ ਸੀ ਇਹਨਾਂ ਬਾਰੇ ਜੀ। ਇਹ ਹਰ ਇੱਕ ਚੀਜ਼ 'ਚ ਨਿਪੁੰਨ ਹੈ ਜੀ, ਮੈਂ ਦਾਅਵੇ ਨਾਲ ਕਹਿ ਸਕਦਾ। ਇਹਨਾਂ ਨੂੰ ਕੋਈ ਮਰਜ਼ੀ ਕੰਮ ਦੇ ਦਿਓ ਤੁਸੀਂ, ਆਪਾਂ ਔਨ ਦੀ ਸਪੋਟ ਕੋਈ ਕੰਮ ਦੇ ਦਿੰਦੇ ਇਹਨਾਂ ਨੂੰ ਜੀ, ਨਾਲ ਦੀ ਨਾਲ ਉਹ ਪਰਫੈਕਟ ਹੀ ਹੋਊਗਾ ਜੀ। ਉਹਦਾ ਮਤਲਬ ਸਿਹਰਾ ਕਿਹਨੂੰ ਜਾਂਦਾ ਜੀ? ਮੇਰੇ ਮਦਰ ਇਨ ਲਾਅ ਨੂੰ। ਉਹਨਾਂ ਨੇ ਮਾਂ ਹੀ ਮਤਲਬ ਬੇਟੀ ਨੂੰ ਬਹੁਤ ਕੁਝ ਸਿਖਾ ਸਕਦੀ ਹੈ, ਜਿਵੇਂ ਹੁਣ ਅਸੀਂ ਆਪਣੀ ਬੇਟੀ ਨੂੰ ਬਹੁਤ ਕੁਝ ਸਿਖਾਉਂਦੇ ਹਾਂ ਜੋ ਅਸੀਂ ਕਰ ਸਕਦੇ ਹਾਂ, ਅਤੇ ਉਹ ਜੇ ਫਾਲੋ ਕਰੋਗੇ ਉਹ ਅੱਗੇ ਔਖੀ ਨਹੀਂ ਹੋਊਗੀ। ਇਹਨਾਂ ਨੂੰ ਲਾਅ ਛੋਟੇ ਤੋਂ ਵੱਡੇ ਕੰਮ ਤੱਕ ਸਾਰਾ ਕੰਮ ਆਉਂਦਾ ਜੀ। ਆਪਦੇ ਪ੍ਰੋਫੈਸ਼ਨਲ 'ਚ ਮੇਰੇ ਖਿਆਲ ਦੇ ਵਿੱਚ ਇੰਨਾ ਲਗਨ ਵਾਲਾ ਆਰਟਿਸਟ ਮੈਂ ਨਹੀਂ ਕਹੂੰਗਾ ਇਹਨਾਂ ਵਰਗਾ ਹੋਊ ਕੋਈ। ਤੜਕੇ ਪ੍ਰੋਗਰਾਮ ਹੈ ਇਹਨਾਂ ਨੇ ਨਾ 12-12 ਵਜੇ ਤੱਕ ਲਿਸਟ ਬਣਾਉਣੀ ਹੈ ਵੀ ਕੱਲ੍ਹ ਨੂੰ ਕੀ ਗਾਉਣਾ, ਆਪ ਤਾਂ ਮਤਲਬ ਇਹਨਾਂ ਨੇ ਬਣਾਉਣੀ ਹੈ, ਮੈਨੂੰ ਵੀ ਨਾਲ ਬੈਠਣਾ ਪੈਂਦਾ ਧੱਕੇ ਨਾਲ ਜੀ।
फिर देखो जो मैं मेहनत कर रही हूँ किवें सौ जाएंगे मतलब मैनू भी एक एक बजे तक मैं कहूंगा कोई नहीं कल बना देंगे नहीं मतलब वो की है कल तो विश्वास नहीं कर लगन है उत्थे फिर सक्सैस फिर मिलनी मिल कई बार इन्हें नींद आँदी होंगी कहे कोई नहीं जसविंदर कल मैं बना दूँ तेरे ना लगे मैं ना कल होंगी अज अज आँदी है कोई भी कोई सब्जी रोटी कुछ मेरे ख्याल से हर कस च नपुन है जी मैं गरंटी है मेरी इस गल की कभी तुम भी सिफारिश कर लें भी अज मैं आही खाऊंगा मेरे लिए बनाओ मेरी पूरी होंगी है जी मैं कई सब्जियां इन्होंने ज़्यादा पता मतलब मैं की पसंद है की नहीं तो मैं मिलता जी सुखी सब्जी आम करके कोई भी हो कहे भी जसविंदर अच तू बनाए मेरी ये आदत है जी मैं ज़्यादा तेज़ गैस से समान नहीं बना सकती एक मैं जो खाना बनाने लग गई भावें भी जन का बना लूँ मैं जे रसोई खड़का होंगे तो मैं कहनी नहीं जनानी का पता की लग जाए भी रसोई खाना बन रहा है ना रात को मैं आपकी किचन ए चमका के टाइलों टूलों साफ करके शिंक न साफ करके भी जो सुबह उठिए साफ हाँ रात को आए ही 3 बजे आ कोई 2-4 भांडे पाए आ वो होर गल है ना पर नाल हैल्प ये भी करते मान लो मैं बर्तन पे है हूँ असं दोने काम तो आए हैं है ना जी सुबह फिर प्रोग्राम से जाना मैं बर्तन साफ कर देना इन्होंने जोड़ा समान इधर उधर करने वाला जसविंदर मैं आ करना मैं आ करना आ करना बराबर इन्हें भी मेरी कल की ड्यूटी है मैनू लगता बहुत सारे परिवार इस चीज़ के भी मसले ने भी मुंडिया ने काम वाली कुड़ियाँ जड़िया नौकरी पेशा ने वो प्रेफरेंस तो उन्होंने चॉइस होंगी है कि मैनू कमाऊ घर वाली चाहिए है ना पर अपने जिहड़े तौर तरीके ने वो नहीं बदलते उन्होंने लगता भी जे साड़ी माँ सारा काम करती सी तो घरवाली भी सारा कर सकती उन्होंने मेरी मदद की जरूरत नहीं है ना तो शायद असी उहदी डबल थकावट आ जिहड़ी हुण कि तुसीं पहलां घर का काम करके जाने हो काम ते फिर बाहरों करके आने वो असी नज़रअंदाज करते हैं है ना देखो सानू तो लंबा सफ़र भी करना पैंदा फिर 4-4 घंटे गा के भी आना पैंदा है ना तो फिर घर आके भी सामना पैंदा क्योंकि असी एक ही सरवेंट रखी हुई है तो वो दिने बेचारी जिन्ना कु हुंदा वो कर जाती है मेरी फैमिली की भी मेरे नाल बहुत हैल्प है जो रेगूलर प्रोग्राम आ जाते हैं फिर कोई ना कोई फैमिली मैंबर साढ़े को आ जाता ये नहीं भी उदो मैनू कल्ली नू संभालना पैंदा जो रेगूलर मान लो पिछे जे साढ़े 10-11 प्रोग्राम एक दिन भी वेला नहीं सीगा तो उदो फैमिली मैंबर साढ़े को आ जाते हैं भी रात नू औखे होणगे जां सुबह जल्दी जाना हुंदा फिर उन्होंने नहीं 2 घंटे पहला उठना पऊ फिर साडा ब्रेकफास्ट नाश्ता नुश्ता गड्डी च पहला ही धरिया पिया हुंदा जदों मैम काम करदे ने मतलब तुहानू किवें दा हुंदा वी मैं इन्हां नू किवें दी सपोर्ट दवां एक तो प्रोफेशन च तुसीं इन्हां दी मदद करदे हो हमेशा है ना जिवें आर्टिस्ट लाइन च जदों कोई भी बंदा हुंदा तो उहदे मन च बहुत सारियां चिंतावां हुंदियां ने एक तां इह कि उसे ग्रेस नाल लोकां च हमेशा विचरना उसे सक्सैस नूं हमेशा बनाई रखना है ना जिद्दां जिवें 10 साल पहलां दा ट्रीटमेंट इन्हां नूं पब्लिक चों मिलदा उह इन्हां दे हमेशा दिमाग ते प्रैशर रहिंदा उह वी उह मैनूं सारी उम्र वो ग्रेस चाहिए है तो तुसीं इस चीज़ां च फिर इन्हां दी किवें दी मदद करदे हो इहदे च प्रोफेशन च तां तकरीबन मैं करदे करदे जी ਉਹ ਮਤਲਬ ਕੋਈ ਵੀ ਹੋਰ ਵੀ ਕੰਮ ਹੈ ਕੋਈ ਮੈਨੂੰ ਹੁੰਦਾ ਵੀ ਮਤਲਬ ਇੱਕ ਮੇਰੀ ਸੋਚ ਹੈ ਜੀ ਨਾ ਕਿਸਮਤ ਵਾਲੇ ਬੰਦੇ ਦਾ ਬਣਦਾ ਜੀ ਮਤਲਬ ਇਹ 4 ਭੈਣ ਭਰਾ ਜੀ ਇਹਨਾਂ ਨੂੰ ਐਕਸਟਰਾ ਨਾਂ ਕਿਉਂ ਦਿੱਤਾ ਪਰਮਾਤਮਾ ਨੇ ਉਹ ਗੋਡ ਗਿਫਟ ਹੈ ਇਹ ਜੀ ਪਹਿਲਾਂ ਪੂਰੀ ਫੈਮਿਲੀ ਨੇ ਮਦਦ ਕੀਤੀ ਉਹਨਾਂ ਦਾ ਬਹੁਤ ਵੱਡਾ ਸਪੋਰਟ ਰਿਹਾ ਇਹਨਾਂ ਨੂੰ ਜੀ ਉਸ ਤੋਂ ਬਾਅਦ ਮੇਰਾ ਫਰਜ਼ ਬਣਦਾ ਜੀ ਮੈਂ ਸਪੋਰਟ ਕੀਤੀ ਕਿਉਂਕਿ ਜਿਹੜਾ ਨਾਲ ਇੱਕ ਬੰਦਾ ਆਪਣੇ ਪਰਿਵਾਰ 'ਚ ਪੈਦਾ ਹੋ ਗਿਆ ਨਾ ਜੇ ਆਪਾਂ ਉਹਨੂੰ ਇਗਨੋਰ ਕਰ ਦਿਆਂਗੇ ਉਹ ਕਹਿੰਦੇ ਵੀ ਹੀਰਾ ਜੇ ਉਹਨੂੰ ਬਦੋਲ ਦਿਆਂਗੇ ਤਾਂ ਉਹਨੇ ਬਦਲ ਜਾਣਾ ਜੀ ਠੀਕ ਹੈ ਜੀ ਮੇਰੀ ਉਹ ਸੋਚ ਹੈ ਮਤਲਬ ਵੀ ਇਹਨਾਂ ਪ੍ਰਤੀ ਇਹ ਰਹੀ ਹੈ ਵੀ ਇਹ ਇੱਕ ਧਰੂ ਤਾਰਾ ਅਤੇ ਉਹਨੂੰ ਮਤਲਬ ਸਪੋਰਟ ਕਰਨੀ ਕਰਨੀ ਹੈ ਜੇ ਕੋਈ ਮਰਜ਼ੀ ਕੰਮ ਹੈ ਜੀ ਕਦੇ ਮੈਂ ਇਹ ਨਹੀਂ ਸੋਚਿਆ ਮਤਲਬ ਪ੍ਰੋਫੈਸ਼ਨ ਨੂੰ ਹਟ ਕੇ ਕੋਈ ਘਰ ਦਾ ਕੰਮ ਕਰਨਾ ਜਾਂ ਕਿਵੇਂ ਕਰਨਾ ਮਤਲਬ ਮੈਂ ਫੁੱਲ ਦਿਲੋਂ ਕਰਦਾ ਇਹਨਾਂ ਦਾ ਜੀ ਜੇ ਮੈਂ ਘਰ ਦਾ ਕੰਮ ਕਰਦੀ ਉਹ ਮੈਂ ਆਪਣੀ ਮਰਜ਼ੀ ਨਾਲ ਕਰਦੀ ਹਾਂ ਇਹ ਨਹੀਂ ਵੀ ਮੇਰੇ ਹਸਬੈਂਡ ਦਾ ਕੋਈ ਦਬਾਓ ਹੈ ਵੀ ਤੂੰ ਆਹ ਕਰਨਾ ਹੀ ਕਰਨਾ ਇਹਨਾਂ ਨੇ ਤਾਂ ਸਗੋਂ ਮੈਨੂੰ ਕਹਿ ਦੇਣਾ ਵੀ ਹੁਣ ਤੂੰ ਥੱਕੀ ਆਈ ਹੈ ਹਟ ਜਾ ਅਤੇ ਇਹ ਮੇਰੀ ਆਦਤ ਹੈ ਵੀ ਮੈਂ ਪੰਗੇ ਲੈਣ ਹਟਣਾ ਨਹੀਂ ਭਾਵੇਂ ਮੈਂ ਪ੍ਰੋਗਰਾਮ ਤੋਂ ਮੰਨ ਲਓ ਜਲਦੀ ਆ ਗਏ 6 ਵਜੇ ਆ ਗਏ ਗਮਲਿਆਂ 'ਚ ਪਾਣੀ ਹੈ ਨਹੀਂ ਹੈ ਨਾ ਜਾਂ ਗਮਲਿਆਂ 'ਚ ਕੋਈ ਘਾਹ ਘੂ ਉੱਗਿਆ ਹੋਇਆ ਅਤੇ ਮੈਂ ਪੰਗਾ ਲੈਣਾ ਹੀ ਲੈਣਾ ਅਤੇ ਨਾਲ ਹੀ ਇਹਨਾਂ ਨੂੰ ਹੁਣ ਆਪਾਂ ਹਾਲੇ ਕਿਹੜਾ ਘੰਟਾ ਸੌਂਦੇ ਹਾਂ ਜੀ ਅਤੇ ਮੈਂ ਘਾਹ ਪੜਦੀ ਹਾਂ ਗਮਲਿਆਂ 'ਚ ਤੁਸੀਂ ਪਾਣੀ ਪਾ ਦਿਉ ਮਤਲਬ ਧੱਕਾ ਕੋਈ ਨਹੀਂ ਜੇ ਮੈਂ ਕੰਮ ਕਰਦੀ ਹਾਂ ਉਹ ਮੈਂ ਆਪਦੀ ਐਨਰਜੀ ਲਈ ਆਪਦੇ ਘਰ ਨੂੰ ਮੈਨੂੰ ਐਂ ਹੁੰਦਾ ਵੀ ਜਦੋਂ ਕੋਈ ਬੜੇ
ਤੇ ਮੇਰਾ ਘਰ ਬਗੀਚੀ ਵਰਗਾ ਲੱਗੇ ਕਿਉਂਕਿ ਘਰ ਤੋਂ ਹੀ ਇੱਕ ਔਰਤ ਦਾ ਪਤਾ ਲੱਗਦਾ। ਡਰਾਇੰਗ ਰੂਮ ਤਾਂ ਹਰ ਦਾ ਸਾਫ਼ ਸੁਥਰਾ ਹੁੰਦਾ ਹੈ ਨਾ, ਡਰਾਇੰਗ ਰੂਮ ਤਾਂ ਬੈਠਣ ਉੱਠਣ ਲਈ ਹਰ ਬੰਦਾ ਸਾਫ਼ ਸੁਥਰਾ ਰੱਖਦਾ ਵੀ ਯਾਰ ਇੱਥੇ ਆਏ ਗਏ ਇਹਨੂੰ ਬਿਠਾਉਣਾ। ਡਰਾਇੰਗ ਰੂਮ ਤੋਂ ਹਟ ਕੇ ਬਹੁਤ ਚੀਜ਼ਾਂ ਘਰ ਦੇ ਅੰਦਰ ਪਾਰਕ ਹੁੰਦੀਆਂ ਜਿੱਥੋਂ ਔਰਤ ਦੇ ਸਚਿਆਰੀਪਣ ਦਾ ਪਤਾ ਲੱਗਦਾ, ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਨੂੰ ਪਤਾ ਵੀ ਅੱਜ ਦੀਆਂ ਔਰਤਾਂ ਬਹੁਤ ਬਿਜ਼ੀ ਰਹਿੰਦੀਆਂ ਨੇ, ਵਿਚਾਰੀਆਂ ਜੋਬ 'ਤੇ ਵੀ ਜਾਂਦੀਆਂ, ਬੱਚਿਆਂ ਨੂੰ ਵੀ ਸਾਂਭਦੀਆਂ, ਫੈਮਿਲੀ ਨੂੰ ਵੀ ਸਾਂਭਦੀਆਂ, ਪਰ ਜੇ ਆਪਾਂ ਘਰ ਨੂੰ ਥੋੜ੍ਹਾ ਜਿਹਾ ਟਾਈਮ ਦੇ ਦਾਂਗੇ ਨਾ, ਉਹਦੇ ਨਾਲ ਆਪਣੀ ਮੈਡੀਟੇਸ਼ਨ ਵੀ ਹੋ ਜਾਂਦੀ ਹੈ, ਆਪਣਾ ਘਰ ਵੀ ਸੋਹਣਾ ਬਣ ਜਾਂਦਾ ਅਤੇ ਆਪਾਂ ਨੂੰ ਤਾਰੀਫ਼ ਵੀ ਮਿਲਦੀ ਹੈ। ਬਿਲਕੁਲ, ਜਿੱਦਾਂ ਭਾਅ ਜੀ ਹੁਣ ਮੈਮ ਨੇ ਜਿੱਥੇ ਵੀ ਕਿਤੇ ਜਾਣਾ ਹੁੰਦਾ ਨਾ, ਹਮੇਸ਼ਾ ਕਿਸੇ ਦੀ ਖੁਸ਼ੀ ਤੁਸੀਂ ਸਾਂਝੀ ਕਰਨ ਜਾਂਦੇ ਹੋ, ਕਲਾਕਾਰ ਆ ਜਿਹੜਾ ਹਮੇਸ਼ਾ ਉਹਨੂੰ ਉਦੋਂ ਹੀ ਬੁਲਾਇਆ ਜਾਂਦਾ ਜਦੋਂ ਕੋਈ ਚਾਹੁੰਦਾ ਕਿ ਉਹਦੀ ਖੁਸ਼ੀ ਆ ਜਿਹੜੀ ਉਹ ਦੋਣੀ ਹੋਵੇ ਨਾ, ਤਾਂ ਹਮੇਸ਼ਾ ਮੈਨੂੰ ਲੱਗਦਾ ਵੀ ਤੁਹਾਡੇ ਵੱਲੋਂ ਇਹ ਕੋਸ਼ਿਸ਼ ਰਹਿੰਦੀ ਹੋਣੀ ਵੀ ਘਰ ਦੀ ਕੋਈ ਵੀ ਚਿੰਤਾ ਵਾਲੀ ਜਾਂ ਡਿਪਰੈਸ਼ਨ ਵਾਲੀ ਚੀਜ਼ ਆ ਜਿਹੜੀ ਉਹਨਾਂ ਨਾਲ ਸਟੇਜ 'ਤੇ ਕਦੀ ਨਾ ਜਾਵੇ, ਹੈ ਨਾ, ਕਿਉਂਕਿ ਬੰਦਾ ਜਿਵੇਂ ਦੇ ਤੁਸੀਂ ਜਾਂਦੇ ਹੋ ਉਵੇਂ ਦੇ ਤੁਸੀਂ ਪਰਫੋਰਮ ਫਿਰ ਕਰਦੇ ਹੋ, ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਮਤਲਬ ਤੁਹਾਨੂੰ ਲੱਗਦਾ ਕਦੀ ਕਦੀ ਵੀ ਬਹੁਤ ਪੈਂਪਰ ਕਰਨਾ ਪੈਂਦਾ ਵੀ ਅੱਜ ਸ਼ੋਅ 'ਤੇ ਜਾਣਾ, ਅੱਜ ਸਹੀ ਰਹੇ ਮਾਹੌਲ? ਨਹੀਂ ਨਹੀਂ, ਇਹ ਪਤਾ ਕੀ ਹੈ ਜੀ, ਉਹਦੇ 'ਚ ਠੀਕ ਹੈ ਸ਼ੋਅ 'ਤੇ ਜਾਂਦੇ ਹਾਂ, ਉੱਥੇ 2-4% ਬੰਦੇ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ, ਜੇ ਉੱਥੇ ਕੋਈ ਮਾੜੀ ਮੋਟੀ ਗੱਲ ਹੁੰਦੀ ਵੀ ਜਾਂ ਕੋਈ ਰਸਤੇ 'ਚ ਜਾਂ ਕਿਵੇਂ, ਮੈਂ ਇਹਨਾਂ ਨੂੰ ਹਮੇਸ਼ਾ ਇਹੀ ਕਹਿੰਦਾ ਵੀ ਉਹਨੂੰ ਇੱਕ ਪਾਸੇ ਛੱਡ ਦਿਓ, ਇੱਕ ਕੰਮ ਕਰੋ ਵੀ 10 ਮਿੰਟ ਮਤਲਬ ਤੁਹਾਨੂੰ ਲੱਗੂਗਾ, ਉਹਨੂੰ ਇਗਨੋਰ ਕਰ ਦਿਓ, ਠੀਕ ਹੈ। ਮੈਂ ਹਮੇਸ਼ਾ ਇਹ ਚੀਜ਼ ਹੀ ਸਮਝਾਈ ਯਾਰ ਉਹਨੂੰ। ਮੰਨ ਲਓ ਮੈਂ ਤੁਹਾਨੂੰ ਕੱਲ੍ਹ ਦੀ ਗੱਲ ਦੱਸਦਾ ਜੀ, ਮੈਂ ਕੱਲ੍ਹ ਬਾਜ਼ਾਰ ਗਿਆ ਸੀਗਾ, ਇਹਨਾਂ ਦਾ ਮੈਨੂੰ ਮਗਰ ਫੋਨ ਗਿਆ ਅਤੇ ਮੈਨੂੰ ਘੰਟਾ ਡੇਢ ਘੰਟਾ ਲੱਗ ਗਿਆ, ਅਤੇ ਜਦੋਂ ਮੈਂ ਗਿਆ ਸੀ ਉਦੋਂ ਆਵਾਜ਼ ਹੋਰ ਸੀ, ਜਦੋਂ ਫੋਨ ਸੁਣਿਆ ਉਦੋਂ ਆਵਾਜ਼ ਹੋਰ ਸੀ। ਮੈਂ ਕਿਹਾ ਵੀ ਕੀ ਗੱਲ ਹੋ ਗਈ, ਮੈਂ ਕਿਹਾ ਟੈਨਸ਼ਨ ਹੈ, ਸੱਚੀ ਗੱਲ ਹੈ ਜੀ ਕੱਲ੍ਹ ਦੀ? ਅਤੇ ਇਹ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ, ਮੈਂ ਕਿਹਾ ਵੀ ਹੈਗੀ ਹੈ। ਫਿਰ ਮੈਂ 20 ਮਿੰਟ ਉੱਥੇ ਗੱਡੀ ਰੋਕ ਲਈ, 20 ਮਿੰਟ ਫੋਨ 'ਤੇ ਸਮਝਾਇਆ ਮੈਂ, ਜੋ ਇਹਨਾਂ ਨੂੰ ਸੀਗੀ ਉਹਨਾਂ ਨੂੰ ਫੋਨ 'ਤੇ ਹੀ ਸਮਝਾ ਤਾ, ਅਤੇ 21-22 ਮਿੰਟ ਬਾਅਦ ਇਹ ਕਹਿੰਦੇ ਵੀ ਗੱਲ ਤੇਰੀ ਸਹੀ ਹੈ ਜੀ। ਮੈਂ ਹੈਰਾਨ ਮੰਨ ਗਈ ਜੀ, ਮੈਂ ਹੈਲੋ ਹੀ ਕਿਹਾ, ਕੋਈ ਕੰਮ ਚੀਜ਼ ਮੰਗਵਾਉਣੀ ਸੀ, ਮੈਂ ਕਿਹਾ ਵੀ ਵਾਰ ਵਾਰ ਗੇੜਿਆਂ ਨਾਲੋਂ ਮੈਂ ਇਹਨਾਂ ਨੂੰ ਕਹਿ ਦਾਂ, ਮੈਂ ਹੈਲੋ ਕਿਹਾ, ਕਹਿੰਦੇ ਹਾਂ ਠੀਕ ਹੈ, ਮੈਂ ਕਿਹਾ ਹਾਂਜੀ ਮੈਂ ਠੀਕ ਹਾਂ, ਨਾ ਤੇਰੀ ਹਾਂਜੀ 'ਚ ਵੀ ਮਿਲਾਵਟ ਹੈ ਅਤੇ ਤੇਰੀ ਠੀਕ ਹੈ 'ਚ ਵੀ ਮਿਲਾਵਟ ਹੈ। ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ ਇਹੋ ਜੀ, ਨਾ ਇਹ ਹੋ ਹੀ ਨਹੀਂ ਸਕਦਾ ਵੀ ਕੋਈ ਗੱਲ ਨਾ ਹੋਵੇ। ਮੈਂ ਹੈਰਾਨ ਮੰਨ ਗਈ ਸੀ ਵੀ ਹੈਲੋ ਤੋਂ, ਮੈਂ ਇੱਥੇ ਆ ਕੇ ਐਂ ਬਣ ਸੋਚਦੀ ਹਾਂ ਵੀ ਆਈ ਲਵ ਯੂ ਦਾ ਮੁਹਤਾਜ ਨਹੀਂ ਹੁੰਦਾ ਇਹ ਰਿਸ਼ਤਾ, ਬਿਲਕੁਲ ਸ਼ਬਦਾਂ ਦਾ ਮੁਹਤਾਜ ਨਹੀਂ ਹੁੰਦਾ। ਜੋ ਇਨਸਾਨ ਆਪਣੇ ਫੋਨ 'ਤੇ ਹੈਲੋ ਤੋਂ ਪਛਾਣ ਸਕਦਾ ਵੀ ਕੋਈ ਗੱਲ ਹੈ ਜ਼ਰੂਰ। ਫਿਰ ਮੈਨੂੰ ਦੱਸਣੀ ਪਈ ਵੀ ਮੈਨੂੰ ਇਸ ਗੱਲ ਦਾ ਸਟ੍ਰੈਸ ਹੈ, ਫਿਰ ਆਪ ਹੀ ਦੱਸੀ ਜਾਂਦੇ ਨੇ ਵੀ ਮੈਂ 20 ਮਿੰਟ ਸਾਈਡ 'ਤੇ ਗੱਡੀ ਲਾਈ, ਮੇਰੇ ਖਿਆਲ 15-18 ਮਿੰਟ ਮੇਰੇ 'ਤੇ ਫਿਰ ਪੂਰਾ ਪੀਰੀਅਡ ਪਿਆਰ ਵਾਲਾ, ਹੈ ਨਾ ਵੀ ਕੱਲ੍ਹ ਨੂੰ ਤੇਰੀ ਇੰਟਰਵਿਊ ਹੈ, ਹੈ ਨਾ ਫਿਰ ਤੇਰੇ ਪ੍ਰੋਗਰਾਮ ਨੇ, ਅਤੇ ਫਿਰ ਤੂੰ ਗਾਣਾ ਰਿਕਾਰਡ ਕਰਨ ਜਾਣਾ, ਵੀ ਜੇ ਤੂੰ ਲੋਕਾਂ ਬਾਰੇ ਸੋਚੇਂਗੀ ਨਾ ਫਿਰ ਤੂੰ ਅੱਗੇ ਨਹੀਂ ਵੱਧ ਸਕਦੀ, ਛੱਡ ਦੇ ਬਸ, ਇੱਕ ਇਕਾਗਰਚਿਤ ਹੋ ਜਾ ਵੀ ਤੂੰ ਕਲਾਕਾਰ ਹੈ, ਤੂੰ ਸਾਰੀਆਂ ਟੈਨਸ਼ਨਾਂ ਤੋਂ ਰਹਿਤ ਰਹਿਣਾ। ਇਹਨਾਂ ਟੈਨਸ਼ਨਾਂ ਲਈ ਕਹਿੰਦੇ ਮੈਂ ਹੈਗਾ। ਮੇਰੀ ਸੋਚ ਹਮੇਸ਼ਾ ਇਹੀ ਰਹੀ ਹੈ ਵੀ ਆਪਾਂ ਲੋਕਾਂ ਬਾਰੇ ਨਹੀਂ ਸੋਚਣਾ, ਲੋਕ ਆਪਣੇ ਬਾਰੇ ਸੋਚਣ ਜੀ। ਬਿਲਕੁਲ, ਆਪਾਂ ਜੇ ਕੁਛ ਹੋਵਾਂਗੇ ਫਿਰ ਲੋਕ ਸੋਚਣਗੇ, ਤਾਂ ਆਪਾਂ ਜੇ ਲੋਕਾਂ ਬਾਰੇ ਸੋਚਣ ਲੱਗ ਗਏ ਫਿਰ ਆਪਾਂ ਆਪਣੀ ਜਿਹੜੀ ਗੱਡੀ ਲੈਣ ਚੱਲਦੀ ਹੈ ਉਹ ਤੋਂ ਆਊਟ ਹੋ ਜਾਵਾਂਗੇ ਕਿਸੇ ਦਿਨ ਜਾ ਕੇ। ਨਹੀਂ ਇਹ ਚੰਗੀ ਗੱਲ ਆ ਦੇਖੋ, ਨਹੀਂ ਤਾਂ ਬਹੁਤ ਸਾਰੇ ਮੁੰਡੇ ਨੇ ਜਿਹੜੇ ਮਤਲਬ ਇਹ ਨਹੀਂ ਹੈਗਾ ਕਿ ਮੈਂ ਔਰਤ ਹੋਣ ਦੇ ਨਾਤੇ ਕੰਪਲੇਨ ਕਰ ਰਹੀ ਹਾਂ, ਆਲੇ ਦੁਆਲੇ ਜਦੋਂ ਆਪਾਂ ਵਿਚਰਦੇ ਹਾਂ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ ਤਾਂ ਚੀਜ਼ਾਂ ਤੁਸੀਂ ਨੋਟ ਕਰਦੇ ਹੋ, ਬਹੁਤ ਸਾਰੇ ਮੁੰਡੇ ਨੇ ਜਿਹੜੇ ਉਹਨਾਂ ਨੂੰ ਬੇਸ਼ੱਕ ਜਿੱਡੇ ਮਰਜ਼ੀ ਅਹੁਦੇ 'ਤੇ ਕੁੜੀ ਹੋਵੇ, ਜਿੰਨਾ ਮਰਜ਼ੀ ਕਮਾਉਂਦੀ ਹੋਵੇ, ਉਹਨਾਂ ਨੂੰ ਹੁੰਦਾ ਨਹੀਂ ਤੂੰ ਘਰੇ ਪਹਿਲਾਂ ਪਤਨੀ ਆ, ਘਰੇ ਤੂੰ ਪਹਿਲਾਂ ਨੂੰਹ ਆ, ਹੈ ਨਾ। ਹੋ ਸਕਦਾ ਉਸ ਵਕਤ ਤੋਂ ਉਹ ਰਿਸਪੋਂਸੀਬਿਲਟੀ ਨਿਭਾਉਣ ਲਈ ਉਹ ਨਾ ਤਿਆਰ ਹੋਵੇ, ਉਸ ਪਲ 'ਚ ਉਹ ਨਾ ਤਿਆਰ ਹੋਵੇ, ਹੈ ਨਾ। ਤਾਂ ਜਿਵੇਂ ਕੱਲ੍ਹ ਤੁਸੀਂ ਕਹਿੰਦੇ ਵੀ ਹੋ ਸਕਦਾ ਇੱਕ ਕਲਾਕਾਰ ਦੇ ਤੌਰ 'ਤੇ ਅਪਸੈਟ ਹੋਣ, ਪਰ ਤੁਸੀਂ ਇੱਕ ਪਤੀ ਦੇ ਤੌਰ 'ਤੇ ਸਮਝਾਇਆ, ਇਹ ਨਹੀਂ ਸਮਝਾਇਆ ਕਿ ਨਹੀਂ ਪਹਿਲਾਂ ਤੂੰ ਪਤਨੀ ਆ, ਤੂੰ ਪਤਨੀ ਤਰ੍ਹਾਂ ਰਿਐਕਟ ਕਰ, ਹੈ ਨਾ। ਅਤੇ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇ, ਜਦਕਿ ਮੁੰਡੇ ਨਹੀਂ ਸਮਝਦੇ, ਉਹਨਾਂ ਨੂੰ ਲੱਗਦਾ ਕਿ ਨਹੀਂ ਕੁੜੀ ਜਿੱਡਾ ਮਰਜ਼ੀ ਉਹਦਾ, ਪਹਿਲਾਂ ਤੂੰ ਪਤਨੀ ਆ, ਪਹਿਲਾਂ ਤੂੰ ਨੂੰਹ ਹੈ, ਪਹਿਲਾਂ ਤੂੰ ਇੱਕ ਬੱਚੇ ਦੀ ਮਾਂ ਹੈ, ਤੁਹਾਨੂੰ ਪਰਖਿਆ ਹਮੇਸ਼ਾ ਉਸੇ ਕੁਆਲਿਟੀਜ਼ ਤੋਂ ਜਾਂਦਾ। ਮੇਰੀ ਸੋਚ ਇਹ ਜੇ ਆਪਾਂ ਸਪੋਰਟ ਨਾਲ ਚੱਲਾਂਗੇ, ਚਾਹੇ ਉਹ ਹਸਬੈਂਡ ਵਾਈਫ ਹੈ, ਚਾਹੇ ਭੈਣ ਭਰਾ ਹੈ, ਚਾਹੇ ਮਾਂ ਪਿਓ ਹੈ, ਕੰਪਰੋਮਾਈਜ਼ ਜਿਹੜੀ ਐਸਟੀਮੇਟ ਦਾ ਨਾ ਹੀ ਲਾਈਫ ਹੈ ਜੀ, ਜੇ ਟਾਈਮ ਸਿਰ ਕਰ ਲਾਂਗੇ ਤਾਂ ਸੌਖੇ ਰਹਾਂਗੇ। ਕਈ ਵਾਰੀ ਬਾਹਲਾ ਬੜੇਪੇ ਜਾ ਕੇ ਬੰਦਾ ਕਰਦਾ ਉਹ ਫਿਰ ਸਾਰਾ ਕੁਛ ਹੀ ਜਾਂਦਾ ਜੀ, ਟਾਈਮ ਟੂ ਟਾਈਮ ਜਾਵੇ। ਨਾਲੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਪਰ ਉਹਨਾਂ ਨੂੰ ਸੋਚਣੀ ਚਾਹੀਦੀ ਚੀਜ਼,
ਛੋਟੀ ਜ਼ਿੰਦਗੀ ਹੈ ਫਿਰ ਖਰਾਬ ਹੋ ਜਾਂਦੀ ਹੈ। ਇਹ ਲਾਈਫ ਜਿਵੇਂ ਅਸੀਂ ਜਿਉ ਰਹੇ ਇਹ ਐਂ ਨਹੀਂ ਵੀ ਇਹ ਸੌਖੀ ਹੈ। ਹਰ ਚੀਜ਼ ਨੂੰ ਇਗਨੋਰ ਕਰਨਾ ਵੀ ਬਹੁਤ ਔਖਾ ਹੈ। ਬਿਲਕੁਲ, ਸਿਆਣੇ ਕਹਿੰਦੇ ਨੇ ਵੀ ਗੁੱਸਾ ਦਿਖਾਉਣ 'ਤੇ ਉਨਾ ਜ਼ੋਰ ਨਹੀਂ ਲੱਗਦਾ ਜਿੰਨਾ ਗੁੱਸਾ ਪਹੁੰਚਾਉਣ 'ਤੇ ਹਾਂਜੀ ਲੱਗਦਾ। ਸਭ ਤੋਂ ਪਹਿਲਾਂ ਤੁਸੀਂ ਇਹ ਲਾ ਲਓ ਵੀ ਮੈਂ ਇੱਕ ਆਰਟਿਸਟ ਹਾਂ, ਮੈਂ ਦੁਨੀਆ ਲਈ ਆਪਦੇ ਚਿਹਰੇ ਮੋਹਰੇ ਨੂੰ ਵੀ ਸਹੀ ਰੱਖਣਾ, ਮੈਂ ਆਪਦੇ ਬ੍ਰੇਨ ਨੂੰ ਵੀ ਸਹੀ ਰੱਖਣਾ, ਮੈਂ ਆਪਦੇ ਗਾਣਿਆਂ ਨੂੰ ਵੀ ਸਹੀ ਰੱਖਣਾ, ਫਿਰ ਮੈਂ ਆਪਦੇ ਗਲੇ ਨੂੰ ਵੀ ਠੀਕ ਰੱਖਣਾ। ਦੇਖੋ ਕਿੰਨੀਆਂ ਕੁਰਬਾਨੀਆਂ ਜਿਹੜਾ ਕਲਾਕਾਰ ਹੈ ਉਹਨੂੰ ਕਰਨੀਆਂ ਪੈਂਦੀਆਂ। ਉਸ ਬਾਅਦ ਮੈਂ ਇੱਕ ਇਹ ਲਾ ਲਓ ਇਹਨਾਂ ਦੀ ਵਾਈਫ ਆ ਗਈ ਹੈ ਨਾ ਜੀ, ਫਿਰ ਮੈਨੂੰ ਲੱਖੇ ਨਾਈਸ ਨੇ, ਇਹ ਨਾਈਸ ਉਦੋਂ ਤੱਕ ਰਹਿਣਗੇ ਜਦ ਤੱਕ ਮੈਂ ਵੀ ਨਾਈਸ ਰਹੂੰਗੀ। ਜੇ ਮੈਂ ਇਹਨਾਂ ਨੂੰ ਟਾਈਮ ਹੀ ਨਾ ਦਿਉਂ, ਮੈਂ ਇਹਨਾਂ ਦੀ ਗੱਲ ਫੋਲੋ ਹੀ ਨਾ ਕਰੂੰ, ਮੈਂ ਇਹਨਾਂ ਨੂੰ ਸਮਝੂੰਗੀ ਨਾ, ਤਾਂ ਫਿਰ ਉੱਥੇ ਆ ਕੇ ਵੀ ਮੈਨੂੰ ਪ੍ਰੋਬਲਮ ਹੋਜੂ। ਦੇਖੋ ਦੂਜਾ ਬਰਡਨ ਉਹ ਹੋ ਗਿਆ। ਤੀਜੀ ਮੇਰੀ ਬੇਟੀ ਹੋ ਗਈ, ਉਹ ਉਮਰ ਦੇ ਉਸ ਪੜਾਅ 'ਚੋਂ ਲੰਘ ਰਹੀ ਹੈ, ਹੁਣ 18 ਦੀ ਹੋ ਗਈ ਹੈ ਨਾ। ਮੈਨੂੰ ਐਂ ਹੁੰਦਾ ਵੀ ਅਸੀਂ ਮੀਆਂ ਬੀਬੀ ਇਹਨੂੰ ਵੀ ਟਾਈਮ ਦੇਈਏ। ਇੱਥੇ ਆ ਕੇ ਤਾਂ ਤੁਸੀਂ ਨਿਆਣਿਆਂ ਸਾਹਮਣੇ ਲੜਨਾ ਵੀ ਇਗਨੋਰ ਕਰਨ ਲੱਗਾ। ਮੇਰੇ ਖਿਆਲ ਜੇ ਅਸੀਂ ਕਿਸੇ ਵੇਲੇ ਗੁੱਸੇ ਨਾਲ ਇੱਕ ਦੂਜੇ ਨੂੰ ਝਾਕ ਵੀ ਰਹੇ ਹਾਂ ਨਾ, ਅਤੇ ਜਦੋਂ ਉਹ ਵਿੱਚ ਸਾਡੇ ਆ ਜਾਂਦੀ ਹੈ ਅਸੀਂ ਚਿਹਰਾ ਐਂ ਬਣਾ ਲੈਣਾ ਵੀ ਨਹੀਂ ਨਹੀਂ ਕੋਈ ਗੱਲ ਹੀ ਨਹੀਂ ਹੈ ਨਾ। ਫਿਰ ਬੇਟੇ ਨੂੰ ਪੂਰਾ ਟਾਈਮ ਦੇਣਾ, ਉਹਦੀ ਸਟੱਡੀ ਨੂੰ ਟਾਈਮ ਦੇਣਾ, ਉਹਦੇ ਕੱਪੜਿਆਂ ਨੂੰ ਟਾਈਮ ਦੇਣਾ, ਸਾਰਾ ਕੁਛ ਆ ਗਿਆ। ਫਿਰ ਇਨਲਾਰਜ ਲਾ ਲਓ ਹੈ ਨਾ, ਉਹਨਾਂ ਨੂੰ ਟਾਈਮ ਦੇਣਾ, ਪੇਕਿਆਂ ਨੂੰ ਟਾਈਮ ਦੇਣਾ, ਜਿਹੜੇ ਆਲੇ ਦੁਆਲੇ ਦੇ ਰਿਸ਼ਤੇ, ਕਈ ਵਾਰ ਉਹਨਾਂ ਦੀ ਸ਼ਿਕਾਇਤ ਰਹਿੰਦੀ ਹੈ ਵੀ ਆਉਂਦੀ ਨਹੀਂ ਹੈ ਨਾ। ਵੀ ਮੈਂ ਸੋਚਦੀ ਹੁੰਦੀ ਹਾਂ ਵੀ ਵਾਹਿਗੁਰੂ ਇਹ ਹੀ ਹੈ ਜੋ ਔਰਤਾਂ ਨੂੰ ਬਹੁਤ ਤਾਕਤ ਦੇਵੇ, ਜਿਹੜੇ ਇੰਨੇ ਪੜਾਅ ਨਾਲ ਲੈ ਕੇ ਤੁਰਦੀਆਂ ਨੇ, ਅਤੇ ਫਿਰ ਵੀ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦੇ ਨੇ ਅਤੇ ਜ਼ਿੰਦਗੀ ਨਾਲ ਸੰਘਰਸ਼ ਕਰਦੀਆਂ ਨੇ। ਇਹ ਇੱਕ ਤਰ੍ਹਾਂ ਦਾ ਸੰਘਰਸ਼ ਹੈ ਜੀ, ਬਹੁਤ ਕਈ ਵਾਰ ਇਸ ਸੰਘਰਸ਼ 'ਚੋਂ ਹਾਰ ਵੀ ਜਾਂਦੀ ਹਾਂ ਮੈਂ। ਇਹ ਨਹੀਂ ਵੀ ਮੈਂ ਕੋਈ ਬਹੁਤ ਵੱਡੀ ਬਲਵਾਨ ਹਾਂ ਵੀ ਇਸ ਸੰਘਰਸ਼ 'ਚ ਮੈਂ ਸਦਾ ਹੀ ਐਂ ਰਹਿਣੀ ਹਾਂ, ਨਹੀਂ ਕਈ ਵਾਰ ਹਰਟ ਵੀ ਹੁੰਦੀ ਹਾਂ, ਇਸ ਸੰਘਰਸ਼ 'ਚ ਮੈਂ ਹਾਰਦੀ ਵੀ ਮਹਿਸੂਸ ਹੁੰਦੀ ਹਾਂ, ਪਰ 2-4 ਘੰਟੇ ਹਰਟ ਹੁੰਦੀ ਹਾਂ ਦਿਮਾਗ ਨਾਲ ਸੋਚਦੀ, ਫਿਰ ਐਂ ਹੁੰਦਾ ਵੀ ਇਹ ਜ਼ਿੰਦਗੀ ਦੀ ਜੰਗ ਤਾਂ ਲੜਨੀ ਪੈਣੀ ਹੈ। ਹੱਸ ਕੇ ਲੜ ਲਈ ਤਾਂ ਬਾਹਲੀ ਵਧੀਆ ਹੈ ਨਾ, ਮਾਯੂਸ ਹੋ ਕੇ ਬਹਿ ਜਾਏਗੀ ਤਾਂ ਲੜੀ ਨਹੀਂ ਜਾਣੀ। ਸ਼ਿਕਵੇ ਸ਼ਿਕਾਇਤਾਂ ਵੀ ਹੁੰਦੇ ਨੇ ਮੇਰੇ ਨਾਲ ਹੈ ਨਾ, ਅਲਾਂਬੇ ਵੀ ਮੈਨੂੰ ਮਿਲਦੇ ਨੇ, ਇਹਨਾਂ ਨੂੰ ਵੀ ਮਿਲਦੇ ਨੇ, ਮੈਨੂੰ ਵੀ ਮਿਲਦੇ ਨੇ, ਪਰ ਉਹ ਸਾਰਿਆਂ ਨੂੰ ਝੋਲੀ 'ਚ ਪਾ ਕੇ ਇੱਕ ਸਾਈਡ 'ਤੇ ਕਰਕੇ ਤੁਰਨਾ ਬਹੁਤ ਔਖਾ। ਇਹ ਨਹੀਂ ਵੀ ਜੇ ਆਪਾਂ ਪਰਿਵਾਰ ਹਾਂ ਆਪਾਂ ਸਾਰੇ ਨਪਾਉਣਾ, ਇੱਕ ਦਿਨ 'ਚ 5-7 ਦਿਨਾਂ ਬਾਅਦ ਇੱਕ ਅੱਧਾ ਅਲਾਂਬਾ, ਇੱਕ ਅੱਧੀ ਸ਼ਿਕਾਇਤ ਹਰ ਪਰਿਵਾਰ 'ਚ ਮਿਲਦੀ ਹੈ ਹੈ ਨਾ। ਫਿਰ ਨਾਲ ਨਾਲ ਕਲਾਕਾਰੀ ਨੂੰ ਸਥਾਪਿਤ ਰੱਖਣਾ, ਲੋਕਾਂ ਲੋਕ ਕਹਿੰਦੇ ਗੁਰਦਾਸ ਮਾਨ ਸਾਹਿਬ ਦੀਆਂ ਲਾਈਨਾਂ ਨੇ ਮੈਨੂੰ ਬਹੁਤ ਪਸੰਦ ਨੇ ਕਿ ਹੱਸਣ ਦੀ ਆਦਤ ਪਾ ਸੱਜਣਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ ਹੈ ਨਾ ਜੀ। ਜਿਨ੍ਹਾਂ ਦੇ ਅਸੀਂ ਹੁਣ ਵਿਆਹ 'ਤੇ ਗਏ ਹਾਂ ਜਾਂ ਜਿਨ੍ਹਾਂ ਨੇ ਸਾਡਾ ਖੁਸ਼ੀ ਦਾ ਫੰਕਸ਼ਨ ਕਰਾਇਆ ਜਾਂ ਮੇਲਾ ਕਰਾਇਆ, ਉੱਥੇ ਸਾਨੂੰ ਸਮਾਈਲ ਹੀ ਰੱਖਣੀ ਪੈਣੀ ਹੈ ਚਿਹਰੇ 'ਤੇ, ਭਾਵੇਂ ਸਾਡਾ ਪੇਟ ਦਰਦ ਹੈ, ਭਾਵੇਂ ਸਾਡਾ ਸਿਰ ਦਰਦ ਹੈ, ਭਾਵੇਂ ਸਾਡੀ ਜਾੜ ਦਰਦ ਹੈ ਨਾ, ਭਾਵੇਂ ਅਸੀਂ 10 ਗੋਲੀਆਂ ਖਾਧੀਆਂ, ਭਾਵੇਂ ਅਸੀਂ 5 ਟੈਬਲੇਟ ਲੈ ਕੇ ਚੜ੍ਹੇ ਹਾਂ, ਪਰ ਉੱਥੇ ਸਾਨੂੰ ਪਰਫੈਕਟ ਕੰਮ ਦੇਣਾ ਪੈਣਾ। ਇਹ ਨਹੀਂ ਵੀ ਕਲਾਕਾਰ ਸੌਖਾ ਹੈ, ਕਲਾਕਾਰ ਹਮੇਸ਼ਾ ਜਦੋਂ ਸਟਾਰ ਨਹੀਂ ਬਣਦਾ ਉਦੋਂ ਵੀ ਸੰਘਰਸ਼ ਕਰਦਾ, ਜਦੋਂ ਬਣ ਜਾਂਦਾ ਉਹਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਜਿਵੇਂ ਆਪਣੇ ਪ੍ਰੀਤ ਮੈਮ ਗੱਲ ਕਰਦੇ ਹੁੰਦੇ ਆ ਵੀ ਜਿਹੜਾ ਆਰਟਿਸਟ ਆ ਉਹਦੀ ਕੋਈ ਫੈਮਿਲੀ ਲਾਈਫ ਨਹੀਂ ਹੁੰਦੀ ਹੈ ਨਾ, ਤਾਂ ਭਾਅ ਜੀ ਤੁਸੀਂ ਵੀ ਮਿਸ ਕਰਦੇ ਹੋ ਵੀ ਇਹ ਇਸ ਲਾਈਨ 'ਚ ਨਾ ਹੁੰਦੇ ਤਾਂ ਸਾਡੀ ਇੱਕ ਨੋਰਮਲ ਜਿਹੜੀ ਜੇ ਨੋਰਮਲ ਮੈਮ ਹੁੰਦੇ ਨੋਰਮਲ ਕੁੜੀਆਂ ਤਰ੍ਹਾਂ ਹੈ ਨਾ, ਤਾਂ ਸ਼ਾਇਦ ਸਾਡੀ ਜਿਹੜੀ ਪਰਿਵਾਰਿਕ ਜ਼ਿੰਦਗੀ ਆ ਉਹ ਬਹੁਤ ਜ਼ਿਆਦਾ ਸਾਨੂੰ ਇੱਕ ਦੂਜੇ ਲਈ ਸਮਾਂ ਮਿਲਦਾ ਜਾਂ ਅਸੀਂ ਬਹੁਤ ਜ਼ਿਆਦਾ ਨੇੜੇ ਹੁੰਦੇ ਇੱਕ ਦੂਜੇ ਦੇ। ਕਿਉਂਕਿ ਜਿਵੇਂ ਮੈਮ ਨੇ ਕਿਹਾ ਵੀ ਇੱਕੋ 1.5 ਘੰਟਾ ਵੀ ਉਹਨਾਂ ਨੇ ਰੈਲੀ ਦੇ ਦੌਰਾਨ ਤੁਹਾਡੇ ਨਾਲ ਸਪੈਂਡ ਕੀਤਾ ਹੈ ਨਾ, ਤਾਂ ਉਹ ਵੀ ਉਹਨਾਂ ਨੂੰ ਯਾਦ ਹੈ। ਇੱਕ ਮਿੰਟ ਤੁਹਾਨੂੰ ਬਹੁਤ ਥੋੜ੍ਹਾ ਸਮਾਂ ਮਿਲਿਆ ਵੀ ਜਿਹੜਾ ਤੁਸੀਂ ਬੈਠ ਕੇ ਆਪਸ ਵਿੱਚ ਕੋਈ ਇੰਨੀ ਕਲੋਜ਼ ਗੁਫ਼ਤਗੂ ਤੁਹਾਡੀ ਹੋਈ ਹੋਊਗੀ, ਜਾਂ ਹਾਂ ਆਪਾਂ ਚਲੋ ਇਕੱਠੇ ਸ਼ੋਪਿੰਗ 'ਤੇ ਗਏ ਹਾਂ, ਉੱਥੇ ਤੁਹਾਨੂੰ ਇੱਕ ਦੂਜੇ ਲਈ ਵਕਤ ਮਿਲਿਆ, ਤਾਂ ਤੁਸੀਂ ਵੀ ਇਹ ਚੀਜ਼ ਮਿਸ ਕਰਦੇ ਹੋ ਵੀ ਸ਼ਾਇਦ ਉਸ ਤਰੀਕੇ ਨਾਲ ਤੁਸੀਂ ਨਹੀਂ ਸਮਾਂ ਦੇ ਪਾ ਰਹੇ ਇੱਕ ਦੂਜੇ ਨੂੰ। ਨਹੀਂ ਨਹੀਂ, ਲੋੜ ਮੁਤਾਬਕ ਸਮਾਂ ਤਾਂ ਮਿਲਦਾ ਹੀ ਹੈ, ਪਰ ਜੇ ਉਸ ਲਾਈਫ 'ਚ ਹੁੰਦੇ ਫਿਰ ਮਤਲਬ ਜ਼ਿਆਦਾ ਸਮਾਂ ਹੁੰਦਾ ਮੇਰੇ ਹਿਸਾਬ ਨਾਲ, ਫਿਰ ਇਸ ਲਾਈਫ ਨੂੰ ਪਸੰਦ ਕਰਦੇ ਵੀ ਆਰਟਿਸਟ ਹੁੰਦੇ। ਹਾਂ ਮਤਲਬ ਕੋਈ ਵੀ ਲਾਈਫ ਜਦੋਂ ਆਪਾਂ ਜਿਉਂ ਲੈਂਦੇ ਹਾਂ ਉਹ ਚੀਜ਼ ਨੂੰ ਆਪਾਂ ਇਹ ਸਮਝਦੇ ਵੀ ਇਹ ਨਹੀਂ ਹੋਰ ਹੁੰਦਾ ਜੀ, ਪਰ ਮੰਨਣਾ ਇਹ ਚਾਹੀਦਾ ਜੋ ਹੈ ਬਹੁਤ ਵਧੀਆ, ਮਤਲਬ ਉਹੀ ਐਡਜਸਟਮੈਂਟ ਉਹੀ ਖੁਸ਼ੀ ਖੁਸ਼ੀ ਹੈ ਤਾਂ ਉਹ ਜ਼ਿਆਦਾ ਵਧੀਆ ਜੀ।
ਹੁਣ ਤਾਂ ਦੇਖੋ ਇਸ ਇਹਨਾਂ ਚੀਜ਼ਾਂ 'ਤੇ ਵੀ ਕੁੜੀਆਂ ਅਸੀਂ ਆਪਸ ਵਿੱਚ ਬੈਠ ਕੇ ਗੱਲਾਂ ਕਰਦੇ ਹੁੰਦੇ ਹਾਂ ਵੀ ਉੱਦਾਂ ਤਾਂ ਜ਼ਿੰਦਗੀ ਬਹੁਤ ਵਧੀਆ ਚੱਲਦੀ ਆ, ਪਰ ਵੀ ਸਰਦਾਰ ਸਾਹਿਬ ਨੌਕਰੀ ਤੋਂ ਆ ਕੇ ਫਿਰ ਦੋਸਤਾਂ ਨਾਲ ਬਹਿ ਜਾਂਦੇ ਆ, ਟਾਈਮ ਹੀ ਨਹੀਂ ਦਿੰਦੇ, ਹੈ ਨਾ? ਸਾਨੂੰ ਤਾਂ ਉਹ ਟਾਈਮ ਵੀ ਥੋੜ੍ਹਾ ਲੱਗਦਾ, ਉਹਨਾਂ ਨੂੰ ਵੀ ਲੱਗਦਾ ਹੋਣਾ ਵੀ ਅਸੀਂ ਵੀ ਡਿਊਟੀ ਤੋਂ ਆ ਕੇ ਮਤਲਬ ਫਿਰ ਨਿਆਣਿਆਂ 'ਚ ਬਿਜ਼ੀ ਹੋ ਜਾਂਦੇ, ਵੀ ਸਾਡਾ ਤਾਂ ਆਪਸ ਵਿੱਚ ਕੋਈ ਟਾਈਮ ਨਹੀਂ ਬਚਦਾ। ਤਾਂ ਮੈਨੂੰ ਲੱਗਦਾ ਇਹ ਵੀ ਇੱਕ ਬਹੁਤ ਵੱਡੀ ਅੰਡਰਸਟੈਂਡਿੰਗ ਹੁੰਦੀ ਆ ਵੀ ਤੁਸੀਂ ਇਹਨੂੰ ਵੀ ਟਾਈਮ ਸਮਝਦੇ ਹੋ ਵੀ ਹਾਂ ਇਹ ਜ਼ਿੰਦਗੀ ਵੀ ਇੰਨੀ ਖੂਬਸੂਰਤ ਮਿਲੀ ਆ ਤਾਂ ਇਹ ਵੀ ਇੱਕ ਚੰਗਾ ਸਮਾਂ। ਇਹ ਸਮਾਂ ਬਸ ਥੋੜ੍ਹੇ 'ਚ ਥੋੜ੍ਹੇ ਸਮੇਂ 'ਚ ਵੀ ਬਹੁਤ ਕੁਛ ਆਪਾਂ ਕਰ ਸਕਦੇ ਹਾਂ, ਕਰਨ ਦਾ ਜਜ਼ਬਾ ਹੋਣਾ ਚਾਹੀਦਾ ਜੀ, ਚਾਹੇ ਉਹ ਚੰਗਾ ਕੰਮ ਹੈ ਕੋਈ ਵੀ ਕੰਮ ਹੈ ਜੀ। ਹਾਂਜੀ, ਜਿੱਦਾਂ ਬੇਟੀ ਆ ਤੁਹਾਡੀ ਇਕੱਲੀ, ਹੈ ਨਾ, ਤੁਸੀਂ ਮਤਲਬ ਹੋਰ ਬੱਚੇ ਬਾਰੇ ਨਹੀਂ ਸੋਚਿਆ? ਸੋਚਿਆ ਇੱਕ ਦੋ ਵਾਰ, ਇਹ ਰਿਐਲਿਟੀ ਹੈ, ਚਾਂਸ ਵੀ ਲਏ, ਪਰ ਉਹ ਪ੍ਰੋਬਲਮ ਆਈਆਂ ਕਿਉਂਕਿ ਮੈਂ ਸਟੇਜ 'ਤੇ ਵਰਕ ਹੀ ਇੰਨਾ ਕਰਦੀ ਸੀ, ਕਈ ਵਾਰ ਕੁਛ ਚੀਜ਼ਾਂ ਪੋਜ਼ਿਟਿਵ ਦੇ ਨਾਲ ਨਾਲ ਨੈਗੇਟਿਵ ਰਿਜ਼ਲਟ ਵੀ ਦੇ ਜਾਂਦੀਆਂ। ਮੈਂ ਸਟੇਜ 'ਤੇ ਬੇਹੱਦ ਡਾਂਸ ਕਰਦੀ, ਚਾਰ ਚਾਰ ਪੰਜ ਪੰਜ ਘੰਟੇ ਲਗਾਤਾਰ ਗਾਉਣਾ, ਬਸ ਉਹ ਕਈ ਵਾਰ ਸਟੇਜ ਦਾ ਕੰਮ ਮੇਰੇ ਬੱਚਿਆਂ 'ਤੇ ਭਾਰੂ ਪਿਆ, ਹੈ ਨਾ, ਇੱਕ ਦੋ ਕੇਸ ਖਰਾਬ ਹੋਏ ਅਤੇ ਉਸ ਤੋਂ ਬਾਅਦ ਫਿਰ ਸਾਰੀ ਫੈਮਿਲੀ ਲਾ ਲਓ, ਇਹ ਲਾ ਲਓ, ਕਹਿੰਦੇ ਗੁੱਡ ਹੈ ਜੋ ਕੁਛ ਪਰਮਾਤਮਾ ਨੇ ਦਿੱਤਾ, ਹੁਣ ਤੂੰ ਆਪਣੇ ਸਰੀਰ ਨਾਲ ਨਹੀਂ ਖੇਡਣਾ। ਅਤੇ ਮੈਂ ਕਹਿੰਦੀ ਜੋ ਜਿੱਥੇ ਪਰਮਾਤਮਾ ਰੱਖਦਾ, ਅਤੇ ਬਾਕੀ ਵੱਡੀ ਸਿਸਟਰ ਦਾ ਬੇਟਾ ਉਹ ਸਵਾ ਕੁ ਸਾਲ ਦਾ ਹੀ ਸੀ, ਸਵਾ ਮਹੀਨੇ ਦਾ ਜਦੋਂ ਦਾ ਸਾਡੇ ਕੋਲ ਰਹਿੰਦਾ, ਅਤੇ ਉਹ ਮੈਨੂੰ ਮੰਮਾ ਕਹਿੰਦਾ, ਇਹਨਾਂ ਨੂੰ ਪਾਪਾ ਕਹਿੰਦਾ, ਅਤੇ ਸਾਨੂੰ ਮੇਰਾ ਖਿਆਲ ਦੂਜੇ ਬੱਚੇ ਦੀ ਕਦੇ ਥੋੜ੍ਹ ਮਹਿਸੂਸ ਵੀ ਨਹੀਂ ਹੋਈ। ਅਤੇ ਬਾਕੀ ਇਹ ਬੱਚਿਆਂ ਨੂੰ ਪਿਆਰ ਇੰਨਾ ਕਰਦੇ ਆ ਵੀ ਸਾਰੇ ਰਿਸ਼ਤੇਦਾਰਾਂ ਦੇ ਬੱਚੇ ਸਾਡੇ ਘਰ ਪੂਰਾ ਹਦੰਗੜ ਮਚਾਉਂਦੇ ਆ ਜੀ ਫੁੱਲ, ਅਤੇ ਕਦੇ ਇਹਨਾਂ ਨੂੰ ਬੱਚਿਆਂ ਤੋਂ ਇਰੀਟੇਸ਼ਨ ਨਹੀਂ ਹੋਈ। ਅਤੇ ਸਾਨੂੰ ਲੱਗਦਾ ਹੀ ਨਹੀਂ ਵੀ ਸਾਡਾ ਪਰਿਵਾਰ ਛੋਟਾ, ਕਿਉਂਕਿ ਰਿਸ਼ਤੇ ਹਮੇਸ਼ਾ ਕਹਿੰਦੇ ਪੇਟੋਂ ਜੰਮਣ ਦੇ ਨਹੀਂ ਹੁੰਦੇ, ਇਹ ਰਿਸ਼ਤੇ ਮੰਨਣ ਦੇ ਹੁੰਦੇ ਆ। ਕਈ ਵਾਰ ਲਹੂ ਦੇ ਰਿਸ਼ਤੇ ਵੀ ਦਗਾ ਦੇ ਜਾਂਦੇ ਆ, ਅਤੇ ਕਈ ਵਾਰ ਧਰਮ ਦੇ ਰਿਸ਼ਤੇ, ਅਤੇ ਜਿਹੜੇ ਰਿਸ਼ਤਿਆਂ ਨੂੰ ਆਪਾਂ ਕੁਛ ਨਹੀਂ ਸਮਝਦੇ ਹੁੰਦੇ ਉਹ ਬਹੁਤ ਵਧੀਆ ਸਾਥ ਦੇ ਦਿੰਦੇ ਆ। ਅਤੇ ਮੈਂ ਤਾਂ ਕਹਿੰਦੀ ਰਿਸ਼ਤੇ ਦਿਲ ਦੇ ਹੁੰਦੇ ਆ। ਹੁਣ ਮੈਂ ਦੱਸ ਕੇ ਹਟੀ ਆ ਨਾ ਵੀ ਸਾਡੇ ਘਰ ਆਥਣੇ ਸ਼ਾਮ ਨੂੰ ਘੱਟ ਤੋਂ ਘੱਟ 10 ਬੱਚੇ ਹੁੰਦੇ ਆ, ਹਾਂਜੀ, ਜਿਹੜੇ ਆ ਗਾਰਡਨ ਦੇ ਅੰਦਰ ਪੂਰਾ ਹਦੰਗੜ ਮਚਾਉਂਦੇ ਆ, ਪੂਰਾ ਖਾਂਦੇ ਪੀਂਦੇ, ਪਾਪਾ ਸਾਨੂੰ ਦਵਾ ਕੇ ਲਿਆਓ ਕੁਛ, ਕਿਸੇ ਨੇ ਆਈਸਕ੍ਰੀਮ ਖਾਣੀ ਹੈ, ਕਿਸੇ ਨੇ ਟੋਫੀਆਂ ਖਾਣੀਆਂ, ਕਿਸੇ ਨੇ ਕੁਛ ਖਾਣਾ, ਕਿਸੇ ਨੇ ਚੋਕਲੇਟ ਖਾਣੇ, ਅਤੇ ਫਿਰ ਦੋ ਉਂਗਲਾਂ ਇਸ ਹੱਥ ਦੀਆਂ ਉਹਨੇ ਫੜੀਆਂ ਹੁੰਦੀਆਂ, ਇੱਕ ਉਂਗਲ ਉਹਨੇ ਫੜੀ ਹੁੰਦੀ ਹੈ ਇੱਕ ਉਂਗਲ, ਫਿਰ ਉਦੋਂ ਮੈਨੂੰ ਬਹੁਤ ਵਧੀਆ ਲੱਗਦਾ ਹੁੰਦਾ ਵੀ ਸ਼ੁਕਰ ਹੈ ਪਰਮਾਤਮਾ ਇੱਕ ਐਸਾ ਇਨਸਾਨ ਹੈ ਜਿਹੜਾ ਬੱਚਿਆਂ ਨੂੰ ਪਿਆਰ ਕਰਦਾ। ਪਰ ਕਦੀ ਨਹੀਂ ਭਾਅ ਜੀ ਤੁਹਾਨੂੰ ਲੱਗਦਾ, ਜਿਵੇਂ ਮੈਨੂੰ ਲੱਗਦਾ ਹੁੰਦਾ ਵੀ ਮੁੰਡੇ ਇਸ ਚੀਜ਼ ਦਾ ਔਲਾਦ ਦਾ ਪ੍ਰੈਸ਼ਰ ਜ਼ਿਆਦਾ ਮਹਿਸੂਸ ਕਰਦੇ ਨੇ, ਉਹਨਾਂ ਨੂੰ ਹੁੰਦਾ ਵੀ ਜੇ ਮੈਂ ਇੰਨੀ ਜਾਇਦਾਦ ਬਣਾਈ ਆ ਜਾਂ ਜੇ ਮੇਰੇ ਕੋਲ ਇੰਨਾ ਵੱਡਾ ਘਰ ਵਾਰ, ਤੁਹਾਨੂੰ ਸੰਭਾਲਣ ਲਈ ਮੁੰਡਾ ਹੋਣਾ ਬਹੁਤ ਜ਼ਰੂਰੀ ਆ। ਈਵਨ ਕਿ ਅਸੀਂ ਹੁਣ ਤੱਕ ਦੇਖਦੇ ਹਾਂ ਬਹੁਤ ਪੜ੍ਹੇ ਲਿਖੇ ਪਰਿਵਾਰ ਨੇ ਜਿਹੜੇ ਇਹ ਵੀ ਉਹ ਕੁੜੀ ਦੇ ਪੈਦਾ ਹੋਣ 'ਤੇ ਕਹਿ ਦਿੰਦੇ ਆ ਵੀ ਨਹੀਂ ਚਲੋ ਧੀ ਆਪਣੀ ਜਗ੍ਹਾ ਪੁੱਤ ਹੋਣਾ ਤਾਂ ਬਹੁਤ ਜ਼ਰੂਰੀ ਆ, ਕਦੀ ਐਵੇਂ ਦਾ ਪ੍ਰੈਸ਼ਰ ਤੁਸੀਂ ਮਹਿਸੂਸ ਨਹੀਂ ਕਰਦੇ? ਮੈਂ ਤੁਹਾਨੂੰ ਦੱਸਦਾ ਵੀ ਮਤਲਬ ਵਾਰਸ ਹੀ ਚਾਹੀਦਾ ਨਾ ਵਾਰਸ, ਅਤੇ ਮੁੰਡਾ ਅਤੇ ਕੁੜੀ ਬਰਾਬਰ ਹੀ ਆ ਜੀ। ਜਿਹੜਾ ਹੁਣ ਮੇਰਾ ਵਾਰਸ ਹੁੰਦਾ ਆਲੇ ਦੁਆਲੇ ਬਣੇ, ਆਲੇ ਦੁਆਲੇ ਮੈਨੂੰ ਮਾੜੇ ਮੋਟਾ ਪ੍ਰੋਬਲਮ ਆਉਂਦੀਆਂ ਆਉਂਦੀਆਂ, ਹੈ ਨਾ, ਹੁਣ ਤੱਕ ਵੀ ਆਉਂਦੀਆਂ, ਪਰ ਇਹ ਸਾਡਾ ਦੋਨਾਂ ਦਾ ਕੰਪਰੋਮਾਈਜ਼ ਹੈ। ਇਹ ਆਪਣੇ ਸਮਾਜ 'ਚ ਆਉਂਦੀਆਂ ਵੀ ਰਹਿਣਗੀਆਂ, ਇਹ ਇਸ ਨੂੰ ਮਤਲਬ ਨਹੀਂ ਇਗਨੋਰ ਕਰਦੀ ਦੁਨੀਆ, ਪਰ ਕੁੜੀਆਂ ਵੀ ਅੱਜ ਦੇਖੋ ਕੁੜੀਆਂ ਕਿੱਥੇ ਆ ਜੀ, ਇਹ ਵੀ ਕਿਸੇ ਦੀ ਕੁੜੀ ਸੀ ਕਿੱਡਾ ਨਾਂ ਜੀ, ਅੱਜ ਇੰਟਰਵਿਊ ਕਰ ਰਹੇ, ਮੇਰੇ ਖਿਆਲ 'ਚ ਇਹਨਾਂ ਦੀ ਬਦੌਲਤੀ ਹੋ ਰਹੀ ਹੈ, ਮੈਂ ਮੁੰਡਾ ਇਹ ਕੁੜੀ ਹੈ, ਫਿਰ ਇਹਦਾ ਮਤਲਬ ਉੱਤੋਂ ਉੱਪਰ ਹੋਏ ਮੇਰੇ ਨੂੰ, ਉਹ ਸਮਝਣ ਦੀਆਂ ਗੱਲਾਂ ਹੀ ਹੈ ਸਾਰੀਆਂ, ਠੀਕ ਹੈ। ਆਸੇ ਪਾਸੇ ਕਹਿੰਦਾ ਆਹੀ ਗੱਲ ਮੈਂ ਪਹਿਲਾਂ ਕਹੀ ਸੀਗੀ ਵੀ ਦੁਨੀਆ ਆਪਣੇ ਬਾਰੇ ਸੋਚੇ, ਆਪਾਂ ਜੇ ਦੁਨੀਆ ਉਹ ਕਹੂਗਾ ਉਹਦੇ ਕੋਲ ਮੁੰਡਾ ਨਹੀਂ ਕੁੜੀ ਨਹੀਂ, ਸੁਣ ਲਈ ਗੱਲ ਆਪਾਂ ਘਰੇ ਕਰ ਲਈ, ਅਤੇ ਘਰੇ ਕੀ ਹੋਊਗਾ, ਘਰੇ ਅਪਸੈਟ ਹੀ ਹੋਊਗਾ ਮਾਹੌਲ ਜੀ, ਅਤੇ ਕਿੱਥੇ ਉਹ ਲੋਕ ਐਂ ਕਹਿਣ ਯਾਰ ਉਹਨਾਂ ਦੀ ਇਕੱਲੀ ਕੁੜੀ ਹੈ ਵੀ ਸਾਡੇ ਵੀ ਇਕੱਲੀ ਕੁੜੀ ਹੋਵੇ ਅਸੀਂ ਵੀ ਖੁਸ਼ ਰਹੀਏ। ਹਾਂਜੀ, ਮੇਰੇ ਚਾਰ ਪੰਜ ਯਾਰ ਦੋਸਤ ਐਸੇ ਹੈ ਜਿਨ੍ਹਾਂ ਦੀ ਸਿੰਗਲ ਸਿੰਗਲ ਬੇਟੀ ਹੈ, ਤੋ ਸਾਰੇ ਖੁਸ਼ ਹੈ ਜੀ ਵਧੀਆ, ਜਿਹੜੇ ਮਤਲਬ ਗੱਲਾਂ ਕਰਦੇ ਆ ਉਹਨਾਂ ਨੂੰ ਇਗਨੋਰ ਕਰ ਦਿੰਦੇ ਆ, ਉਹ ਸਾਈਡ 'ਤੇ ਕਰ ਦਿੰਦੇ ਆ। ਮੈਂ ਇਸ ਚੀਜ਼ 'ਤੇ ਵਿਸ਼ਵਾਸ ਕਰਦੀ ਵੀ ਹੋ ਸਕਦਾ ਵੀ ਪਰਮਾਤਮਾ ਨੇ ਵੱਡੀਆਂ ਮੁਸ਼ਕਲਾਂ ਤੋਂ ਬਚਾ ਕੇ ਰੱਖਿਆ ਹੋਵੇ, ਜੋ ਪਰਮਾਤਮਾ ਕਰਦਾ ਮੇਰੇ ਹਿਸਾਬ ਨਾਲ ਚੰਗਾ ਅੱਛਾ ਹੀ ਕਰਦਾ, ਆਪਾਂ ਨੂੰ ਲੱਗਦਾ ਉਹਨਾਂ ਕੇਰਾਂ। ਨਹੀਂ ਤਾਂ ਇਹ ਵੀ ਹੋ ਸਕਦਾ, ਦੇਖੋ ਕਈ ਵਾਰੀ ਤੁਹਾਨੂੰ ਇਹ ਵੀ ਕਿਹਾ ਜਾ ਸਕਦਾ ਸੀ ਵੀ ਨਹੀਂ ਜੇ ਤੁਹਾਡੇ ਸਟੇਜ 'ਤੇ ਪਰਫੋਰਮ ਕਰਨ ਨਾਲ ਜਾਂ ਨੱਚਣ ਨਾਲ ਹੀ, ਹੈ ਨਾ, ਕੁਛ ਇੱਦਾਂ ਦਾ ਬੱਚੇ ਨੂੰ ਪ੍ਰੋਬਲਮ ਹੋ ਰਹੀ ਹੈ ਤਾਂ ਤੁਸੀਂ ਜੀ ਸਾਲ ਸਟੇਜਾਂ ਨਾ ਕਰੋ, ਪਰ ਉਹਨਾਂ ਨੇ ਮੈਨੂੰ ਲੱਗਦਾ ਵੀ ਦੇਖੀ ਇਹ ਚੀਜ਼ ਵੀ ਤੁਹਾਡੇ ਲਈ ਪ੍ਰਿਓਰਿਟੀ ਕਿਹੜੀ ਚੀਜ਼ ਆ, ਹੈ ਨਾ, ਵੀ ਤੁਹਾਡਾ ਜਿਹੜਾ ਪ੍ਰੋਫੈਸ਼ਨ ਆ ਜਾਂ ਤੁਹਾਡਾ ਜਿਹੜਾ ਪੈਸ਼ਨ ਆ ਉਹ ਤੁਹਾਡੇ ਲਈ ਜ਼ਿਆਦਾ ਜ਼ਰੂਰੀ ਆ, ਤਾਂ ਇਹ ਵੀ ਇੱਕ ਰਿਸਪੈਕਟ ਬਣਦੀ ਆ। ਕੁਛ ਉਦੋਂ ਨੌਲੇਜ ਵੀ ਨਹੀਂ ਹੁੰਦੀ ਸੀ ਵੀ ਜੇ ਆਪਾਂ ਪ੍ਰੈਗਨੈਂਟ ਹਾਂ ਤਾਂ ਸ਼ਾਇਦ ਥੋੜ੍ਹੇ ਬਹੁਤ ਸਟੈਪ
ਆਪਾਂ ਘੱਟ ਲੈ ਲਈਏ ਜਾਂ ਘੱਟ ਜ਼ੋਰ ਲਾ ਲਈਏ ਗਲੇ ਦਾ, ਜਾਂ 4 ਘੰਟਿਆਂ ਦੀ ਬਜਾਏ ਮਤਲਬ 2 ਘੰਟੇ ਲਾ ਲਓ, 2.25 ਘੰਟੇ ਲਾ ਲਓ, ਜਾਂ ਮਤਲਬ ਕਿਸੇ ਹੋਰ ਤਰੀਕੇ ਨਾਲ ਟਾਈਮ ਪਾਸ ਕਰ ਲਓ। ਮੈਨੂੰ ਲੱਗਦਾ ਮੈਨੂੰ ਸਟੇਜ ਨਾਲ ਹੀ ਇਸ਼ਕ ਇੰਨਾ ਸੀ, ਮੈਂ ਭੁੱਲ ਹੀ ਜਾਂਦੀ ਸੀਗੀ, ਮੈਂ ਸਟੇਜ ਨਾਲ ਬੇਵਫਾਈ ਨਹੀਂ ਕਰ ਸਕਦੀ। ਅਤੇ ਸ਼ਾਇਦ ਹੁਣ ਜਿੰਨੀ ਨੌਲੇਜ ਹੁੰਦੀ ਅਸੀਂ ਸਟੇਜ ਵੀ ਸਾਂਭ ਲੈਂਦੇ ਅਤੇ ਅਸੀਂ ਉਹ ਪੜਾਅ ਨੂੰ ਵੀ ਸਾਂਭ ਲੈਂਦੇ। ਇਹ ਲਾ ਲਓ ਵੀ ਕੁਛ ਕੁ ਗਲਤੀਆਂ ਲੜਪੁਣੇ 'ਚ ਵੀ ਹੋ ਜਾਂਦੀਆਂ ਨੇ, ਨਾ ਸਮਝੀ 'ਚ ਵੀ ਹੋ ਜਾਂਦੀਆਂ, ਆਪਾਂ ਜਾਣ ਕੇ ਨਹੀਂ ਕਰਦੇ, ਨਾ ਸਮਝੀ 'ਚ ਵੀ ਹੋ ਜਾਂਦੀਆਂ। ਮੇਰੇ ਇੱਕ ਦੋਸਤ ਹੈ, ਉਹਨਾਂ ਦੇ ਪਹਿਲਾਂ ਬੇਟੀ ਹੋਈ, ਜਦੋਂ ਸੈਕਿੰਡ ਬੱਚਾ ਉਹਨਾਂ ਦੇ ਹੋਇਆ ਤਾਂ ਉਹ ਵੀ ਬੇਟੀ ਸੀਗੀ, ਤਾਂ ਉਹ ਕਹਿੰਦੇ ਵੀ ਲੋਕ ਪੜ੍ਹੇ ਲਿਖੇ ਮੇਰੇ ਕੁਲੀਗ ਆ ਕੇ ਮੈਨੂੰ ਸਲਾਹ ਦੇ ਰਹੇ ਸੀ ਵੀ ਤੁਸੀਂ ਤਾਂ ਇੰਨੇ ਪੜ੍ਹੇ ਲਿਖੇ ਹੋ, ਵੀ ਤੁਸੀਂ ਐਡੀ ਗਲਤੀ ਕਿਵੇਂ ਕਰ ਲਈ, ਅੱਜ ਕੱਲ੍ਹ ਤਾਂ ਇੰਨੀ ਜਗ੍ਹਾ ਅਲਟਰਾਸਾਊਂਡ ਹੁੰਦੇ ਆ, ਅਬੋਰਸ਼ਨ ਹੋ ਜਾਂਦੇ ਆ, ਹੈ ਨਾ। ਸਾਡੇ ਕੋਲ ਵੀ ਆਉਂਦੇ ਨੇ ਵੀ ਦੇਖੋ ਜੀ ਇੰਨੀ ਪ੍ਰੋਪਰਟੀ ਹੈ, ਹੈ ਨਾ, ਅਤੇ ਤੁਸੀਂ ਅੱਜ ਕੱਲ੍ਹ ਮੈਡੀਕਲ ਸਾਇੰਸ ਇੰਨੀ ਵੱਧ ਗਈ, ਤੁਸੀਂ ਐਂ ਬੇਬੀ ਪੈਦਾ ਕਰ ਸਕਦੇ ਹੋ, ਐਂ ਬੇਬੀ ਪੈਦਾ ਕਰ ਸਕਦੇ ਹੋ। ਮੈਂ ਕਿਹਾ ਜਦੋਂ ਪਰਮਾਤਮਾ ਨੇ ਸਾਨੂੰ ਇੱਥੇ ਰੱਖਿਆ, ਅਸੀਂ ਪਰਮਾਤਮਾ ਦੀ ਹੋਣ ਤੋਂ ਕਿਵੇਂ ਟੱਪ ਸਕਦੇ ਹਾਂ, ਜੇ ਇਹ ਵੀ ਨਾ ਦਿੰਦਾ ਫਿਰ ਕੀ ਕਰਦੇ। ਜੇ ਪਰਮਾਤਮਾ ਨਾਲ ਖਿਲਵਾੜ ਕਰਾਂਗੇ ਤਾਂ ਔਖੇ ਹੋਵਾਂਗੇ, ਕੁਦਰਤ ਅਤੇ ਪਰਮਾਤਮਾ ਨੂੰ ਧੋਖਾ ਦੇਵਾਂਗੇ ਨਾ, ਫਿਰ ਆਪਾਂ ਸੌਖੇ ਨਹੀਂ ਰਹਿੰਦੇ। ਜੇ ਖੁਸ਼ੀ ਮਿਲਣੀ ਆ ਤਾਂ ਇੱਕ ਚੀਜ਼ 'ਚ ਮਿਲ ਜਾਣੀ ਹੈ, ਇਹ ਸੋਚ ਵੱਖੋ ਵੱਖਰੀ ਹੈ, ਇਹ ਸਾਡੀ ਸੋਚ ਹੈ, ਸਾਡੀ ਸੋਚ। ਕਈਆਂ ਦੀ ਮਜਬੂਰੀ ਵੀ ਹੈ ਮੈਡੀਕਲ ਟ੍ਰੀਟਮੈਂਟ ਦੇ ਨਾਲ, ਉਹਨਾਂ ਨੂੰ ਬੇਬੀ ਉਹ ਉਹਨਾਂ ਦੀ ਲਾਈਫ ਹੈ ਨਾ, ਉਹਨਾਂ ਨੂੰ ਆਪਦੀ ਲਾਈਫ 'ਚ ਉਹ ਮਤਲਬ ਮਜਬੂਰੀ ਲੱਗਦੀ ਹੋਣੀ ਹੈ, ਉਹ ਚੀਜ਼ ਉਹਨਾਂ ਨੂੰ ਖੁਸ਼ੀ ਦਿੰਦੀ ਹੈ। ਮੈਂ ਕਹਿੰਦੀ ਹਰ ਬੰਦੇ ਨੂੰ ਆਪਦੇ ਆਪਦੇ ਮੁਤਾਬਕ ਖੁਸ਼ੀ ਲੈ ਲੈਣੀ ਚਾਹੀਦੀ ਹੈ, ਮੈਂ ਇਸ ਟ੍ਰੀਟਮੈਂਟ ਦੇ ਖਿਲਾਫ ਵੀ ਨਹੀਂ, ਹੈ ਨਾ। ਜੇ ਇਸ ਟ੍ਰੀਟਮੈਂਟ ਨਾਲ ਕਿਸੇ ਦੀ ਜ਼ਿੰਦਗੀ 'ਚ ਬਹਾਰ ਆਉਂਦੀ ਹੈ ਤਾਂ ਸਾਨੂੰ ਆਪਾਂ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ, ਪਰ ਅਸੀਂ ਸੈਟਿਸਫਾਈਡ ਸੀ। ਕਈ ਵਾਰੀ ਐਂ ਵੀ ਹੁੰਦਾ ਵੀ ਚਾਹੇ ਵੀ ਤੁਸੀਂ ਜਿੰਨੇ ਮਰਜ਼ੀ ਵੱਡੇ ਕਲਾਕਾਰ ਹੋ, ਅੱਜ ਘਰ ਬਹੁਤ ਖਾਸ ਮਹਿਮਾਨ ਆ ਰਹੇ ਨੇ, ਆਹ ਕੰਮ ਤਾਂ ਤੁਹਾਨੂੰ ਹੀ ਕਰਨਾ ਪੈਣਾ, ਜਾਂ ਵੀ ਤੁਸੀਂ ਅੱਜ ਆਪਣੇ ਇਸ ਕੰਮ ਤੋਂ ਛੁੱਟੀ ਲੈ ਸਕਦੇ ਹੋ, ਅੱਜ ਤੁਸੀਂ ਘਰ ਬੈਠੋ, ਉਹਨਾਂ ਨੂੰ ਟ੍ਰੀਟ ਕਰਨਾ ਤੁਸੀਂ, ਤਾਂ ਇਵੇਂ ਦੀਆਂ ਚੀਜ਼ਾਂ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਮੈਨੇਜ ਕੀਤੀ? ਬਹੁਤ ਬਹੁਤ ਵਾਰੀ ਹੁੰਦਾ, ਅਤੇ ਬਹੁਤ ਵਾਰੀ ਹੁੰਦਾ ਵੀ ਜੀ ਫਲਾਣੇ ਦਾ ਵਿਆਹ ਹੈ, ਅਤੇ ਮੇਰੇ ਖਿਆਲ ਉਹੀ ਸਾਹੇ ਰਿਸ਼ਤੇਦਾਰੀਆਂ 'ਚ ਵਿਆਹਾਂ ਦੇ ਹੁੰਦੇ ਨੇ ਅਤੇ ਉਹੀ ਸਾਡੇ ਪ੍ਰੋਗਰਾਮਾਂ ਦੇ ਹੁੰਦੇ ਨੇ। ਹਾਂਜੀ। ਅਤੇ ਆਮ ਕਰਕੇ ਸਾਥੋਂ ਵਿਆਹ ਅਟੈਂਡ ਨਹੀਂ ਹੁੰਦੇ, ਅੱਗੜ ਪਿੱਛੜ ਹੀ ਜਾਣਾ ਪੈਂਦਾ। ਹਾਂਜੀ। ਜਾਂ ਤਾਂ ਪਹਿਲਾਂ ਜਾ ਆਉਂਦੇ ਹਾਂ ਜਾਂ ਫਿਰ ਬਾਅਦ 'ਚ ਜਾ ਆਉਂਦੇ ਹਾਂ, ਅਤੇ ਇਹ ਚੀਜ਼ਾਂ ਹੁੰਦੀਆਂ ਨੇ ਵੀ ਉਸੇ ਦਿਨ ਹੀ ਸਾਡੇ ਪ੍ਰੋਗਰਾਮ ਹੁੰਦੇ ਵੀ ਜੇ ਤੁਸੀਂ ਪ੍ਰੋਗਰਾਮ 'ਤੇ ਘੰਟਾ ਲੇਟ ਨਹੀਂ ਜਾ ਸਕਦੇ ਜਾਂ ਪ੍ਰੋਗਰਾਮ ਤੋਂ ਪਹਿਲਾਂ ਸਾਨੂੰ ਮਿਲ ਲਓ, ਪਰ ਨਹੀਂ ਪਹਿਲ ਪ੍ਰੋਗਰਾਮ। ਨਾਰਾਜ਼ਗੀਆਂ ਤਾਂ ਹੁੰਦੀਆਂ ਹੋਣਗੀਆਂ, ਕਹਿੰਦੇ ਹੋਣਗੇ ਵੀ ਲਓ ਇੱਕ ਅਖਾੜਾ ਘੱਟ ਲਾ ਲਓਗੇ, ਘੱਟ ਕਮਾ ਲਓਗੇ, ਨਾ ਭਾਜੀ ਸੁਣਨ ਨੂੰ ਮਿਲਦਾ ਹੁਣ ਹੁੰਦੀਆਂ, ਆਮ ਹੀ ਮਜ਼ਾਕ 'ਚ ਕਹਿ ਦਿੰਦੇ ਯਾਰ ਬਹੁਤ ਗਾ ਲਿਆ, ਪਰ ਕੰਮ ਦੀ ਕੋਈ, ਮੈਂ ਕਹਿੰਦੀ ਕੰਮ ਦੀ ਭੁੱਖ ਹਮੇਸ਼ਾ ਰਹਿਣੀ ਚਾਹੀਦੀ ਹੈ ਸਦਾ, ਮੰਨ ਕੇ ਹਾਰੇ ਹਾਰ ਹੈ, ਮੰਨ ਕੇ ਜੀਤੇ ਜੀਤ, ਹੈ ਨਾ। ਜਦੋਂ ਆਪਾਂ ਐਂ ਸੋਚ ਲਾਂਗੇ ਜੀ ਨਹੀਂ ਜੀ ਹੁਣ ਤਾਂ ਮੈਂ 45-46 ਸਾਲ ਦੀ ਹੋ ਗਈ, ਚਲੋ ਛੱਡੋ, ਨਹੀਂ ਮੈਂ ਸੋਚਦੀ ਮੈਨੂੰ ਖੜ੍ਹਨ ਦੀ ਅਕਲ ਹੀ ਹੋਣ ਆਈ ਹੈ, ਹੈ ਨਾ, ਕੱਪੜੇ ਕਿੱਦਾਂ ਦੇ ਪਾਉਣੇ ਆ ਅਕਲ ਹੀ ਹੋਣ ਆਈ ਹੈ, ਸਟੇਜ 'ਤੇ ਕਿਸੇ ਨਾਲ ਕਿਵੇਂ ਗੱਲ ਕਰਨੀ ਹੈ ਅਕਲ ਹੀ ਹੋਣ ਆਈ ਹੈ। ਪਹਿਲਾਂ ਤਾਂ ਨਾ ਸਮਝੀ 'ਚ ਹੀ ਗਾਈ ਗਏ, ਬਸ ਗਾਈ ਗਏ ਸਟੇਜਾਂ ਸ਼ੋ ਕਰੀ ਗਏ, ਉਦੋਂ ਸ਼ਾਇਦ ਜਿਹੜੀਆਂ ਕਮੀਆਂ ਉਦੋਂ ਸੀ ਉਹ ਹੁਣ ਦੂਰ ਕਰ ਰਹੀ ਹਾਂ, ਜਿਹੜੀਆਂ ਕਮੀਆਂ ਹੁਣ ਨੇ ਉਹ ਅੱਗੋਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਕਦੇ ਤੁਹਾਨੂੰ ਕੁਛ ਸੁਣਨਾ ਪਵੇ ਜਾਂ ਉੱਦਾਂ ਪਰਿਵਾਰ ਦੇ ਵਿੱਚ ਵੀ ਜਾਂ ਬਾਹਰ ਵੀ, ਤਾਂ ਇਹਨਾਂ ਤੋਂ ਕਿਵੇਂ ਦੀ ਉਮੀਦ ਹੁੰਦੀ ਆ ਵੀ ਮੇਰੀ ਕਿਵੇਂ ਦੀ ਸਪੋਰਟ ਕਰਨੀ ਚਾਹੀਦੀ ਹੈ, ਹੈ ਨਾ। ਜਿਵੇਂ ਮੈਂ ਇੱਕ ਇੰਟਰਵਿਊ 'ਚ ਸੁਣਿਆ ਸੀ ਤੁਸੀਂ ਕਿਹਾ ਸੀ ਵੀ ਕਈ ਵਾਰੀ ਨਾ ਬੰਦੇ 'ਤੇ ਫਰੂਟ ਵੀ ਕੰਮ ਨਹੀਂ ਕਰਦਾ, ਡਾਇਟ ਵੀ ਕੰਮ ਨਹੀਂ ਕਰਦੀ, ਹੈ ਨਾ, ਦਵਾਈ ਨਹੀਂ ਕੰਮ ਕਰਦੀ। ਤੁਸੀਂ ਉੱਥੇ ਜਵਾਬ ਹੋਰ ਤਰ੍ਹਾਂ ਦਾ ਦਿੱਤਾ, ਪਰ ਮੈਨੂੰ ਲੱਗਿਆ ਵੀ ਸ਼ਾਇਦ ਤੁਸੀਂ ਇਹ ਕਹਿਣਾ ਚਾਹੁੰਦੇ ਸੀ ਵੀ ਕਈ ਵਾਰੀ ਕਿਸੇ ਆਪਣੇ ਦਾ ਪਿਆਰ ਮੁਹੱਬਤ ਜਾਂ ਤਾਰੀਫ ਕੰਮ ਕਰਦੀ ਆ ਉੱਥੇ, ਹੈ ਨਾ। ਬਿਲਕੁਲ ਬਿਲਕੁਲ ਜੀ, ਕਹਿੰਦੇ ਜਿਹੜੇ ਰਿਸ਼ਤੇ ਆਪਾਂ ਨੂੰ ਪਿਆਰ ਕਰਦੇ ਹੋ, ਭਾਵੇਂ ਉਹ ਔਲਾਦ ਹੈ, ਭਾਵੇਂ ਉਹ ਪਤੀ ਹੈ, ਭਾਵੇਂ ਉਹ ਭਰਾ ਹੈ, ਭਾਵੇਂ ਉਹ ਮਾਂ ਹੈ, ਹੈ ਨਾ, ਜਦ ਤੱਕ ਤੁਹਾਨੂੰ ਉਹਨਾਂ ਦਾ ਨਿੱਘਾ ਪਿਆਰ ਨਹੀਂ ਨਾ ਮਿਲਦਾ, ਫਿਰ ਕੋਈ ਡਾਇਟ ਅਸਰ ਨਹੀਂ ਕਰਦੀ। ਜੇ ਤੁਸੀਂ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਹੋ, ਜੇ ਤੁਹਾਡੇ ਮਨ 'ਚ ਹੀ ਉਹਨਾਂ ਪ੍ਰਤੀ ਪਿਆਰ ਹੈ ਨਹੀਂ, ਫਿਰ ਉਹਨਾਂ ਦਾ ਆਪਣੇ 'ਤੇ ਕੀ ਅਸਰ ਹੋਣਾ, ਹੈ ਨਾ। ਅਗਰ ਆਪਣੇ ਦਿਲ 'ਚ 100% ਆਪਦੀ ਫੈਮਿਲੀ ਪ੍ਰਤੀ ਪਿਆਰ ਹੈ ਅਤੇ ਉਹ ਆਪਾਂ ਨੂੰ ਇਗਨੋਰ ਕਰ ਰਹੇ ਨੇ, ਫਿਰ ਬਿਲਕੁਲ ਅਸਰ ਹੁੰਦਾ ਜੀ, ਫਿਰ ਨਾ ਤਾਂ ਕੋਈ ਰੋਟੀ ਅਸਰ ਕਰੇ, ਨਾ ਕੋਈ ਡਾਇਟ ਅਸਰ ਕਰੇ, ਨਾ ਕੋਈ ਘਿਓ, ਨਾ ਕੋਈ ਪੰਜੀਰੀ, ਕੁਛ ਅਸਰ ਨਹੀਂ ਕਰਦਾ। ਜਦੋਂ ਆਪਾਂ ਪਰਿਵਾਰ ਵੱਲੋਂ ਖੁਸ਼ ਹੁੰਦੇ ਹਾਂ ਫਿਰ ਸਿੰਪਲ ਰੋਟੀ ਵੀ ਲੱਗਦੀ ਹੈ। ਇਹਨਾਂ ਦੀ ਤਾਰੀਫ ਲੱਗਦੀ ਹੈ ਤੁਹਾਨੂੰ? ਜੇ ਮੈਂ ਸੂਟ ਨਵਾਂ ਪਾ ਕੇ ਜਾਵਾਂ ਨਾ ਸਟੇਜ 'ਤੇ, ਜਦ ਤੱਕ ਇਹ ਸ਼ੀਸ਼ੇ ਵਿੱਚੋਂ ਦੀ ਝਾਕ ਕੇ ਆਏ ਨਹੀਂ ਕਹਿੰਦੇ ਸਹੀ ਗੱਲ ਹੈ, ਨਿੱਕੇ ਨਿੱਕੀਆਂ ਗੱਲਾਂ ਮੈਂ ਕਹਿੰਦੀ, ਇਹਨਾਂ ਨੇ ਵੀ ਪਿਆਰ ਨੂੰ ਲਫਾਜ਼ਾਂ ਦੀ ਲੋੜ ਨਹੀਂ ਹੁੰਦੀ,
एक सब तो वड्डी मैनू इन्हां दी पछाण है, इन्हां नूं पता भी मैं पढ़दी बहुत हाँ, हाँ जी बेहद पढ़दी हाँ। तो इन्होंने जाना बिना दसी कोई समान समून जो बाजार से जाना तो फिर 5-7 मैगजीन होंगे हाँ, तो वह कह देना आ लै जसविंदर मैं तेरे लिए आया। उदो फिर मैं समझ लैनी हूँ भी हूँ आज लभ जू है। अच्छा मतलब तुहाडे लई खास ते खूबसूरत तोहफा यही हुंदा ओए यही हुंदा हुण तक तो उन्हें सब तो खूबसूरत तोहफा की दिता इन्होंने, उम्मीद करते हुंदे वी मैनू तोहफा लिया के दें बेटी। अच्छा मेरी बेटी सब तो खूबसूरत तोहफा है पापू वालों दिता हुआ सब तो खूबसूरत। जो मैंने डॉक्टर ने कहा जी थोड़ी बेटी हुई है तो जो मैं ये खरगोश वर्गी सी वाइट वाइट पिंक पिंक जो मैं देखी तो उदो खूबसूरत तोहफा मैनू नहीं लगता भी दुनिया च मेरे लिए कुछ बनया होना। कहिंदे जो औरत माँ बनती है ना जी उदो बड़ा तोहफा तो उदो वधी खूबसूरती ये चीज़ा मैं नहीं मानती भी कोई होर हो। भाजी तुहानू ये तोहफे दिंदे ने किसे दिनां ते? अपने आप मुंडिया वांग बोलदी मैं लियाऊंगा जेडे कपड़े इन्होंने पा ले उन्हें नाल दी ना नहीं पापा गुड नहीं ला दो ये मुड़ के पाने भी नहीं तुसी। पहला मेरी चॉइस होंदी सी हुण बेटी दी चॉइस चलदी ओवर निक्के निक्के तोहफे फिर आउंदे रहंदे आ जे ओ। अच्छा जी जदों शॉपिंग करने जाने इकट्ठे मैम नूं तो मैं लगता जानने वाले मिल जाते होंगे ऑटोग्राफ फोटोग्राफ सारा काम चल पैंदा होना इरीटेशन नहीं होंदी? मेरे नाल नहीं जांदे ये मैनूं दुकान ते छड्डे आउंदे नहीं जांदे नहीं बेटा बेटी ज्यादा नाल जाते हैं मेरे कहे तो कोई नहीं तुसी फ्री होके जाओ इन्नी जरूर जाती मैं पैसे फड़ा देने कहे आप आई ने लै जा दुकान वाले जिहड़ी दुकान पर मैं जाना हों पहले ही फोन कर देंगे मैडम आ रहे तो भी थोड़ा जा आरामदारी ना जल्दी दिखा दो वधिया चीज़ दिखा दो। बेटा बेटी तो मैं शॉपिंग करने लई असीं हमेशा तिन्ने ही जाने राणियां तरह ट्रीट करदे आ तुहानू है ना। थैंक यू कै भी हो जाता भी नहीं मैं तो मैं घरेलू औरत तो भी थले काम ले जा रहे ने भी नहीं मैंने तो उन्नी भी इज्जत नहीं मिल रही है ना जी। मैं जे आप एक दूजे की प्यार करते हैं ना तो मैं इस चीज़ भी बहुत वधिया लगता भी मेरे ते विश्वास करते है ना भी तू कोई नहीं बच्चों नाल लै जा चली जा। पहला भी बहुत घट जाते थोड़ा जा घट तुर फिर के जही जी मैं सी भी घट तुर फिर के राजी से भी घट तुर फिर के राजी ने पहला तो मेरे मम्मा ने मतलब ज मेरे ना चले जाना मैं तो बहुत घट जाती सी अनमैरिड होंगी आपका कपड़ा रीड़ा लैन मैं बहुत घट मेरे मम्मा ने प्रोग्राम तो आँदे तक मेरे लिया के रख देने ते टेलर नू टेलर हाल तक घर ही आँदा जी तो उन्होंने मैं दस देना पूरी बाहों वाले सूट होंगे जी कोई स्टाइल है जी मेरा तो उन्हें सी देने। ब्याह तो बाद फिर असं थोड़े कु साल मतलब जो लुधियाने टपते एक दो बार उदो भी इन्होंने बाहर ही खड़ जाना मैं कहना आके देख लो फिर सिंपल जे इंसान ने सिंपल जी रोब रब तो मैं लगता नहीं उदा भी मैं लगता नहीं भाजी ड्रिंक है ये गल नहीं है प्यार ना प्यार भी बहुत है रोब ना रोब भी बहुत है ता ही तो फिर मैं फोन करना पैदा भी चाह पीए जी। कई बार इदा भी लगता है भी असी दोवें जे इको ही मतलब जिवें हुण प्रोफेशन उन्हां दा ताडे वर्गा ही हो गया भी जिथे तुसीं बाहर जाणा उन्हां ने तुहाडे नाल ही जाणा है ना जिथे शो लगदे होणगे तुहाडे हमेशा नाल जांदे होणगे एवें नहीं लगदा भी जे शायद ये तुहाडे प्रोफेशन दे नाल ना जुड़े होंदे तां बेटी नूं जिवें तुसीं जमा ही नहीं वक्त दे पा रहे है ना हुण कहिंदे हो तुसीं भी इस उम्र च आ के उहदे नाल थोड़ा वक्त मिलिया तां शायद उह ज़्यादा केयर कर लैंदे जां देख लैंदे। जदों असीं इत्थे गड्डी च बहि जांदे ने जी मैं थोनू कहा ना भी बहुत कुछ पाउण लई बहुत कुछ गवाउणा भी पैंदा इत्थों ही साडे दिल च बह जांदी उह स्टेज शो लाउण तों बाद देखो परमात्मा ने एक ऐसा समेल बनाया भी साडा शो खत्म हुंदा भावें 5 बजे होवे 6 बजे होवे रात नूं 8 बजे होवे पता नहीं उहदे दिल नूं किवें पता लग जांदा हाले असीं गड्डी च बहिणे ही आ उहदी फोन आ जांदा उहदी भी असीं हैरान मन जांदे
ਵੀ ਉਹ ਸ਼ੋਅ ਭਾਵੇਂ ਦੁਪਹਿਰੇ 3 ਵਜੇ ਖਤਮ ਹੋਇਆ ਹੋਵੇ, ਭਾਵੇਂ ਉਹ 5 ਵਜੇ ਖਤਮ ਹੋਇਆ ਹੋਵੇ, ਭਾਵੇਂ ਉਹ 7 ਵਜੇ, ਉਹਨੂੰ ਕੋਈ ਟਾਈਮ ਦਾ ਨਹੀਂ ਪਤਾ ਹੁੰਦਾ, ਕੋਈ ਟਾਈਮ ਦਾ ਉਹਨੂੰ ਕੋਈ ਪਤਾ ਨਹੀਂ ਹੁੰਦਾ ਵੀ ਕਿੱਥੇ ਹੈ ਮੇਰੇ ਮਾਮੀ ਪਾਪਾ। 15 ਮਿੰਟਾਂ ਬਾਅਦ, ਵੱਧ ਤੋਂ ਵੱਧ 10-15 ਮਿੰਟਾਂ ਬਾਅਦ ਉਹਦੀ 15 ਮਿੰਟਾਂ ਬਾਅਦ ਟਰਨ ਆਟੋਮੈਟਿਕ ਹੀ ਆ ਜਾਂਦਾ, ਆਟੋਮੈਟਿਕ ਆ ਜਾਂਦਾ। ਅਸੀਂ ਦੋਨੇ ਇੱਕ ਦੂਜੇ ਵੱਲ ਝਾਕਦੇ ਹਾਂ ਵੀ ਦੇਖੋ ਇਹ ਪਰਮਾਤਮਾ ਦੀਆਂ ਤੰਦਾਂ ਜੋੜੀਆਂ। ਹੈਲੋ ਮਾਮਾ, ਪ੍ਰੋਗਰਾਮ ਲੱਗ ਗਿਆ, ਪਾਪਾ ਲੱਗ ਗਿਆ ਪ੍ਰੋਗਰਾਮ, ਕਿੰਨੇ ਟਾਈਮ 'ਚ ਘਰ ਆ ਜਾਓਗੇ? ਇਹ ਜ਼ਿਆਦਾ ਜ਼ਿੰਮੇਵਾਰੀ ਕਰਦੇ ਨੇ ਉਹਦੀ ਜਾਂ ਤੁਸੀਂ ਕਰਦੇ ਹੋ? ਆਪਦੀ ਆਪਦੀ ਥਾਂ 'ਤੇ ਦੋਨੇ ਬਰਾਬਰ। ਜੇ ਇਹਨਾਂ ਕੋਲ ਉਹ ਹੈ ਤਾਂ ਸ਼ਾਇਦ ਮੇਰੇ ਨਾਲ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਮੇਰੇ ਨਾਲ ਜ਼ਿਆਦਾ। ਹਾਲੇ ਮੈਂ ਤਾਂ ਉਹਨੂੰ ਘੂਰ ਵੀ ਦਿੰਦੀ ਹਾਂ, ਡਾਂਟ ਵੀ ਦਿੰਦੀ ਹਾਂ, ਕਿਉਂਕਿ ਮੈਂ ਮਾਂ ਹਾਂ। ਹੋ ਸਕਦਾ ਉਹਨੂੰ ਮੈਂ ਤੁਰਨਾ ਵੀ ਸਿਖਾਉਂਦੀ ਹੋਵਾਂ ਵੀ ਪੁੱਤ ਨਹੀਂ, ਕਈ ਵਾਰ ਉਹ ਰਿਲੈਕਸ ਹੋ ਕੇ ਤੁਰਨ ਲੱਗਦੇ, ਮੈਂ ਕਹਿੰਦੀ ਨਹੀਂ, ਪਰਸਨੈਲਿਟੀ ਗੁੱਲ ਹੋ ਜਾਂਦੀ ਆ, ਹੈ ਨਾ, ਸਿੱਧੀ ਐਟੀਟਿਊਡ ਨਾਲ ਤੁਰ, ਹੈ ਨਾ। ਕੁੜੀ ਦੀ ਤੋਰ ਦਾ ਸੋਹਣਾ ਹੋਣਾ ਬਹੁਤ ਜ਼ਰੂਰੀ ਹੈ। ਜੋ ਵਾਲਾਂ ਦੀ ਕੇਅਰ ਨਹੀਂ ਕਰਦੀ ਤਾਂ ਮੈਂ ਉਹਨੂੰ ਦਿੰਦੀ ਹਾਂ ਵੀ ਨਹੀਂ, ਤੇਲ ਲਾਉਣਾ ਵੀ ਜ਼ਰੂਰੀ ਹੈ, ਜੇ ਤੂੰ ਸਾਰਾ ਦਿਨ ਨਹੀਂ ਲਾ ਕੇ ਰੱਖ ਸਕਦੀ। ਮੇਰਾ ਸਮਾਂ ਉਹਦੀ ਇਹ ਕੇਅਰ 'ਚ ਜਾਂਦਾ ਅਤੇ ਇਹਨਾਂ ਦਾ ਸਮਾਂ ਵੀ ਪੁੱਤ ਕੀ ਖਾਏਗਾ, ਕਿਹੜਾ ਕੱਪੜਾ ਲਾਏਗਾ। ਸਵੇਰੇ ਉਹ ਸਕੂਲ ਜਾਂਦੀ ਆ, ਹੁਣ ਤਾਂ ਚਲੋ ਉਹਦੀ ਪਲੱਸ ਟੂ ਪੂਰੀ ਹੋ ਗਈ, ਵੀ ਮੈਂ ਦਾਅਵੇ ਨਾਲ ਕਹਿੰਦੀ ਹਾਂ ਵੀ ਮੈਂ ਉਹਦੀ ਪਰੌਂਠੀ ਬਣਾਉਣੀ ਜਦੋਂ ਘਰ ਹੁੰਦੀ, ਜਦ ਤੱਕ ਮੈਂ ਪਰੌਂਠੀ ਬਣਾਉਂਦੀ ਉਦੋਂ ਤੱਕ ਉਹਨੇ ਉਹਦੀ ਡਰੈਸ ਪ੍ਰੈਸ ਕਰਕੇ ਜਾਂ ਸਾਡੀ ਫੈਮਿਲੀ ਪ੍ਰੈਸ ਕਰਕੇ, ਜਦੋਂ ਇਹਨਾਂ ਦਾ ਟਾਈਮ ਹੁੰਦਾ ਉਹਨੂੰ ਬਰਾਬਰ। ਜਦੋਂ ਮੈਂ ਪ੍ਰੋਗਰਾਮ ਤੋਂ ਆਈ ਹਾਂ, ਭਾਵੇਂ ਇਹ ਸੁਬਾਹ 4 ਵਜੇ ਆਇਆ, ਉਹਦੇ ਲਈ ਇਹਨਾਂ ਨੇ ਉੱਠ ਹੀ ਖੜਨਾ, ਮੈਨੂੰ ਨਹੀਂ ਠੋਣਾ। ਹਾਂਜੀ, ਉਹਨੂੰ ਦੁੱਧ ਦਾ ਗਲਾਸ ਜਾਂ ਬ੍ਰੈਡ ਜਾਂ ਸਾਡੀ ਫੈਮਿਲੀ ਨੇੜੇ ਰਹਿੰਦੀ ਹੈ, ਇੱਕ ਅੱਧੀ ਪਰੌਂਠੀ ਉਹਨੂੰ ਖਵਾ ਕੇ ਆਪ ਭੇਜਣਾ। ਇਸ ਗੱਲੋਂ ਮੈਨੂੰ ਕਦੇ ਨਹੀਂ ਲੱਗਦਾ ਹੁੰਦਾ ਵੀ ਜੇ ਮੈਂ ਨਾ ਹੋਈ ਤਾਂ ਬੇਟੀ ਦਾ ਖਿਆਲ ਕੌਣ ਰੱਖੂਗਾ, ਵੀ ਜਾਂ ਮੈਂ ਬਿਜ਼ੀ ਹਾਂ ਤਾਂ ਨਹੀਂ। ਸ਼ਾਇਦ ਮੈਂ ਕਿਸੇ ਵੇਲੇ ਗੁੱਸੇ ਹੋ ਜਾਂਦੀ ਹੋਵਾਂ ਉਹ 'ਤੇ, ਅਤੇ ਮੈਂ ਕਹਿੰਦੀ ਹੁੰਦੀ ਮੇਰੇ ਪਾਪਾ ਦੇ ਦੂਸਰੇ ਰੂਪ ਹੋ ਤੁਸੀਂ, ਮੇਰੇ ਪਾਪਾ ਨੇ ਸਾਨੂੰ ਕਦੇ ਨਹੀਂ ਝਿੜਕਿਆ ਸੀ, ਕਦੇ ਨਹੀਂ ਝਿੜਕਿਆ ਸੀ। ਮੈਂ ਕਹਿੰਦੀ ਹੁੰਦੀ ਹਾਂ ਜਸ਼ਨ, ਤੈਨੂੰ ਤੇਰਾ ਪਾਪਾ ਮੇਰੇ ਪਾਪਾ ਵਰਗਾ ਮਿਲਿਆ। ਤੁਸੀਂ ਉਸ ਵਕਤ ਨੂੰ ਮਿਸ ਕਰਦੇ ਹੋ? ਜਿਵੇਂ ਤੁਹਾਨੂੰ ਤਾਂ ਬਹੁਤ ਥੋੜ੍ਹਾ ਸਮਾਂ ਉਹਦੇ ਨਾਲ ਮਿਲਿਆ ਹੋਊ, ਹੈ ਨਾ, ਕਿ ਮਤਲਬ ਜਿਸ ਵਕਤ ਤੋਂ ਪੈਦਾ ਹੋਈ ਹੋਣੇ ਨੇ, ਮੈਨੂੰ ਲੱਗਦਾ ਵੀ ਪਹਿਲੇ 5-7 ਸਾਲ ਤੋਂ ਤੁਸੀਂ ਉਸ ਵਕਤ ਤਾਂ ਤੁਸੀਂ ਬੇਹੱਦ ਜ਼ਿਆਦਾ ਬਿਜ਼ੀ ਹੁੰਦੇ। 40 ਦਿਨਾਂ ਦੀ ਸੀ ਜੀ ਉਹ। ਹਾਂਜੀ, ਇੱਕ ਮਹੀਨਾ ਅਤੇ 8-9 ਦਿਨਾਂ ਦੀ ਸੀ ਜਦੋਂ ਮੈਂ ਫਸਟ ਸ਼ੋਅ ਸ਼ੁਰੂ ਕਰਤਾ ਸੀ। ਉਦੋਂ ਦੇਖੋ ਲਓ ਬਾਡੀ ਵੀ ਹੋ ਜਾਂਦੀ ਹੈ ਬੱਚੇ ਵਾਲੀ, ਹੈ ਨਾ ਜੀ। ਮੈਂ ਫੀਡ ਵੀ ਦੇਣੀ ਹੁੰਦੀ ਸੀ ਉਹਨੂੰ। ਉਹ ਜਿਹੜੀਆਂ ਮੁਸ਼ਕਲਾਂ ਮੈਂ ਆਪਦੇ ਸਰੀਰ 'ਤੇ ਹੰਢਾਉਂਦੀ ਸੀ ਸੁਬਾਹ ਤੋਂ ਸ਼ਾਮ ਤੱਕ, ਉਹ ਇੱਕ ਲੇਡੀ ਸਮਝ ਸਕਦੀ ਹੈ, ਕਿਉਂਕਿ ਮੈਂ ਫੀਡ ਨਹੀਂ ਦੇ ਸਕਦੀ ਸੀ ਉਹਨੂੰ 10-12 ਘੰਟੇ, ਫਿਰ ਉਹ ਲੇਡੀ, ਤੁਸੀਂ ਲੇਡੀ ਹੋ, ਮਾਂ ਹੋ, ਤੁਸੀਂ ਉਹ ਪ੍ਰੋਬਲਮਾਂ ਨੂੰ ਸਮਝ ਸਕਦੇ ਹੋ। ਉਹ ਪ੍ਰੋਬਲਮਾਂ 'ਚੋਂ ਮੈਂ ਨਿਕਲ ਕੇ ਬੜੀ ਵਫਾਦਾਰੀ ਨਾਲ ਸਟੇਜ ਸ਼ੋਅ ਲਾ ਕੇ, ਫਿਰ ਮੈਨੂੰ ਐਂ ਹੁੰਦਾ ਸੀ ਜਦੋਂ ਪੱਪੂ ਗੱਡੀ ਚਲਾਉਂਦੇ ਹੁੰਦੇ ਸੀ, ਉਦੋਂ ਡਰਾਈਵਰ ਵੀ ਹੁੰਦਾ ਸੀਗਾ, ਵੀ ਇਹ ਗੱਡੀ ਹੌਲੀ ਚਲਾ ਰਹੇ, ਸ਼ਾਇਦ ਮੈਂ ਭੱਜ ਕੇ, ਜੇ ਮੈਂ ਭੱਜਾਂ ਨਾ, ਮੈਂ ਪੈਦਲ ਤੋਰਾਂ ਜਾਂ ਕੋਈ ਉਹਨਾਂ ਟਾਈਮਾਂ 'ਚ ਹਾਈਵੇ ਕਿੱਥੇ ਹੁੰਦੇ ਸੀਗੇ, ਪੁਲ ਹੁੰਦੇ ਸੀਗੇ, ਫਾਟਕ ਹੁੰਦੇ ਸੀ ਜੇ ਲੱਗ ਜਾਂਦੇ, ਫਿਰ ਮੈਂ ਫਾਟਕ ਵਾਲਿਆਂ ਨੂੰ ਬਹੁਤ ਗਾਲਾਂ ਕੱਢਣੀਆਂ, ਰੇਲ ਗੱਡੀ ਵਾਲਿਆਂ ਨੂੰ ਬਹੁਤ ਗਾਲਾਂ ਕੱਢਣੀਆਂ। ਮੇਰੇ ਅੰਦਰ ਇੱਕ ਕਾਹਲੀ ਹੁੰਦੀ ਸੀ ਵੀ ਮੈਂ ਆਪਦੀ ਬੇਟੀ ਕੋਲ ਕਦੋਂ ਪਹੁੰਚਾਂ, ਅਤੇ ਇਹ ਵੀ ਸ਼ਾਇਦ ਇਹਦੀਆਂ ਅੱਖਾਂ ਵੀ ਅਤੇ ਇਹਦੀਆਂ ਵੀ ਨਿੱਕੀਆਂ ਨਿੱਕੀਆਂ ਬਾਹਾਂ ਵੇਟ ਹੀ ਕਰਦੀਆਂ ਹੁੰਦੀਆਂ ਸੀ। ਬਿਲਕੁਲ, ਅਤੇ ਜਿੰਨੀ ਸ਼ਾਂਤੀ ਫਿਰ ਇਹਨੂੰ ਮੈਂ ਆਪਦੀ ਛਾਤੀ ਨਾਲ ਲਾ ਕੇ, ਆਪਦੇ ਨਾਲ ਲਾ ਕੇ, ਜਿਹੜੀ ਉਹ ਸ਼ਾਂਤੀ ਮੈਨੂੰ ਆਉਂਦੀ ਹੁੰਦੀ ਸੀ ਨਾ ਜੀ, ਮੈਂ ਕਹਿੰਦੀ ਪਰਮਾਤਮਾ ਅਤੇ ਇੱਕ ਦੁਨੀਆ ਦੀ ਹਰ ਮਾਂ ਉਹ ਸ਼ਾਂਤੀ ਨੂੰ ਮਹਿਸੂਸ ਕਰ ਸਕਦੀ। ਜੇ ਉੱਦਾਂ ਤਾਂ ਜਿਵੇਂ ਇਕਨੋਮਿਕਲੀ ਤੁਹਾਡੀ ਜ਼ਿੰਦਗੀ ਬਹੁਤ ਸਟੇਬਲ ਆ, ਹੈ ਨਾ, ਜਿੰਨਾ ਜ਼ਰੂਰਤ ਜਿੰਨੇ ਪੈਸੇ ਦੀ ਕਾਮ ਪਰਿਵਾਰ ਨੂੰ ਹੋ ਸਕਦੀ, ਮੈਨੂੰ ਲੱਗਦਾ ਪਰਮਾਤਮਾ ਨੇ ਜਿਵੇਂ ਤੁਸੀਂ ਕਿਹਾ ਧਰੂ ਤਾਰੇ ਨੇ ਇਹਨਾਂ ਨੂੰ ਵੱਧ ਬਖਸ਼ਿਆ ਥੋੜ੍ਹਾ ਜਿਹਾ, ਹੈ ਨਾ। ਹੋਰ ਵੀ ਪਰਿਵਾਰ ਨੇ ਵੀ ਬਹੁਤ ਸਪੋਰਟ ਕੀਤੀ ਆ, ਉਹ ਆਪਣੇ ਆਪ ਕਹਿ ਰਹੇ ਨੇ ਵੀ ਮਦਰ ਇਨ ਲਾਅ ਬਹੁਤ ਚੰਗੇ ਸੀ। ਤੁਸੀਂ ਬਹੁਤ ਲੰਮਾ ਸਮਾਂ ਇਸ ਚੀਜ਼ 'ਤੇ ਗੱਲ ਕੀਤੀ ਕਿ ਸਾਡਾ ਸਾਰਾ ਪਰਿਵਾਰ ਨੇੜੇ ਆ ਤਾਂ ਹਮੇਸ਼ਾ ਕੋਆਪਰੇਟ ਕਰਦਾ, ਪਰ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਮੈਮ ਲਈ ਕਦੀ ਜ਼ਿੰਦਗੀ 'ਤੇ ਇਹੋ ਜਿਹਾ ਮੌਕਾ ਆਇਆ ਹੋਊਗਾ ਜਦੋਂ ਤੁਹਾਨੂੰ ਇਹਨਾਂ ਦੇ ਬਿਹਾਫ 'ਤੇ ਬਹੁਤ ਕੁਛ ਹੈਂਡਲ ਕਰਨਾ ਪਿਆ? ਜਿਵੇਂ ਇੱਕ ਵਾਰੀ ਉਹ ਦੱਸਦੇ ਨੇ ਮੈਂ ਡਿਪਰੈਸ਼ਨ 'ਚ ਚਲੀ ਗਈ ਸੀ, ਹੈ ਨਾ, ਤਾਂ ਉਸ ਵਕਤ ਦਾ ਸਮਾਂ ਤੁਹਾਡੇ ਲਈ ਕਿਵੇਂ ਦਾ ਸੀਗਾ? ਉਦੋਂ 3-4 ਸਾਲ ਮੁੰਡਾ ਦਾ ਐਕਸੀਡੈਂਟ ਹੋਇਆ ਸੀਗਾ ਜੀ, 2005 ਦੀ ਗੱਲ ਹੈ। ਉਹ 3-4 ਸਾਲ ਮਤਲਬ ਸੀਗਾ, ਡਿਪਰੈਸ਼ਨ ਬਹੁਤ ਜ਼ਿਆਦਾ ਹੋ ਗਿਆ ਸੀ ਉਦੋਂ, ਮਤਲਬ ਇਹ ਬਹੁਤ ਔਖਾ ਸਮਾਂ ਕਹਿ ਸਕਦੇ ਹਾਂ ਆਪਾਂ ਜੀ। ਉਹਦੇ 'ਚ ਸਾਡੀ ਫੈਮਿਲੀ ਤਾਂ ਚਲੋ ਜਿੰਨਾ ਮੇਰਾ ਯੋਗਦਾਨ ਸੀਗਾ, ਅਸੀਂ ਉਸ ਸਮੇਂ 'ਚ ਉਹਨਾਂ ਨੂੰ ਹੌਲੀ ਹੌਲੀ ਕੱਢਿਆ, ਅਤੇ ਉਹ ਇਹਨਾਂ ਦਾ ਵੀ ਮਤਲਬ ਸਟਰੋਂਗ ਹੋਣਾ ਆਪਣੇ ਆਪ 'ਚ ਫਿਰ ਹੀ ਨਿਕਲੀ ਨਹੀਂ। ਡਿਪਰੈਸ਼ਨ ਇੱਕ ਐਸੀ ਚੀਜ਼ ਹੈ, ਬੰਦਾ ਨਿਕਲ ਨਹੀਂ ਸਕਦਾ ਜੀ।
ਵਧਦੇ ਤੁਰਿਆ ਜਾਂਦਾ ਜੀ। ਉਦੋਂ ਇਹ ਹਾਲਾਤ ਹੁੰਦੇ ਸੀ ਰੁਪਿੰਦਰ ਜੀ, ਵੀ ਆਂਢ ਗੁਆਂਢ ਇਹ ਵੇਟ ਕਰਦਾ ਹੁੰਦਾ ਸੀ ਵੀ ਸੁਬਾਹ ਜਸਵਿੰਦਰ ਬਰਾੜ ਦੇ ਘਰੋਂ ਚੀਕਾਂ ਸੁਣਨਗੀਆਂ। ਅੱਛਾ ਜੀ। ਇਹ ਹਾਲਾਤ ਸੀ ਜੀ ਮੇਰੇ। ਸਾਰੀ ਸਾਰੀ ਰਾਤ ਇਸੇ ਡਰਾਇੰਗ ਰੂਮ 'ਚ ਮੈਂ ਇਹਨਾਂ ਦੇ ਗੋਡਿਆਂ 'ਚ ਸਿਰ ਦੇ ਕੇ ਬੈਠੀ ਰਹਿੰਦੀ ਸੀ ਵੀ ਪਤਾ ਨਹੀਂ ਸੁਬਾਹ ਹੋਣੀ ਹੈ ਕਿ ਨਹੀਂ। ਮੇਰੀ ਬੇਟੀ ਛੋਟੀ ਜਿਹੀ ਹੁੰਦੀ ਸੀ, ਉਹਨੇ ਮੰਮਾ ਮੰਮਾ ਕਰਦੇ ਮਤਲਬ ਮੇਰੇ ਆਲੇ ਦੁਆਲੇ ਫਿਰਦੇ ਰਹਿਣਾ ਅਤੇ ਮੈਂ ਹਮੇਸ਼ਾ। ਪਰ ਮੈਂ ਇੱਕ ਗੱਲ ਕਹੂੰਗੀ ਜੀ, ਇੱਕ ਤਾਂ ਮੈਨੂੰ ਆਪਦੇ ਪਿਆਰ ਆਪਦਿਆਂ ਦੇ ਪਿਆਰ ਨੇ, ਮੇਰੀ ਫੈਮਿਲੀ ਨੇ ਮੈਨੂੰ ਸਮਝਿਆ ਬਹੁਤ। ਕਈ ਵਾਰ ਡਿਪਰੈਸ਼ਨ ਵਾਲੇ ਮਰੀਜ਼ ਨੂੰ ਫੈਮਿਲੀਆਂ ਨਹੀਂ ਸਮਝਦੀਆਂ। ਇਹਨਾਂ ਦਾ ਤਾਂ ਮੈਂ ਯੋਗਦਾਨ ਇਹ ਕਹਿ ਸਕਦੀ ਹਾਂ ਵੀ ਇਹ ਤਾਂ ਪਰਛਾਵਾਂ ਹੀ ਸੀ ਮੇਰੇ, ਵੀ ਸੁੱਤੇ ਪਏ ਵੀ ਮੇਰੇ 'ਤੇ ਵਿਸ਼ਵਾਸ ਨਹੀਂ ਕਰਦੇ ਸੀ ਵੀ ਯਾਰ ਡਿਪਰੈਸ਼ਨ 'ਚ ਉੱਠ ਕੇ ਕਿਤੇ ਚਲੀ ਨਾ ਜਾਵੇ, ਡਿਪਰੈਸ਼ਨ 'ਚ ਜਦ ਇਹ ਸੁਸਾਈਡ ਨਾ ਕਰ ਲਏ, ਡਿਪਰੈਸ਼ਨ 'ਚ ਕੋਈ ਗਲਤ ਸਟੈਪ ਨਾ ਚੱਕ ਲਏ। ਮਤਲਬ ਤਾਂ ਸੁੱਤੇ ਵੀ ਇਹ ਤਾਂ ਜਾਗਦੇ ਰਹਿੰਦੇ ਸੀ। ਇੱਕ ਮੇਰੀ ਵੱਡੀ ਸਿਸਟਰ, ਉਹਦਾ ਦੇਣਾ ਮੈਂ ਸਾਰੀ ਜ਼ਿੰਦਗੀ ਦੇ ਸਕਦੀ। ਉਹ ਮੈਂ ਤਾਂ ਤਕਲੀਫ ਜਿਹੜੀ ਹੰਢਾਈ ਹੰਢਾਈ, ਸਾਡੇ ਪਰਿਵਾਰ ਦੇ ਦੋ ਤਿੰਨ ਜੀਆਂ ਨੇ ਮੇਰੇ ਤੋਂ ਜ਼ਿਆਦਾ ਦਰਦ ਹੰਢਾਇਆ। ਮੈਂ ਕਹਿੰਦੀ ਮੈਨੂੰ ਆਪਦੇ ਦੇ ਪਿਆਰ ਨੇ, ਜਾਂ ਇਹ ਲਾ ਲਓ ਵੀ ਜਿਹੜਾ ਸਰੋਤਿਆਂ ਦਾ ਪਿਆਰ ਸੀ, ਜਾਂ ਇਹ ਲਾ ਲਓ ਭੈਣ ਜੀ ਵੀ ਮੈਂ ਰੱਬ ਦੇ ਨਾਲ ਇੰਨੀ ਕੁ ਜੁੜ ਗਈ ਸੀ, ਇਹ ਜਾਂ ਇਹ ਪਰਮਾਤਮਾ ਨੇ ਮੇਰੀ ਇਹ ਲਾ ਲਓ ਵੀ ਉਹ ਕੀਤੀ। ਮੈਂ ਸੁਖਮਣੀ ਸਾਹਿਬ ਪਤਾ ਨਹੀਂ 5 ਕਰ ਜਾਂਦੀ 6 ਕਰ ਜਾਂਦੀ ਅਤੇ ਰਾਤ ਨੂੰ ਗੁਟਕਾ ਇੱਥੇ ਹੀ ਰਹਿ ਜਾਂਦਾ। ਸੁਬਾਹ 3 ਵਜੇ ਉੱਠ ਕੇ, ਜੇ ਕਿਸੇ ਨੇ ਕਹਿਣਾ ਵੀ 3 ਵਜੇ ਉੱਠ ਕੇ ਸੁਖਮਣੀ ਸਾਹਿਬ ਕਰਨਾ, ਪੱਪੂ ਨੇ ਮੈਨੂੰ ਉਠਾ ਦੇਣਾ, ਪਲੀਜ਼ ਉੱਠ ਖੜ ਨਾ ਲਾ ਸੁਖਮਣੀ ਸਾਹਿਬ ਕਰ ਲਾ, ਜੋ ਕਿਸੇ ਨੇ ਸਾਨੂੰ ਦੱਸਣਾ ਹੈ ਨਾ ਜੀ। ਮੈਂ ਕਹਿੰਦੀ ਹਰ ਤੀਰਥ 'ਤੇ ਅਸੀਂ ਮੱਥਾ ਟੇਕਿਆ, ਹਰ ਤੀਰਥ 'ਤੇ ਅਸੀਂ ਨੱਕ ਰਗੜਿਆ, ਜਦੋਂ ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਹੁੰਦਾ ਸੀ। ਹਾਂਜੀ। ਅਤੇ ਉਹ ਜਿੱਥੇ ਤੀਰਥ 'ਤੇ ਦੱਸਣਾ ਉਹਨਾਂ ਨੇ ਗੱਡੀ ਸਟਾਰਟ ਕਰਨੀ, ਡਰਾਈਵਰ ਲੈਣਾ, ਮੈਨੂੰ ਨਾਲ ਲੈ ਕੇ ਤੁਰ ਪੈਣਾ। ਅਤੇ ਮੈਂ ਤਾਂ ਕਹਿੰਦੀ ਹਾਂ ਵੀ ਮੈਨੂੰ ਪਰਮਾਤਮਾ ਦੇ ਨਾਂ ਨੇ ਅਤੇ ਆਪਦਿਆਂ ਦੇ ਪਿਆਰ ਨੇ ਅਤੇ ਸਰੋਤਿਆਂ ਦੇ ਸਤਿਕਾਰ ਨੇ ਹੀ ਬਚਾ ਲਿਆ। ਅਤੇ ਨਹੀਂ ਮੈਂ ਉਸ ਵੇਲੇ ਦੀ ਤੁਹਾਨੂੰ ਫੋਟੋ ਦਿਖਾਵਾਂ, ਕਈ ਯੂਟਿਊਬ 'ਤੇ ਮੇਰੇ ਪ੍ਰੋਗਰਾਮ ਵੀ ਪਏ ਨੇ ਜਿੱਥੇ ਮੈਂ ਆਪਦਾ ਚਿਹਰਾ ਦੇਖਣਾ ਵੀ ਪਸੰਦ ਨਹੀਂ ਕਰਦੀ ਸੀ ਸ਼ੀਸ਼ੇ 'ਚ, ਇੰਨਾ ਮੇਰਾ ਮਤਲਬ ਮੰਦਾ ਹਾਲ ਸੀ।